ਹਾਂਜੀ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ। ਛੋਟਾ ਜਿਹਾ ਰੂਮ ਲਾਇਆ ਮੈਂ ਅਤੇ ਇਸ ਟੋਪਿਕ 'ਤੇ ਚੇਤਨਾ ਕੌਨਸ਼ੀਅਸਨੈਸ 'ਤੇ ਬੜੇ ਸ਼ਦਾਈ ਹੋਏ ਫਿਰਦੇ, ਬ੍ਰਾਹਮਣ ਵੀ ਹੋਰ ਵੀ ਕੁਛ ਲੋਕ ਵੈਸਟ ਵਾਲੇ ਵੀ, ਅਤੇ ਅਸੀਂ ਇਹੀ ਸਮਝ ਲਈ ਇਹਨਾਂ ਕੋਲੋਂ। ਹਾਂਜੀ, ਅਤੇ ਛੋਟਾ ਜਿਹਾ ਰੱਖਣਾ ਆਪਾਂ ਰੂਮ, ਜ਼ਿਆਦਾ ਨਹੀਂ ਲੰਮਾ ਰੱਖਣਾ। ਹਾਂਜੀ ਖਾਲਸਾ ਵਾਹਿਗੁਰੂ। ਕਰਨ ਮੈਨੂੰ ਪਿੰਗ ਮਾਰੀ ਜਾਂਦਾ, ਕਰਨ ਤੇ ਸਾਡੇ ਕੋਲ ਕਲੱਬ ਹਾਊਸ ਤੋਂ ਵਿਚਾਰਾ ਇੰਨਾ ਦੁਖੀ ਹੋ ਜਾਂਦਾ ਸੀ, ਟਰੋਲ ਹੀ ਮਤਲਬ ਕ੍ਰੇਜ਼ੀ ਨਹੀਂ ਹੁੰਦੇ ਕਈ ਲੋਕੀ ਕਰਨ ਜਾਂ ਪਗ। ਹਾਂਜੀ, ਇਹ ਉਹੀ ਕਰਨੀ ਆ ਜਿਹੜਾ ਜਿਹਦੀ ਤੁਸੀਂ ਗੱਲ ਕਰਦੇ ਹੁੰਦੇ ਸੀ। ਉਹ ਜਿਹੜਾ ਇੱਥੇ ਨਹੀਂ ਹੈਗਾ, ਜਿਹੜਾ ਅਰੋੜਾ, ਕੀ ਨਾਮ ਆ ਇਹਦੇ ਬੈਠਾ ਉਹਦਾ, ਮੋਹਿਤ ਅਰੋੜਾ। ਮੋਹਿਤ ਅਰੋੜਾ ਕਹਿੰਦਾ ਵੀ ਇਹ ਮੇਰਾ ਉਸਤਾਦ ਆ, ਗੁਰੂ ਆ, ਮੈਂ ਇਹਦੇ ਕੋਲ ਸਿੱਖਿਆ। ਤੇ ਇਹ ਕਰਨ ਅਰੋੜਾ, ਇਹ ਤੇ ਬੜਾ ਪਾਗਲ ਬੰਦਾ ਵਾ। ਇਹਨੂੰ ਪੁੱਛੋ ਤੁਸੀਂ, ਜਿਹੜੇ ਕਲੱਬ ਹਾਊਸ ਦੇ ਪੁਰਾਣੇ ਬੰਦੇ ਸਾਡੇ ਨਾਲ ਬੈਠਦੇ ਰਹੇ ਆ ਜਾਂ ਟਵਿੱਟਰ ਤੇ, ਵੀ ਇਹਦੇ ਕੀ ਹਾਲਾਤ ਹੁੰਦੇ ਸੀ। ਉਹ ਪਾਗਲ ਜਾ ਵਾ। ਉਹਦਾ ਨਾ ਭਰਾ ਬਸਾਦ ਬਣਿਆ ਹੋਇਆ ਇੰਡੀਆ 'ਚ, ਉਹਨੇ ਡੇਰਾ ਖੋਲਿਆ ਹੋਇਆ। ਤੇ ਇਹ ਆ, ਤੇ ਇਹ ਸਾਰੀ ਫੈਮਿਲੀ, ਇਹਨਾਂ ਦੀ ਫੈਮਿਲੀ 'ਚ ਬਹੁਤੇ ਬੰਦਿਆਂ ਨੇ ਸੁਸਾਈਡ ਕੀਤੀ। ਆਪੇ ਸਾਨੂੰ ਸਟੋਰੀ ਰੋ ਦੱਸਦਾ ਹੁੰਦਾ ਸੀ ਵੀ ਸਾਰੇ ਡਿਪਰੈਸ਼ਨ ਚਲ ਜਾਂਦੇ ਆ, ਕਹਿੰਦਾ। ਮੇਰੇ ਕੋਲ ਹੈਗੇ ਸੀ 10 ਮਿੰਟ, ਉਹ ਲੱਗੀ ਉਹਨੇ ਉਹ ਪੰਕਤੀ ਦਾ ਅਰਥ ਗਲਤ ਕਰਕੇ ਰੱਖਿਆ ਸੀ। ਮੈਂ ਤਾਂ ਮੈਨੂੰ ਪਹਿਲਾਂ ਚੱਕਿਆ ਉਹਨੂੰ, ਪੰਕਤੀ ਵੀ ਨਹੀਂ ਹੈਗੀ, ਆਈ ਨੋ। ਉਹਦੇ ਸ਼ਰਾਰਤ ਕੀਤੀ ਹੈ ਜਾਣ ਕੇ ਉਹਨੇ। ਨਹੀਂ ਉਹੀ ਮੈਂ ਉਹਨੂੰ ਕਿਹਾ, ਮੈਂ ਕਿਹਾ ਇਹਦਾ ਤੂੰ ਅਰਥ ਦੱਸ ਕੀ ਕੱਢਦੀ ਹੈ ਜੇ ਤੂੰ ਬਣਾਇਆ। ਤੇ ਉਹ ਮੈਨੂੰ ਪੁੱਛਣ ਲੱਗ ਪਿਆ, ਕਰ ਤੂੰ ਦੱਸ ਦੇ ਅਰਥ। ਮੈਂ ਕਿਹਾ ਮੈਨੂੰ ਤਾਂ ਪਤਾ ਅਰਥ, ਮੈਨੂੰ ਤਾਂ ਪੁੱਛਣ ਦੀ ਲੋੜ ਨਹੀਂ। ਮੈਂ ਤੂੰ ਵਧਾਉਣਾ ਹੀ ਬਣਾਇਆ। ਉਹ ਬਾਅਦ ਚੋਂ ਤੂੰ ਕਹਿ ਐ ਕਰ, ਪਾਇਆ ਦੀਗਾ ਉਹ ਪਾਇਆ ਠੀਕ ਕਰ ਦੇ, ਬਾਕੀ ਕੋਈ ਨਹੀਂ ਕਹਿ ਦੇ, ਫਿਰ ਅਸੀਂ ਕਹਾਂਗੇ ਵੀ ਅਸਲੀ ਇਸਲਾਮ ਅਸੀਂ ਲਿਆਂਦਾ, ਪਹਿਲਾਂ ਨਕਲੀ ਆ। ਅੱਲਾ ਦਾ ਵਿਚਾਰਾ ਨੂਰ ਬਣਾ ਕੇ ਡੱਬੀ 'ਚ ਪਾ ਕੇ ਰੱਖ ਲਿਆ ਇਹਨਾਂ ਨੇ ਸਾਈਡ ਤੇ। ਹਾਂਜੀ, ਅੱਲਾ ਨੂਰ ਹੈ। ਤੇ ਕਹਿ ਅਸੀਂ ਤੇ ਵੇਦਾਂਤ ਦਾ ਵੀ ਕਲੇਮ ਲੈ ਲਿਆ ਵਾ। ਮੈਂ ਇੱਕ ਵਾਰੀ ਰੂਮ ਲਾਇਆ ਸੀ, ਮੈਂ ਵੀ ਵੇਦਾਂਤ ਦਾ ਨਾ ਮਤਲਬ ਹੁੰਦਾ ਵੇਦਾ ਪਲੱਸ ਅੰਤ। ਹਾਂ ਸੁਣਿਆ ਮੈਂ। ਤੇ ਮੈਂ ਕਿਹਾ ਵੀ ਇਹਨਾਂ ਨੇ ਵੀ ਕਈ ਜਗ੍ਹਾ ਆਪ ਵੀ ਲਿਖਦੇ ਹੁੰਦੇ ਐਂਡ ਆਫ ਨੌਲੇਜ ਹੈ ਨਾ, ਸਮਥਿੰਗ। ਹੁਣ ਉਹਦੇ ਦੋ ਮਤਲਬ ਕੱਢਦੇ, ਇੱਕ ਤੇ ਕਹਿੰਦੇ ਵੀ ਸਾਡੇ ਵੇਦਾਂ ਦਾ ਨਿਚੋੜ ਹੈ ਨਾ, ਇੱਕ ਉਹਦਾ ਦੂਸਰਾ, ਉਹ ਵੀ ਲਿਟਰਲ ਆ, ਝੂਠਾ ਨਹੀਂ ਗਾ ਮੀਨਿੰਗ, ਵੀ ਵੇਦਾਂ ਦੀ ਮਤਲਬ ਐਂਡ। ਤੇ ਮੈਂ ਕਿਹਾ ਵੀ ਅਸੀਂ ਗੁਰਮਤ ਨੇ ਵੇਦਾਂ ਦੀ ਵੈਲਿਊ ਜ਼ੀਰੋ ਕਰਤੀ, ਇਨਸਿਗਨੀਫਿਕੈਂਟ ਕਰਤੇ, ਮਤਲਬ ਉਹ ਗਾਰਬੇਜ ਕਰਤੇ, ਯੂਜ਼ਲੈਸ ਹੋ ਗਏ ਹੈ ਨਾ। ਤੇ ਮੈਂ ਕਿਹਾ ਅਸੀਂ ਵੇਦਾਂ ਦਾ ਅਸੀਂ ਅਸਲੀ ਵੇਦਾਂਤੀ ਆ, ਅਸੀਂ ਵੇਦਾਂ ਦੀ ਵੈਲਿਊ ਖਤਮ ਕਰਤੀ। ਤੇ ਮੈਂ ਤੁਹਾਨੂੰ ਨਾ ਇੱਕ ਕੌਨਸ਼ੀਅਸਨੈਸ ਤੇ ਅਸੀਂ ਅੱਗੇ ਵੀ ਗੱਲ ਕਰਦੇ ਰਹਿੰਦੇ ਹਾਂ, ਤੇ ਲੈਬ 'ਚ ਕੰਮ ਤੇ ਬੜਾ ਚਿਰ ਦਾ ਹੋਇਆ। ਕੱਲ ਪਰਸੋਂ ਮੇਰੇ ਇੱਕ ਇੱਥੇ ਵੀਡੀਓ ਆਈ ਫੀਡ 'ਚ, ਉਹ ਬੰਦੇ ਨੇ ਵਧੀਆ ਐਕਸਪਲੇਨ ਕੀਤਾ। ਕੌਨਸ਼ੀਅਸਨੈਸ ਤੇ ਇਹਨਾਂ ਦੀ ਲੈਬਾਂ 'ਚ ਬਣੀ ਜਾਂਦੀ ਆ। ਅਸੀਂ ਤਾਂ ਪਹਿਲਾਂ ਕਹਿੰਦੇ ਲੋਕਲ ਹੁੰਦੀ ਆ ਹਮੇਸ਼ਾ ਇਹ ਕੌਨਸ਼ੀਅਸਨੈਸ ਚੀਜ਼ ਜਿਹੜੀ ਆ। ਮੈਂ ਤੁਹਾਨੂੰ ਦਿਖਾਉਣਾ ਇੱਕ ਮਿੰਟ, ਮੈਂ ਕੈਮਰੇ ਦਾ ਨਾ ਕੈਮਰਾ ਖੋਲਾਂ ਫੋਨ ਦਾ, ਇੱਧਰ 'ਚ ਲਾਵਾਂ ਉਹ ਟੇਪ ਜੀ ਲਾਈ ਹੋਈ। ਓਕੇ, ਸੋ ਟੂ ਡੂ ਦੈਟ ਆਈ ਨੀਡ ਟੂ, ਓਕੇ, ਆਹ ਚੀਜ਼ ਨੂੰ ਮੈਂ ਪਿੱਛੇ ਕਰਾਂ ਸਾਈਡ 'ਤੇ, ਇਹਨੂੰ ਮੈਂ ਹਟਾ ਹੀ ਦਿੰਦਾ, ਇਹਨੂੰ ਹਟਾ ਹੀ ਦਿੰਦੇ ਆਪਾਂ ਥੋੜ੍ਹੀ ਦੇਰ। ਹਾਂ, ਹਟਾ ਹੀ ਦਿੰਦੇ। ਸੋ ਮੈਂ ਚਲਾਉਂਦਾ ਵਾ ਵੀਡੀਓ। Scientists might have just created consciousness by growing brains in a jar and connecting them to a computer made from stem cells that were stimulated in a special way to form neural tissue, which grew and eventually formed structures and even brainwave activities similar to that of a premature human baby. They then hooked up this brain into a computer, connecting it into a virtual world where it learned to play Pong completely from scratch. I want you to realize what this means. Like, this isn't a computer bot that was pre-programmed to know exactly how to play the game. That's easy. It's an organic brain that they grew themselves that was given Pong with no instructions, and it just
taught itself how to play, which is honestly nothing new. That's just AI. But this is organic AI, which happens to learn quicker and is also more energy efficient than traditional AI. It learned to play Pong in about 10 to 15 rallies, when a regular computer AI would take around 5,000. Albeit the computer AI can simulate those 5,000 rallies much quicker, but that takes a lot more computing power, which is sort of our main bottleneck with AI at the moment. Energy. This is organoid intelligence. Take human brain cells, grow them in a petri dish, and then use computers to train them just like AI. Naturally, there are ethical concerns rising, as there is surmounting evidence showing us that these are conscious, like a human. Even the scientists working on it themselves admit these organoids are sentient. They took it a step further and tested out these organoid brains inside real physical robots, feeding them the sensory input of everything the robot experiences. And since the computer chip running it is organic brain matter, this technically, by definition, is a cyborg. Then there are companies like Final Spark that let you rent server space on these organoid brains, which essentially act like organic CPUs. You can even see live streams of the brain computers you're renting out. And now this next part right here, what they're doing here might actually prove simulation theory. So they have this virtual butterfly simulation that's controlled by the organoid brains, meaning the brains feel and experience everything the butterflies do. Again, the brains weren't trained or programmed how to be a butterfly. Just like they did with Pong, they were just fed the sensory feelings of being butterflies and kind of figured out themselves how to flap their wings and just exist. Much the same way you weren't pre-programmed to walk or talk. You experienced sensory inputs in the forms of sight, sounds, touch, and learned, taught yourself along the way. This is an organic brain being fed computer data to make it believe it actually exists in a simulated world, and it's also likely sentient. ਹੈਲੋ ਆਵਾਜ਼ ਨਹੀਂ ਆ ਰਹੀ ਸਟਿਲ ਨਾਟ ਕੀ ਲਿਖਿਆ ਆਵਾਜ਼ ਤਾਂ ਥੱਲੇ ਉਹੀ ਪੁੱਛ ਰਿਹਾ ਮੈਂ ਉਹਨਾਂ ਨੂੰ ਮੈਂ ਅੱਛਾ ਅੱਛਾ ਇੱਕ ਮਿੰਟ ਮੈਂ ਫਿਨਿਸ਼ ਕਰਦਾ ਬਸ ਹੋ ਚੱਲੀ ਹੈ This company essentially just created the Matrix for butterflies, and its consciousness is available for you to rent out. And when no one's using it, it still just continues to exist with no human interaction whatsoever. If the brains really are conscious, as the scientists suggest, they're not going to know they're this organoid computer brain in a lab hooked up to a virtual simulation. They're going to believe that they really are that butterfly. If that's the case, what's stopping all of us from being our own organoid brains in some lab in a different dimension? Meaning this. Everything we see and experience right now is our own simulation that we've been plugged into, except we're not butterflies, we're humans. And everything we do, every decision we make is not by our own free will, but by some, I don't know, fifth dimensional entity renting server space in our brains, just the same way this Final Spark neural platform lets us do. And when we sleep, maybe our idle brain computational power is used for other purposes, which we experience as dreams. Okay, I'm gonna stop right there. You gotta sleep tonight. Are we really brain organoids? Existing in our own petri dishes, connected to and experiencing a fully virtual simulated world? Because we just pulled it off. And according to simulation theory, if we're capable of creating virtual simulated realities, then chances are we're already living in one. ਓਕੇ ਸੋ ਆਪਾਂ ਤੇ ਇਹ ਗੱਲ ਕਈ ਸਾਲਾਂ ਤੋਂ ਤੁਸੀਂ ਤੇ ਸੁਣਿਆ ਹੀ ਹੋਇਆ ਕਰ ਰਹੇ ਆ ਪਰ ਜਿਹੜੀ ਗੱਲ ਆ ਵੀ ਕੌਨਸ਼ੀਅਸਨੈਸ ਕਰਦੇ ਰਹਿੰਦੇ ਰੱਬ ਵਾ ਇੱਥੇ ਇਹ ਬਾਹਮਣ ਆ ਕੇ ਕਹਿੰਦੇ ਰਹਿੰਦੇ ਉਹ ਅਕਾਲ ਪੁਰਖ ਕੌਨਸ਼ੀਅਸਨੈਸ ਆ ਤੇ ਮੈਂ ਕਹਿੰਦਾ ਉਹਨੂੰ ਪ੍ਰੂਵ ਕਰਕੇ ਦਿਖਾਓ ਟਾਈਮ ਤੋਂ ਬਾਹਰ ਤੇ ਹੋ ਹੀ ਨਹੀਂ ਸਕਦੀ ਇਹ ਤੇ ਲੋਕਲ ਹੁੰਦੀ ਆ ਉਹ ਤੇ ਲੈਬੋਰਟਰੀ 'ਚ ਬਣਾਈ ਜਾਂਦੇ ਆ ਇਹਨਾਂ ਦੀ ਕੌਨਸ਼ੀਅਸਨੈਸ ਇਹ ਪਾਗਲ ਹੋਈ ਫਿਰਦੇ ਆ ਇਹਦਾ ਸੈਲਸ ਦੀ ਮੈਮਰੀ ਲਾ ਲਓ ਉਹ ਸਾਰੀ ਚੀਜ਼ਾਂ ਦੀ ਮੈਮਰੀ ਹੁੰਦੀ ਆ ਬੇਸਿਕਲੀ ਸੈਲਸ ਦੀ ਹੁੰਦੀ ਆ ਤੇ ਨਾਲੇ ਉਹ ਬੰਦਾ ਮੰਨਿਆ ਵੀ ਇਹ ਕੋਈ AI ਕੰਪਿਊਟਰ ਐਲਗੋਰਿਦਮ ਨਹੀਂ ਗਾ ਆਪੇ ਉਹ ਸਾਇੰਟਿਸਟ ਮੰਨਣ ਡਿਆ ਵੀ ਇਹ ਸੈਂਟੀਐਂਟ ਜਿਵੇਂ ਸੈਂਟੀਐਂਟ ਬੀਇੰਗ ਹੁੰਦੇ ਨਾ ਵੀ ਜਿਹੜੇ ਮਸ਼ੀਨੀ ਨਾ ਹੋਣ ਵੀ ਉੱਦਾਂ ਬਿਹੇਵ ਕਰ ਰਹੀ ਵੀ ਇਸੇ ਟਰੂ ਕੌਨਸ਼ੀਅਸਨੈਸ ਵਾਂਗੂ ਕੰਮ ਕਰ ਰਹੀ ਆ ਸੋ ਹੁਣ ਇਹ ਵਿਚਾਰਿਆਂ ਦੀ ਤੇ ਇਹ ਆ ਜਿਹੜਾ ਕਰਨਾ ਨੇ ਇਹਦੀ ਮੈਂ ਤੁਹਾਨੂੰ ਸਟੋਰੀ ਤੂੰ ਤਾਂ ਸੁਣੀ ਹੋਣੀ ਇਹ ਤੇ ਵੈਭਵ ਇਹਨਾਂ ਨੇ ਸਾਡੇ ਰੂਮਾਂ 'ਚ ਆ ਕੇ ਗੱਲ ਕਹੀ ਹੋਈ ਕਹਿੰਦੇ ਵੀ ਜਿਹੜੀ ਚੇਤਨਾ ਹੈ ਨਾ ਕਹਿੰਦੇ ਕੌਨਸ਼ੀਅਸਨੈਸ ਉਹ ਕਹਿੰਦੇ ਨਾ ਤੇ ਸਾਡੇ ਬੰਦਿਆਂ ਨੂੰ ਸਮਝ ਆਈ ਅੱਜ ਤੱਕ ਮਤਲਬ ਜਿਹੜੇ ਇਹਨਾਂ ਦੇ ਸ਼ੰਕਰਾਚਾਰਿਆ ਵਗੈਰਾ ਹੋਏ ਆ ਤੇ ਕਹਿੰਦੇ ਨਾ ਹੀ ਸਾਇੰਸ ਨੂੰ ਸਮਝ ਆ ਰਹੀ ਆ ਕਹਿੰਦੇ ਜਿੱਦਣ ਸਾਇੰਸ ਨੂੰ ਸਮਝ ਆ ਗਈ ਉਦਣ ਸਾਡਾ ਵਾਲਾ ਰੱਬ ਮਰ ਜਾਣਾ ਇਹ ਇਹਨਾਂ ਦੇ ਮੂੰਹੋਂ ਕਹੀ ਹੋਈ ਗੱਲ ਆ ਸਾਡੇ ਕੋਲ ਰਿਕਾਰਡਿੰਗ ਵੀ ਹੋਣੀ ਕਿਤੇ ਹਾਂਜੀ ਤੇ ਇਹਨਾਂ ਦਾ ਤੇ ਤੂੰ ਨਹੀਂ ਸੁਣੀ ਹੋਣੀ ਤੇ ਇਹਨਾਂ ਵਾਲਾ ਰੱਬ ਦੇ ਲੈਬੋਰਟਰੀ 'ਚ ਬਣ ਗਿਆ ਇਹਨਾਂ ਨੇ ਤੇ ਸਾਇੰਸ ਨੇ ਬਣਾ ਲਿਆ ਲੱਭ ਲਿਆ ਇਹਨਾਂ ਵਾਲਾ ਤਾਂ ਮਰ ਗਿਆ ਕਰਨ ਤੁਸ਼ਾਰ ਹੋਣਾ ਵਾਲਾ ਤੇ ਕਰਨ ਤੁਸ਼ਾਰ ਦਾਰੂ ਪੀ ਗਿਆ ਇਹਨਾਂ ਦੇ ਸਾਡੇ ਇਹਨੇ ਕਹੀਏ ਕਹਿੰਦਾ ਨਾ ਕਹਿੰਦਾ ਸਾਡੇ ਲੋਕਾਂ ਨੂੰ ਸਮਝ ਆਈ ਹਿੰਦੂਆਂ ਨੂੰ ਨਾ ਕਹਿੰਦਾ ਚੇਤਨਾ
ਨਾ ਕਹਿੰਦਾ ਸਾਇੰਟਿਸਟਾਂ ਨੂੰ ਸਮਝ ਆ ਰਹੀ ਆ। ਜਿੱਦਣ ਕਹਿੰਦਾ ਉਹਨਾਂ ਨੂੰ ਸਮਝ ਆ ਗਈ ਜਾਂ ਉਹਨਾਂ ਨੇ ਬਣਾ ਲਈ, ਕਹਿੰਦਾ ਉਦਣ ਸਾਡੇ ਵਾਲਾ ਬ੍ਰਹਮ ਮਰ ਜਾਣਾ। ਕਹਿੰਦਾ ਉਹਨਾਂ ਨੇ ਇਹ ਕੌਂਸੀਅਸਨੈਸ ਦੀ ਦਾੜੇ ਪਏ ਆ, ਕਦੇ ਕਿਹੜੀ ਚੀਜ਼ ਨੂੰ ਕੌਂਸੀਅਸ ਕਰ ਲੈਂਦੇ ਆ, ਕਦੇ ਕਿਹੜੀ ਨੂੰ ਕਰ ਲੈਂਦੇ ਆ। ਇਹਨੂੰ ਮੈਂ ਨਾ ਹੁਣੇ ਇੱਥੇ ਸਕਰੋਲ ਕਰਦਾ ਸੀ, ਥੋੜੀ ਦੇਰ ਗਿਆ ਖਦੀਜਾ ਦੇ ਰੂਮ 'ਚ ਬੈਠਾ, ਉਹ ਤਾਂ ਹੈ ਹੀ ਆ ਨਾ ਹਰਾਮਣ। ਉਹਨੇ ਤਾਂ ਇੱਕ ਉਪਾਇਆ, ਵੈਸੇ ਤਾਂ ਗੁਰਬਾਣੀ ਦੀ ਪੰਕਤੀ ਨਹੀਂ, ਥੱਲੇ ਮੁਹੰਮਦ ਕਈ ਖਿਚਵਾੜਿਆ ਅਵਲ ਅੱਲਾ ਨੂਰ ਪਾਇਆ ਲਿਖ ਦਿੱਤਾ ਹੈ ਨਾ, PAY ਉਪਾਇਆ। ਅੱਛਾ ਐਨੀਵੇਜ਼ ਉੱਥੇ ਨਾ ਉਹਦੇ ਕੋਈ ਹੋਰ ਬੰਦਾ ਪੁੱਛੀ ਜਾਏ ਵੀ ਕੌਨਸ਼ੀਅਸਨੈਸ ਕੀ ਹੁੰਦੀ ਆ, ਇਹ ਕਰੇ ਉਹ ਕਹਿੰਦਾ ਮੈਨੂੰ ਪਤਾ ਨਹੀਂ। ਇਹ ਕਹਿੰਦੀ ਮੈਂ ਤੈਨੂੰ ਉਰਦੂ 'ਚ ਦੱਸਦੀ ਹਾਂ। ਕਹਿੰਦੀ ਕੌਨਸ਼ੀਅਸਨੈਸ ਦਾ ਮਤਲਬ ਹੁੰਦਾ ਹੋਂਦ ਵਾਲਾ। ਕੌਨਸ਼ੀਅਸਨੈਸ ਦਾ ਮਤਲਬ ਹੋਂਦ ਵਾਲਾ ਵੀ ਐਗਜ਼ਿਸਟਿੰਗ ਕਿੱਦਾਂ ਹੋ ਗਿਆ। ਕੌਨਸ਼ੀਅਸ ਖੋਤੀ ਨੂੰ ਜਾਂ ਇਹਨੇ ਜਾਣ ਕੇ ਝੂਠ ਬੋਲਿਆ ਤੇ ਜਾਂ ਇਹਨੂੰ ਪਤਾ ਨਹੀਂ। ਕੌਨਸ਼ੀਅਸਨੈਸ ਦਾ ਮਤਲਬ ਹੋਂਦ ਵਾਲਾ ਕਿੱਦਾਂ ਹੋ ਗਿਆ। ਸਹੀ ਆ। ਹੈਂ ਸੋ ਇਹੋ ਜਿਹੇ ਜੋਕਰ ਹੈ ਇਹ। ਖੈਰ ਤੇ ਮੈਨੂੰ ਹੁਣੇ ਨਾ ਉਹਨੇ ਇਨਵਾਈਟ ਜਿਹਾ ਭੇਜਿਆ ਕਰਨ ਨੇ, ਤੇ ਮੈਂ ਵੀ ਸਾਡੇ ਤੇ ਉੱਥੇ ਆ ਕੇ ਗਿਆ ਹੋਇਆ, ਹੁਣ ਆ ਜੇ ਇੱਥੇ ਆ ਜੇ। ਮੈਂ ਭੇਜਿਆ ਇਹਨੂੰ ਇਨਵਾਈਟ ਜੀ, ਮੇਰੀ ਹੈਗਾ ਲਿਸਟ 'ਚ ਕਰਨ ਤੁਸ਼ਾਰ। ਹਜੇ ਬੈਵ ਨਾਲ ਹੋ ਸਕਦੀ ਹੈ ਗੱਲ, ਉਹ ਵੀ ਚਲੋ ਉਹੀ। ਇਹ ਤਾਂ ਪਾਗਲ ਹੋ ਜਾਂਦਾ ਸਾਡੇ ਰੂਮ 'ਚ। ਇਹਦਾ ਪਾਗਲ ਜਿਹਾ ਇਹਦਾ ਪਾਗਲ ਹੀ ਕਰਨ ਲੱਗ ਜਾਂਦਾ। ਇਹਨੂੰ ਜਦੋਂ ਗੱਲ ਨਹੀਂ, ਪਰ ਮੈਂ ਤਾਂ ਗੱਲ ਕਰਦਾ ਵੀ ਜਿਹੜਾ ਉਹ ਖਦੀਜਾ ਨਾਲ ਦੂਜਾ ਬੈਠਾ ਹੁੰਦਾ ਨਾ, ਉਹ ਇਹਨੂੰ ਗੁਰੂ ਮੰਨਦਾ ਆਪਣਾ। ਉਹ ਤਾਂ ਮੈਨੂੰ ਨਹੀਂ ਕਿਹਾ ਤੁਹਾਡੇ ਕੋਲ, ਕਹਿੰਦਾ ਕਰਨ ਦੇ ਸਵਾਲਾਂ ਦੇ ਜਵਾਬ ਨਹੀਂ ਦਿੱਤੇ। ਮੈਂ ਕਰਨ ਸਾਡੇ ਰੂਮ 'ਚ ਉਹ ਤੇ ਆਪ ਪਾਗਲ ਹੋ ਜਾਂਦਾ ਸੀ ਆ ਕੇ, ਅਸੀਂ ਤੇ ਉਹਦੇ ਜਵਾਬ ਦਿੰਦੇ ਰਹੇ। ਉਹਨੂੰ ਐ ਨਹੀਂ ਪਤਾ ਲੱਗਦਾ ਮੈਂ ਜਵਾਬ ਕੀ ਦੇਣਾ। ਸ਼ਿਦਾਈ ਕਰੀ ਆ। ਉਹ ਸੁਣੀ ਸੀ ਮੈਂ ਤੁਹਾਡੀ ਸਪੇਸ ਅੱਜ ਟਵਿੱਟਰ ਦੇ। ਮੈਂ ਨਾ ਕੰਮ ਤੇ ਬਿਜੀ ਸੀ। ਅੱਛਾ ਮੈਂ ਆਇਆ ਸੀ ਉੱਪਰ ਉਦੋਂ, ਪਰ ਰਿਕਾਰਡਿੰਗ ਚੱਲ ਰਹੀ ਸੀ। ਮੈਂ ਫਿਰ ਵੀ ਕਿਹੜੀ ਆਈਡੀ ਤੋਂ? ਉਹ ਹਾਂ ਉੱਤੇ ਸੀਗੇ ਤੁਸੀਂ। ਉਹ ਤੇ ਮੈਂ ਵੀਡੀਓਗ੍ਰਾਫਰ ਉਹ ਨਾ ਪਤਾ ਲੱਗ। ਉਹ ਇੱਕ ਹੋਰ ਗੱਲ ਵੀ ਸੀ ਉਹ ਦੱਸਣੀ ਮੈਂ। ਉਹ ਕਹਿੰਦੇ ਸੀ ਵੀ ਇੱਕ ਬੜੀ ਤੋਂ ਡਰ ਜਿਹਾ ਬਿਠਾਉਂਦੇ ਆ ਨਾ ਲੋਕਾਂ ਦੇ ਵਿੱਚ, ਵੀ ਦੇਖੋ ਜੀ ਜਿਹੜੇ ਇਹਨੂੰ ਨਹੀਂ ਮੰਨਦੇ ਇਹ ਸਾਰੇ ਦਾਰੂ ਪੀਣ ਵਾਲੇ ਆ, ਇਹ ਇਦਾਂ ਨੇ ਇਹ ਇਦਾਂ ਨੇ। ਉਹ ਬੇਸਿਕਲੀ ਜੈਪਾਲ ਨੂੰ ਕਹਿ ਰਹੇ ਸੀ। ਤੇ ਇਹ ਗੱਲ ਇਹਨਾਂ ਦੇ ਵੱਲੋਂ ਬੜੀ ਕੀਤੀ ਜਾਂਦੀ ਆ, ਜਿਵੇਂ ਉਹ ਲੋਕਾਂ ਦੇ ਵਿੱਚ ਡਰ ਜਿਹਾ ਨਹੀਂ ਪੈਦਾ ਕਰ ਦਿੰਦੇ ਵੀ ਜਿਹੜੇ ਇਹਨੂੰ ਨਹੀਂ ਮੰਨਦੇ ਉਹ ਇਦਾਂ ਹੁੰਦੇ ਆ, ਉਹ ਨਸ਼ੇ ਕਰਦੇ ਆ, ਉਹ ਇਹੋ ਜਿਹੇ ਹੁੰਦੇ ਆ, ਬਾਲ ਮੋਨੇ ਘੋਨੇ ਹੁੰਦੇ ਆ। ਹੁਣ ਗੱਲ ਇਹ ਫਿਰ ਇਹ ਉੱਥੇ ਪਤਾ ਨਹੀਂ ਕਿਉਂ ਨਹੀਂ ਆਉਂਦੇ ਵੀ ਜਿਹੜੇ ਮੰਨਦੇ ਆ। ਇੱਥੇ ਮੰਨਣ ਵਾਲੇ ਕਿੰਨਿਆਂ ਨੂੰ ਜਾਣਦਾ ਗਾ ਮੈਂ, ਵੱਧ ਨੂੰ ਜਾਣਦਾ ਹੋਣਾ ਨਾ ਮੰਨਣ ਵਾਲਿਆਂ ਤੋਂ। ਜਿਹੜੇ ਪੀਂਦੇ ਵੀ ਆ ਨਹੀਂ ਜਿਹੜੇ ਮੋਨੇ ਘੋਨੇ ਆ। ਇੱਕ ਤਾਂ ਉਹ ਮੈਂ ਤੈਨੂੰ ਤੇਰੀ ਗੱਲ ਜੀ ਕਰ ਰਿਹਾ। ਬਹੁਤ ਸਾਰੇ ਮੋਨੇ ਘੋਨੇ ਆ ਜਿਹੜੇ ਕਹਿੰਦੇ ਸਾਨੂੰ ਬਾਣੀ ਦਾ ਕੁਛ ਨਹੀਂ ਪਤਾ, ਸਿੱਖੀ ਦਾ। ਉਹ ਵੀ ਇਹਨਾਂ ਦੀ ਸਪੋਰਟ ਕਰਦੇ ਆ ਸਾਰੇ। ਮੈਜੋਰਿਟੀ ਸਗੋਂ ਜਿਹੜੇ ਪੰਜਾਬ ਸੂਰਤ ਸਿੱਖ ਆ ਨਾ ਜਿਹੜੇ ਪੁਰਾਣੇ, ਉਹ ਸਗੋਂ ਬਹੁਤੇ ਉਹ ਕਹਿੰਦੇ ਆ ਵੀ ਪ੍ਰੋਬਲਮ ਆ ਇਹਦੇ ਵਿੱਚ। ਪਰ ਜਿਨ੍ਹਾਂ ਨੂੰ ਸਿੱਖੀ ਦਾ ਕੁਛ ਨਹੀਂ ਪਤਾ ਉਹ ਸਾਰੇ ਸਪੋਰਟ ਕਰਦੇ ਆ ਇਹਨਾਂ ਦੇ ਹੱਕ 'ਚ ਕਰੀਬ 95%। ਉਹੀ ਗੱਲ ਕਰਦਾ ਮੈਂ ਵੀ ਉਹ ਕਈ ਤਾਂ ਮੰਨਦੇ ਵੀ ਆ, ਮੈਂ ਪਰਸਨਲੀ ਜਾਣਦਾ। ਉਹ ਮੋਨੇ ਘੋਨੇ ਆ, ਦਾਰੂ ਪੀਂਦੇ ਆ, ਉਹ ਮੰਨਦੇ ਵੀ ਆ। ਉਹ ਕਈ ਵਾਰ ਗੱਲਬਾਤ ਚਲੋ ਹੋਣ ਲੱਗ ਜਾਂਦੀ ਆ, ਉਹਦੀਆਂ ਪੰਕਤੀਆਂ ਵੀ ਯੂਜ਼ ਕਰਦੇ ਆ ਉਹ ਚੋਂ ਕੱਢ ਕੇ। ਫਿਰ ਹੁਣ ਮੈਂ ਉਹਨਾਂ ਨੂੰ ਕੀ ਕਹੀਏ ਵੀ ਉਹ ਮੰਨਦੇ ਆ ਤਾਂ ਉਹ ਕਰਦੇ ਆ, ਜੇ ਤਾਂ ਪੀਂਦੇ ਨੇ। ਉਹਨਾਂ ਨੂੰ ਛੱਡ ਦੋ, ਦਲਾਂ ਪੰਥਾਂ ਵਾਲੇ ਬਹੁਤੇ ਪੀਂਦੇ ਪੰਜ ਉਹ ਪੀਂਦੇ ਆ, ਉਹਦਾ ਪੂਰੇ ਉਹ ਬਣ ਕੇ ਪੀਂਦੇ ਆ। ਉਹ ਤੇ ਰੋਜ਼ ਹੀ ਪਤਾ ਨਹੀਂ ਕਿੱਥੋਂ ਗੱਲਾਂ ਇਹ ਮਤਲਬ ਲੋਕਾਂ ਦੇ ਮਨ 'ਚ ਦੇਖ ਲਓ ਖਦੀਜਾ ਵਾਲਾ। ਇਹ ਪਤਾ ਬੰਦਾ ਕੌਣ ਮੈਨੂੰ ਲੱਗਦਾ, ਜਿਹੜਾ ਵਾ ਗੁਰਪ੍ਰੀਤ ਨਿਹੰਗ ਉੱਥੇ ਬੈਠਾ। ਇੱਥੇ ਨਾ ਟਿਕਟੋਕ ਤੇ ਇੱਕ ਬੰਦਾ ਆਇਆ ਸੀਗਾ, ਉਹ ਪਹਿਲਾਂ ਨਾ ਮੇਰੇ ਰੂਮ 'ਚ ਸ਼ੁਰੂ 'ਚ ਆਇਆ। ਕਹਿੰਦਾ ਮੈਨੂੰ ਨਾ ਇੱਕ ਵਾਰੀ ਟਰੱਕ 'ਚ ਬੈਠਾ, ਬਿਲਕੁਲ ਕਹਿੰਦਾ ਹਨੇਰਾ ਹੋ ਗਿਆ, ਸੁੰਨ ਸਮਾਧੀ ਲੱਗ ਗਈ ਮੇਰੀ। ਕਹਿੰਦਾ ਤੇ ਅਸੀਂ ਉਹਦੇ ਤੇ ਥੋੜ੍ਹੀ ਜਿਹੀ ਇਨਵੈਸਟੀਗੇਟ ਕੀਤੀ, ਗੱਲਬਾਤ ਕੀਤੀ, ਤੇ ਉਹ ਫੈਂਡ ਹੋ ਗਿਆ। ਉਦੋਂ ਬਾਅਦ ਬੜਾ ਆ ਕੇ ਸਾਨੂੰ ਇੱਥੇ ਵੀ ਨਾ ਬੜਾ ਬੋਲਦਾ ਰਿਹਾ, ਤੂੰ ਝੂਠਾ, ਤੂੰ ਜੇ ਮੈਂ ਤੈਨੂੰ ਦੇਖੂੰਗਾ, ਮੈਂ ਇਹ ਕਰੂੰਗਾ। ਉਹੀ ਆ ਮੇਰਾ ਖਿਆਲ ਇਹ। ਤੇ ਉੱਥੇ ਬੈਠਾ ਤੇ ਉਹਨੇ ਫੇਰ ਰੂਮ ਲਾਇਆ ਅੱਜ। ਮੈਂ ਕਹਿੰਦਾ ਮੈਂ ਇਹੀ, ਮੈਨੂੰ ਤੇ ਕਹਿੰਦਾ ਸਭ ਤੋਂ ਵੱਡਾ ਦੁਸ਼ਮਣ ਇਹੀ ਆ। ਮਤਲਬ ਮੈਂ ਕਿਹਾ ਇਹਨੂੰ ਮੈਂ ਉਹਦੀ ਉਹਨੂੰ ਪਤਾ। ਦੇਖੋ ਆ ਜਿਵੇਂ ਇਹਨੇ ਪਾਇਆ ਲਿਖਤਾ, ਉਹ ਪਾਇਆ ਦਾ ਅਸੀਂ ਤੇ ਤੁਹਾਨੂੰ ਪਤਾ ਕਈ ਵਾਰੀ ਮੁਸਲਮਾਨ ਆ ਜਾਣ ਤੇ ਕਹਿੰਦੇ ਹੁੰਦੇ ਗੁਰਜਾਤ, ਮੈਂ ਕਹਿੰਦਾ ਉਹਨੂੰ ਬੋਲਣਾ ਨਹੀਂ ਆਉਂਦਾ। ਮੈਂ ਜਿਵੇਂ ਤੁਹਾਡੇ ਯਾਦ ਨਹੀਂ ਹੁੰਦਾ, ਯਾਦ ਕਰਨਾ, ਉਹੀ ਯਾਦ ਵਾ ਇਹ। ਕਹਿੰਦਾ ਇਹਨੇ ਆਪਣਾ ਨਾਂ ਲਿਖਿਆ ਗੁਰਆਦ,
ਇਹ ਆਪਣੇ ਆਪ ਨੂੰ ਆਦ ਗੁਰੂ ਮੰਨਦਾ, ਕਹਿੰਦਾ ਗੁਰ ਮੰਨਦਾ, ਕਹਿੰਦਾ ਅਕਾਲ ਪੁਰਖ ਮੰਨਦਾ। ਹੁਣ ਦੇਖੋ ਯਾਦ ਗੁਰ ਯਾਦ ਹੈ ਨਾ, ਤੇ ਗੁਰ ਆਦ, ਮਤਲਬ ਘਟੀਆ ਪਰ ਦੇਖੋ ਹੈ ਨਾ, ਇਹਨਾਂ ਲੋਕਾਂ ਦੀ ਮੈਨੂੰ ਬੈਂਕਰਪਸੀ ਨਹੀਂ ਮੈਂ ਦੇਖੂਗੀ ਵਿਚਾਰੇ ਇੰਨੇ ਫਰਸਟ੍ਰੇਟਡ। ਪਤਾ ਨਹੀਂ ਕਿਉਂ ਮੈਂ ਉਹੀ ਸੋਚੀ ਉਹਨੇ ਉਹ ਤੁਹਾਨੂੰ ਦੱਸਿਆ ਨਾ, ਮੈਂ ਉਹ ਸੁਣ ਰਿਹਾ ਸੀ ਵੀ ਪਤਾ ਨਹੀਂ ਜਾਣ ਬੁੱਝ ਕੇ ਕਹਿ ਰਹੇ ਨੇ, ਪਤਾ ਨਹੀਂ ਇਹ ਕਿਉਂ ਇਦਾਂ, ਪਤਾ ਨਹੀਂ ਸਮਝ ਨਹੀਂ ਲੱਗ ਰਹੀ। ਹਰੇਕ ਗੱਲਾਂ ਨੂੰ ਤੋਹਮਤਾਂ ਫਾਲਤੂ ਦੀਆਂ ਜਿਹੜੀਆਂ ਸੈਂਸ ਨਹੀਂ ਬਣਦੀ, ਤੇ ਫਿਰ ਆਪ ਵੀ ਜਿਹੜੀਆਂ ਗੁਰਮਤਿ ਦੀਆਂ ਗੱਲਾਂ ਕਰਦੇ ਆ ਉਹ ਵੀ ਕੰਟਰਾਡਿਕਟ ਕਰੀ ਜਾਂਦੇ ਆ ਸਾਰੀਆਂ। ਤੇ ਉਹ ਇੱਥੋਂ ਗਿਆ, ਮੈਨੂੰ ਪਤਾ ਲੱਗ ਗਿਆ ਉਹੀ ਬੰਦਾ ਇੱਥੇ ਆਉਂਦਾ ਰਿਹਾ, ਮੈਨੂੰ ਪੁਰਾਣੀਆਂ ਰਿਕਾਰਡਿੰਗਾਂ ਹੁੰਦਾ, ਇਹ ਕਹਿੰਦਾ ਹੁੰਦਾ ਇਹ ਟਿਕਟੌਕ ਤੇ ਜ਼ਿਆਦਾ ਰਿਹਾ, ਕਹਿੰਦਾ ਮੈਂ ਇਹ ਆਵਰਾ ਨਹੀਂ ਪਤਾ ਤੁਹਾਡੇ ਕੋਲ ਆਇਆ ਸੀ ਜਾਂ ਨਹੀਂ। ਆਇਆ ਬਥੇਰਾ। ਇਹ ਨਾ ਇਹਨੂੰ ਅਸੀਂ ਸਵਾਲ ਕੀਤੇ ਤੂੰ ਮੰਨ ਗਿਆ। ਮੈਂ ਤੂੰ ਹਨੇਰਾ ਜਿਹਾ ਦੇਖ ਰਿਹਾ, ਹਨੇਰੇ ਤੇ ਬਥੇਰੀ ਦੁਨੀਆ ਦੇਖਦੀ, ਉਹਦੇ ਨਾਲ ਤੈਨੂੰ ਮਿਲਿਆ ਕੀ ਆ ਲਾਈਫ 'ਚ ਜਾਂ ਕਿਵੇਂ ਹੈ ਨਾ। ਪਹਿਲਾਂ ਤੇ ਥੋੜਾ ਜਾ ਕੇ ਰਿਸਪੈਕਟਫੁਲੀ ਪੁੱਛਦਾ ਰਿਹਾ, ਗੱਲ ਕਰ, ਫਿਰ ਇਹ ਓਫੈਂਡਡ ਹੋ ਗਿਆ ਵੀ ਇਹ ਮੇਰਾ ਤਾਂ ਸਾਰਾ ਹੀ ਜਦੋਂ ਮੈਂ ਬਹੁਤ ਮੰਨੀ ਬੈਠਾ ਵੀ ਮੇਰੀ ਪਤਾ ਨਹੀਂ ਕਿਹੜੀ ਸੁੰਨ ਸਮਾਧੀ ਲੱਗੀ ਹੈ, ਤੇ ਡਿਬੰਕ ਹੋ ਗਈ ਸਾਰੀ। ਮੁੜ ਕੇ ਇਹਨੇ ਨਾ ਉਹ ਈਰਖਾ ਲੈ ਲਈ ਵੀ ਆਪੇ ਦੁਸ਼ਮਣੀ ਨਹੀਂ ਪਾੜ ਦਿੰਦੇ ਲੋਕ, ਚੈਲੰਜ ਜਿਹਾ ਲੈ ਲਿਆ। ਤੇ ਇੱਥੇ ਵੀ ਬੜਾ ਆਉਂਦਾ ਰਿਹਾ, ਤੇ ਹੁਣ ਤੇ ਆਉਂਦਾ ਨਹੀਂ, ਤੇ ਹੁਣ ਵਿਚਾਰ ਉੱਥੇ ਕਿਤੇ ਗਿਆ, ਮੈਨੂੰ ਤਾਂ ਪਤਾ ਨਹੀਂ, ਮੈਂ ਤਾਂ ਵੈਸੇ ਗਿਆ ਤੇ ਆਂਦਾ ਵੀ ਉਹ ਲੈ ਮੈਂ ਇੱਥੇ ਦੁਕਾਨ ਖੋਲ੍ਹਣ ਆਈ ਹੈ, ਤੇ ਗੁਰਜਾਤ ਤੇ ਇੱਥੇ ਵੀ ਪਹੁੰਚ ਗਿਆ ਟਵਿੱਟਰ ਤੇ। ਓਹੋ ਮੈਨੂੰ ਤਾਂ ਤਰਸ ਹੀ ਆਉਣ ਡਿਆ। ਮੈਂ ਉਹਨੂੰ ਕਹਿਣਾ ਭਰਾਵਾ ਕੋਈ ਨਹੀਂ, ਟੈਨਸ਼ਨ ਨਾ ਲੈ, ਤੂੰ ਲਾ ਲਿਆ ਕਰ ਜੋ ਗੱਲ ਕਰਨੀ ਹੁੰਦੀ ਤੂੰ। ਬਾਹਲਾ ਮਤਲਬ ਕਈ ਗੱਲਾਂ ਦਾ, ਜਿਵੇਂ ਹੁਣ ਉਹ ਸੀ ਕਹਿੰਦੇ ਵੀ ਸਾਂਥਿਆਂ ਤੋਂ ਬਿਨਾ ਮਤਲਬ ਤੁਸੀਂ ਕਿੱਦਾਂ ਉਹ ਕਰ ਲਓਗੇ ਨਾ। ਉਹ ਥੱਲੇ ਨਾ ਇੱਕ ਉਹ ਤਾਂ ਗੱਲ ਹੋ ਗਈ, ਮੈਂ ਆਪਾਂ ਥੱਲੇ ਸੁਣ ਲਈ ਇਨਫਿਨਿਟੀ। ਪਲੀਜ਼ ਐਲੈਬੋਰੇਟ ਮੋਰ ਔਨ ਕੌਨਸ਼ੀਅਸਨੈਸ। ਸੋ ਇਨ ਆਵਰ ਥਾਟ ਸਿੱਖੀ, ਤੁਸੀਂ ਪਹਿਲਾਂ ਕੈਨ ਯੂ ਟੈਲ ਮੀ ਯੂ ਅੰਡਰਸਟੈਂਡ ਪੰਜਾਬੀ, ਹਿੰਦੀ ਕਿ ਅੰਗਰੇਜ਼ੀ? ਕੀ ਮੈਨੂੰ ਤੁਹਾਡਾ ਉਹ ਜਾਂ ਉੱਤੇ ਆ ਸਕਦੇ ਜਾਂ ਆ ਜਾਓ। ਇਨਫਿਨਿਟ ਗਾਡਸ, ਇਨਫਿਨਾਈਟ ਗਾਡ, ਪੰਜਾਬੀ ਸਮਝਦੇ ਹੋਣੇ ਤਾਂ ਹੀ ਉਹ ਬੈਠੇ ਆ। ਸੋ ਦੇਖੋ ਜਿਹੜੀ ਚੇਤਨਾ ਨਾ ਉਹਨੂੰ ਅਸੀਂ ਮੰਨਦੇ ਹਾਂ, ਇਹ ਹੁੰਦੀ ਸਟਰਕਚਰ। ਬੇਸਿਕਲੀ ਇਹ ਮੈਮਰੀ ਆ ਤੁਹਾਡੀ, ਇਹ ਜਾਂ ਅਵੇਅਰਨੈਸ ਵਾਲਾ ਪਾਰਟ ਆ ਜਿਹੜਾ, ਤੇ ਮਾਈਂਡ ਦਾ ਹੀ ਆਪਾਂ ਮਨ ਦਾ ਹਿੱਸਾ ਮੰਨਦੇ ਹਾਂ। ਗੁਰਬਾਣੀ 'ਚ ਵੀ ਜਦੋਂ ਗੱਲ ਆਉਂਦੀ ਹੈ ਚਿੱਤ ਕਹਿੰਦੇ ਆ ਇਹਨੂੰ, ਹੈ ਨਾ, ਚਿੱਤ ਆਵੇ ਜੇ ਪਾਰ ਬ੍ਰਹਮ, ਚਿੱਤ 'ਚ ਨਾਮ ਵਸਾ, ਇੱਦਾਂ ਕਰਕੇ, ਮਤਲਬ ਐਗਜ਼ੈਕਟ ਨਹੀਂ, ਇੱਦਾਂ ਗੁਰਬਾਣੀ ਦੇ ਬੜੇ ਰੈਫਰੈਂਸ ਆਉਂਦੇ ਆ। ਤੇ ਇਹ ਜਿਹੜੇ ਵੀ ਅਦਵੈਤਾ ਵਿਦਾਂਤਾ ਵਾਲੇ ਆ, ਸ਼ੰਕਰਾਚਾਰਿਆ ਵਾਲੇ, ਇਹ ਕਹਿੰਦੇ ਵੀ ਕੌਨਸ਼ੀਅਸਨੈਸ ਹੀ ਬ੍ਰਹਮ, ਮਤਲਬ ਉਹਨੇ ਸਿਰਾਂਸਾਰ ਬਣਾਇਆ। ਤੇ ਅਸੀਂ ਇਹ ਸਾਨੂੰ ਆ ਕੇ ਕਹਿੰਦੇ ਵੀ ਅਕਾਲ ਜਿਹੜਾ ਤੁਹਾਡਾ ਨਾ, ਤੁਸੀਂ ਅਕਾਲ ਗੁਰਬਾਣੀ, ਇਹ ਸਾਡਾ ਹੀ ਵਿਚਾਰ ਆ। ਅਦਵੈਤ ਵਿਦਾਂਤਾ ਆਪਣੇ ਵੀ ਬਹੁਤ ਸਾਰੇ ਡੈਸਪਰਾ ਦੇ ਸਿੱਖ ਬੱਚੇ ਕਨਫਿਊਜ਼ ਆਏ ਇਸ ਮਾਮਲੇ 'ਚ ਹੋਏ ਪਏ, ਤੇ ਅਸੀਂ ਇਹਨਾਂ ਨੂੰ ਚੈਲੰਜ ਕੀਤਾ ਹੋਇਆ ਵੀ ਸਾਨੂੰ ਪ੍ਰੂਵ ਕਰ ਦਿਓ ਵੀ ਕੌਨਸ਼ੀਅਸਨੈਸ ਬਿਨਾਂ ਸਪੇਸ ਟਾਈਮ ਤੋਂ ਐਗਜ਼ਿਸਟ ਕਰ ਸਕਦੀ ਹੈ ਕਿ ਨਹੀਂ। ਐਜ਼ ਏ ਕਨਸੈਪਟ ਹੀ ਦਿਖਾ ਦਿਓ, ਅਸੀਂ ਨਹੀਂ ਕਹਿੰਦੇ ਲੈਬੋਰਟਰੀ 'ਚ ਦਿਖਾਓ। ਇਹਨਾਂ ਕੋਲ ਹੋ ਨਹੀਂ ਪਾਉਂਦਾ, ਕਿਉਂਕਿ ਮੈਂ ਇਹਨਾਂ ਨੂੰ ਤੁਹਾਨੂੰ ਗੱਲ ਕਰਦਾ ਵੀ ਇਹ ਸ਼ਬਦ ਹੁੰਦਾ ਕੌਨਸ਼ੀਅਸ ਤੇ ਕੌਨਸ਼ੀਅਸਨੈਸ ਕਹਿੰਦੇ। ਇੰਗਲਿਸ਼ 'ਚ ਜਿੱਥੇ ਨੈਸ ਲੱਗ ਜਾਏ ਉਹਦਾ ਮਤਲਬ ਹੁੰਦਾ ਅਵਸਥਾ, ਸਟੇਟ ਆਫ ਸਮਥਿੰਗ। ਤੇ ਕੌਨਸ਼ੀਅਸ ਅਵੇਅਰ, ਸੋ ਐਨੀ ਕੌਨਸ਼ੀਅਸਨੈਸ ਨੂੰ ਐਗਜ਼ਿਸਟ ਕਰਨ ਲਈ ਰੈਲੇਟਿਵ ਪਲੇਨ, ਮਤਲਬ ਜਿੱਥੇ ਦੋ ਜਾਂ ਜ਼ਿਆਦਾ ਚੀਜ਼ਾਂ ਹੋਣ, ਇੱਕ ਇਕਾਈ, ਵਨ ਐਂਟਿਟੀ, ਐਨੀਥਿੰਗ ਵਨ, if being aware or conscious of something else and creating a understanding, ਉਤੋਂ ਇੱਕ ਸੰਬੰਧ ਬਣ ਰਿਹਾ, ਦੋ ਚੀਜ਼ਾਂ ਨਾ, ਰਿਲੇਟਿਵ ਸਬਜੈਕਟਿਵ, ਉਸ ਦੀ ਜਿਹੜੀ ਉਹ ਇਨਫੋਰਮੇਸ਼ਨ ਆ ਰਹੀ ਆ, ਉਹਦੀ ਦੇਖ ਕਿੱਦਾਂ ਵੀ ਸੈਂਸ ਕਰ ਰਹੀ ਆ, ਸੈਂਸ ਕਰਕੇ ਜਾਂ ਉਹਨੂੰ ਸਮਝ ਕੇ ਜਾਂ ਜੋ ਵੀ ਆ, ਉਹ ਜਿਹੜੀ ਆਪਣੇ ਅੰਦਰ ਅੰਡਰਸਟੈਂਡਿੰਗ ਕ੍ਰੀਏਟ ਕਰੂਗੀ, ਉਸ ਕੌਨਸ਼ੀਅਸ ਹੋ ਕੇ ਕਿਸੇ ਹੋਰ ਚੀਜ਼ ਬਾਰੇ, ਤੇ ਜਿਹੜੀ ਅੰਡਰਸਟੈਂਡਿੰਗ ਕ੍ਰੀਏਟ ਕਰੂਗੀ ਉਹਨੂੰ ਕਹਿੰਦੇ ਆ ਕੌਨਸ਼ੀਅਸਨੈਸ। ਪੰਜਾਬੀ ਹਿੰਦੀ 'ਚ ਕਹਿੰਦੇ ਆ ਚੇਤਨਾ, ਚਿੱਤ ਜਿੱਥੇ ਉਹ ਸਟੋਰ ਹੋ ਰਹੀ ਹੈ ਇਨਫੋਰਮੇਸ਼ਨ, ਜਿਹੜੀ ਸਾਡੇ ਜਿਹਨੂੰ ਮੈਮਰੀ ਵੀ ਕਹਿ ਦਿੰਦੇ ਹਾਂ ਅਸੀਂ, ਤੇ ਉਹਦੇ ਵਿੱਚ ਜਿਹੜੀ ਤੁਸੀਂ ਇਨਫੋਰਮੇਸ਼ਨ ਨੂੰ ਚੇਤਨ ਹੋਣਾ, ਚੇਤਨਾ, ਚੇਤਨ ਹੋਣਾ ਹੁੰਦਾ ਹੋਸ਼ ਬੰਦਾ ਨਾ ਫੇਂਟ ਹੋ ਜੇ, ਬੇਹੋਸ਼ ਹੋ ਜੇ, ਅਸੀਂ ਕਹਿੰਦੇ ਇਹ ਹੋਸ਼ 'ਚ ਨਹੀਂ ਗਾ, ਇਹ ਬੇਹੋਸ਼ ਹੋ ਗਿਆ ਬੰਦਾ, ਇਹਦੇ ਸੈਂਸਿਸ ਕੰਮ ਨਹੀਂ ਕਰ ਰਹੇ, ਉਹਨੂੰ ਕਹਿੰਦੇ ਅਚੇਤ ਹੋ ਗਿਆ। ਉਹਦੇ ਮੂੰਹ 'ਤੇ ਪਾਣੀ ਪੂਣੀ ਮਾਰੋ, ਚਪੇੜਾਂ ਜਾਂ ਹੱਥ ਉੱਥੇ ਲਾਓ ਤਾਂ ਉਹਨੂੰ ਹੋਸ਼ ਆ ਜੇ, ਉਹ ਕੀ ਆ, ਅਸੀਂ ਕਹਿੰਦੇ ਇਹਦੀ ਹੋਸ਼ ਵਾਪਸ ਆ ਗਈ, ਇਹਦੀ ਚੇਤਨਾ ਵਾਪਸ ਆ ਗਈ, ਚੇਤਨ ਹੋ ਗਿਆ। ਕੀ ਹੋਇਆ, ਉਹ ਤੁਹਾਡੇ ਨਾਲ ਰਿਲੇਸ਼ਨ ਬਣਾਉਣ ਲੱਗ ਪਿਆ, ਉਹ
ਮੈਂ ਕਿੱਥੇ ਆ, ਉਹ ਤੂੰ ਕੀ ਹੋਇਆ ਸੀ ਮੈਨੂੰ। ਜੇ ਉਹਦੀ ਮੈਮਰੀ ਰਿਲੇਸ਼ਨ ਨਾ ਭੁੱਲ ਗਏ ਵੀ ਤੁਹਾਡੇ ਭੈਣ ਭਰਾ, ਉਹ ਪੁੱਛੂਗਾ ਤੁਸੀਂ ਕੌਣ ਜੇ, ਮੈਂ ਕਿੱਥੇ ਆ, ਉਹ ਫਿਰ ਵੀ ਤੁਹਾਨੂੰ ਇੰਨਾ ਉਹਨੂੰ ਯਾਦ ਰਹੂਗਾ ਵੀ ਇਹ ਬੰਦੇ ਆ ਲੋਕ। ਸੋ ਜਦੋਂ ਉਹਦੇ ਵਿੱਚ ਇੱਕ ਰਿਲੇਸ਼ਨ ਕ੍ਰੀਏਟ ਹੋਊਗਾ ਸਟ੍ਰੇਂਜਨੈਸ ਦਾ ਜਾਂ ਫੈਮਿਲੀਅਰਿਟੀ ਦਾ, ਵੀ ਤੁਸੀਂ ਫੈਮੀਲੀਅਰ ਜੇ, ਤੇ ਉਹ ਜਿਹੜਾ ਸਟਰਕਚਰ ਕ੍ਰੀਏਟ ਹੋਊਗਾ, ਸੰਬੰਧ ਬਣੂਗਾ, ਤੇ ਉਹਦੀ ਜਿਹੜੀ ਅੰਡਰਸਟੈਂਡਿੰਗ ਬਣੂਗੀ, ਉਹ ਕੌਨਸ਼ੀਅਸਨੈਸ ਹੁੰਦੀ ਹੈ। ਕੌਨਸ਼ੀਅਸਨੈਸ ਹਰ ਬੰਦੇ ਦੀ ਆਪਣੀ ਹੁੰਦੀ ਆ। ਜੇ ਕਲੈਕਟਿਵ ਕਹਿ ਲਓ ਤਾਂ ਇੱਕ ਕਮਿਊਨਿਟੀ ਦੀ, ਸੁਸਾਇਟੀ ਦੀ, ਅਲੱਗ ਅਲੱਗ ਸੁਸਾਇਟੀ ਦੀ, ਮੁਸਲਿਮਸ ਦੀ ਆਪਣੀ ਕੌਨਸ਼ੀਅਸਨੈਸ ਆ, ਏਥੀਸਟ ਦੀ ਆਪਣੀ, ਸਿੱਖਾਂ ਦੀ ਆਪਣੀ, ਹੋਰਾਂ ਦੀ ਆਪਣੀ। ਜੇ ਤੁਸੀਂ ਹੋਰ ਅੱਗੇ ਜਾਓ ਤਾਂ ਤੁਸੀਂ ਵੀ ਕੈਨ ਟਾਕ ਅਬਾਊਟ ਯੂਨੀਵਰਸ, ਯੂਨੀਵਰਸ ਦੀ ਵੀ ਆਪਣੀ ਆ, ਪਰ ਉਹ ਯੂਨੀਵਰਸ ਦੇ ਅੰਦਰ ਵਾ ਕੌਨਸ਼ੀਅਸਨੈਸ। ਜੇ ਯੂਨੀਵਰਸ ਨਹੀਂ ਹੈਗਾ ਤੇ ਕੌਨਸ਼ੀਅਸਨੈਸ ਨਹੀਂ ਹੈਗੀ। ਜੇ ਮਲਟੀਵਰਸ ਦੀ ਗੱਲ ਕਰਦੇ, ਜੇ ਮਲਟੀਵਰਸ ਨਹੀਂ ਹੈਗੇ, ਕੋਈ ਵੀ ਸਪੇਸ ਸੈਪਟੀਅਲ ਮਤਲਬ ਆਯਾਮੀ ਡਿਮੈਂਸ਼ਨਲ ਵਰਲਡ ਪੈਰਾਡਾਈਮਸ ਨਹੀਂ ਹੈਗੇ, ਜਿਹਨੂੰ ਮੈਂ ਲਿਖਿਆ ਫਿਨੋਮੀਨਲ ਵਰਲਡ, ਕਾਸਮਿਕ ਵਰਲਡ ਜਾਂ ਪਲੇਨਸ, ਸੰਸਾਰ, ਤੇ ਫਿਰ ਕੌਨਸ਼ੀਅਸਨੈਸ ਐਗਜ਼ਿਸਟ ਨਹੀਂ ਕਰ ਸਕਦੀ ਟੈਕਨੀਕਲੀ। ਉਹ ਤੁਸੀਂ ਪ੍ਰੂਵ ਵੀ ਨਹੀਂ ਕਰ ਸਕਦੇ, ਹੁੰਦੀ ਨਹੀਂ, ਕਿੱਦਾਂ ਹੋਊਗੀ। ਮਤਲਬ ਉਹ ਤਾਂ ਰਿਲੇਟਿਵ, ਟਾਈਮ ਇਜ਼ ਅ ਰਿਲੇਟਿਵਿਟੀ ਜੇ ਆਪਾਂ ਪੜ੍ਹਦੇ ਹਾਂ ਸਾਪੇਖਤਾ। ਸੋ ਇਹ ਜਿਹੜੀ ਆ, ਕਿਉਂਕਿ ਇਹ ਫਸ ਗਏ ਆ, ਇਹਨਾਂ ਨੂੰ ਆਪਣੇ ਗ੍ਰੰਥ ਸਟੈਬਲਿਸ਼ ਕਰਨੇ ਆ। ਉਹਨਾਂ 'ਚ ਚੇਤੰਨੇ ਸ਼ਬਦ ਇੱਕ ਜਗ੍ਹਾ ਆ ਗਿਆ, ਕਿਤੇ ਸ਼ਿਵਹੋਮ ਦੇ ਮਤ ਹੋਰ ਹੁੰਦੇ, ਉਹ ਵੀ ਇਹਨਾਂ ਨੇ ਬਣਾ ਤੇ ਇੰਗਲਿਸ਼ ਕੌਨਸ਼ੀਅਸਨੈਸ ਕਹਿ ਦਿੱਤਾ। ਕੌਨਸ਼ੀਅਸਨੈਸ ਜਦੋਂ ਦਾ AI ਵਗੈਰਾ ਦਾ ਚੱਕਰ ਚੱਲਿਆ ਤੇ ਵਾਹ ਇਹ ਬਜ਼ਵਰਡ ਬਣ ਗਿਆ, ਕਾਫੀ ਇੱਥੇ ਡਿਸਕਸ਼ਨਸ ਹੁੰਦੀਆਂ, ਤੇ ਇਹਨਾਂ ਨੇ ਉਹਨੂੰ ਕੈਸ਼ ਕਰਨ ਦੀ ਕੋਸ਼ਿਸ਼ ਕੀਤੀ। ਉਹ ਕੌਨਸ਼ੀਅਸਨੈਸ ਬੜਾ ਪਾਪੂਲਰ ਆ, ਤੇ ਅਸੀਂ ਕਹੀਏ ਵੀ ਦੇਖੋ, ਤੇ ਇਹੀ ਰੱਬ ਵਾ, ਕੌਨਸ਼ੀਅਸਨੈਸ ਬ੍ਰਹਮਾ। ਇਹ ਬੰਦਾ ਕਰਨ ਤੁਸ਼ਾਰ ਸਾਡੇ ਕੋਲ ਆ ਕੇ ਕਹਿ ਕੇ ਗਿਆ ਹੋਇਆ ਅੱਜ ਤੋਂ 2-3 ਸਾਲ, ਕਹਿੰਦਾ ਇਹ ਕੌਨਸ਼ੀਅਸਨੈਸ ਨਾ ਸਾਡੇ ਬੰਦਿਆਂ ਨੂੰ ਵੀ ਸਮਝ ਨਹੀਂ ਆਈ। ਹੋਏਗਾ ਕੀ ਐਕਸਪਲੇਨੇਸ਼ਨ ਹੈ ਤੂੰ, ਕਹਿੰਦੇ ਉਹ ਤਾਂ ਸਮਝ ਨਹੀਂ ਨਾ ਆ ਸਕਦੀ ਕਿਸੇ ਨੂੰ। ਤੇ ਕਹਿੰਦਾ ਜਿਹੜੀ ਸਾਇੰਟਿਸਟ ਨੂੰ ਵੀ ਸਮਝ ਨਹੀਂ ਆ ਰਹੀ, ਤੇ ਕਹਿੰਦਾ ਜਿੱਦਣ ਸਾਇੰਟਿਸਟ ਨੂੰ ਸਮਝ ਆ ਜਾਏਗੀ ਉਦੋਂ ਸਾਡਾ ਬ੍ਰਹਮ ਮਰ ਜੂਗਾ, ਸਾਡਾ ਰੱਬ ਮਰ ਜੂ। ਖੈਰ ਉਹਨਾਂ ਨੇ ਤਾਂ ਮੈਂ ਵੀਡੀਓ ਦਿਖਾਈ ਅੱਗੇ ਇਹਦੇ 'ਤੇ ਸ਼ੁਰੂ 'ਚ, ਉਹਨਾਂ ਦਾ ਤਾਂ ਮਰ ਗਿਆ, ਉਹਨਾਂ ਦਾ ਤਾਂ ਲੈਬ 'ਚ ਬਣ ਗਿਆ। ਸੋ ਖੈਰ, ਤੇ ਇਹ ਜਿਹੜੀ ਗੱਲ ਆ ਵੀ ਇਹਨਾਂ ਨੇ ਇੰਨਾ ਜ਼ਿਆਦਾ ਇਹਨੂੰ ਪਾਪੂਲਰ ਕੀਤਾ ਹੋਇਆ ਆਈਡੀਆ। ਹੁਣ AI ਜਿਹੜੀ ਅੱਜ ਕੱਲ੍ਹ ਦੀ ਆ, ਇਹ ਡੇਟਾਬੇਸ 'ਤੇ ਆ, ਜਿਹੜੀ ਲਾਰਜ ਲੈਂਗੁਏਜ ਮਾਡਲ ਆ ਜਿਹੜਾ, ਉਹਨੂੰ ਕਹੋ ਵੀ ਫਿਰ ਉਹ ਕਹਿੰਦੀ ਉਹ ਵੀ ਅੰਡਰਸਟੂਡ ਕਰਦੀ ਵੀ ਕੌਨਸ਼ੀਅਸਨੈਸ ਤੇ ਸਬਜੈਕਟਿਵ ਮੈਟਰ 'ਚ ਹੀ ਹੋ ਸਕਦੀ ਹੈ ਵੀ ਉੱਦਾਂ। ਫਿਰ ਉਹ ਕਹਿੰਦੀ ਪਰ ਉਹ ਨਾ ਟਾਕ ਅਬਾਊਟ ਸੁਪਰ ਕੌਨਸ਼ੀਅਸਨੈਸ। ਮੈਂ ਕਿਹਾ ਉਹ ਕੀ ਹੁੰਦੀ, ਉਹਦੀ ਕੋਈ ਐਕਸਪਲੇਨੇਸ਼ਨ ਨਹੀਂ ਹੈਗੀ। ਉਹ ਤਾਂ ਐਵੇਂ ਹੀ ਆ ਵੀ ਕੋਈ ਕਹਦੇ ਵੀ ਗੋਡ 7ਵੇਂ ਅਸਮਾਨ 'ਤੇ ਬੈਠਾ, ਘੋੜਾ ਗਧੇ 'ਤੇ ਚੜ੍ਹ ਕੇ ਉੱਥੇ ਗਿਆ ਸੀ, ਜਿਹਦੀ ਕੋਈ ਐਕਸਪਲੇਨੇਸ਼ਨ ਨਹੀਂ, ਜਿਹਨੂੰ ਤੁਸੀਂ ਸਟੈਬਲਿਸ਼ ਨਹੀਂ ਕਰਦੇ, ਕੋਈ ਉਹ ਤੁਹਾਨੂੰ ਪਤਾ ਹੀ ਨਹੀਂਗਾ। ਯੂ ਜਸਟ ਯੂਜ਼ਿੰਗ ਅ ਟੈਗ ਇਜ਼ ਸਮਥਿੰਗ ਸੁਪਰ, ਬਟ ਵਾਟ ਇਟ ਇਜ਼ ਵੀ ਡੋਂਟ ਨੋ। ਕੈਨ ਯੂ ਐਕਸਪਲੇਨ। ਮੈਂ ਇਹਨਾਂ ਨੂੰ ਕਹਿੰਦਾ ਹੁੰਦਾ ਵੀ, ਕਹਿੰਦੇ ਤੁਹਾਡਾ ਜਿਵੇਂ ਤੁਸੀਂ ਕਹਿੰਦੇ ਨਾ ਦੇਸ਼ ਕਾਲ ਤੋਂ ਪਰੇ ਟਾਈਮ, ਤੂੰ ਵੀ ਇੰਡੀਪੈਂਡੈਂਟ ਆ ਕਾਲ, ਸਾਡਾ ਵੀ ਹਿੰਦੂ, ਕਈ ਕਹਿੰਦੇ ਵਿਸ਼ਨੂੰ ਐਸੇ ਹੈ। ਮੈਂ ਕਿਹਾ ਵਿਸ਼ਨੂੰ ਕੀ ਹੈ। ਇੱਕ ਵਾਰੀ ਸਾਡੇ ਕੋਲ ਹਿੰਦੂ ਆ ਗਏ, ਕਹਿੰਦੇ ਜਦੋਂ ਉਹ ਗੱਲਾਂ ਚੱਲੀਆਂ ਤਾਂ ਉਦੋਂ ਉਹਨਾਂ ਨੇ ਆਪਣਾ ਕ੍ਰਿਸ਼ਨ ਨੂੰ ਮਕੇਲਾ ਗਏ, ਫਿਰ ਕ੍ਰਿਸ਼ਨ ਨੂੰ ਕੈਂਸਲ ਕਰ ਦਿੰਦੇ, ਨਹੀਂ ਕਹਿੰਦੇ ਕ੍ਰਿਸ਼ਨ ਨਹੀਂ ਗਿਆ। ਮੈਂ ਕਿਹਾ ਫਿਰ ਕੀ ਹੈ, ਕਹਿੰਦੇ ਵਿਸ਼ਨੂੰ ਹੈ। ਮੈਂ ਵਿਸ਼ਨੂੰ ਕੀ ਹੈ, ਕਹਿੰਦੇ ਚਤੁਰਭੁਜ। ਮੈਂ ਕਿਹਾ ਉਹ ਕੀ ਹੁੰਦਾ, ਮਤਲਬ 4 ਬਾਹਾਂ ਉਹਦੀਆਂ, ਕਹਿੰਦੇ ਹਾਂ, ਕਹਿੰਦੇ हमारा चतुर्भुज विष्णु है ना, वही अकाल पुरख है आपका। मैं क्या अच्छा, तो मैं चतुर्भुज मतलब 4 आर्म्स, कहते हाँ मैं आर्म्स आते लैफ्ट राइट तो होने गया। तो मैं कहता मतलब स्पेस च नहीं गया, स्पेस च ना, तो मैं क्या स्पेस टाइम तो बाहर किदा हो गया। कहते वी बिलीव लाइक दैट। मैं कहा तो तुसीं हुण साडा काल शब्द चोरी कर लिया, हुण यू हैव टू, तुसीं फस जाते जे। इदां ही ये कॉन्शियसनैस, कहते कॉन्शियसनैस ही आ, साडे वेदांत दी गल कीती आ गुरबाणी ने सारी, ये साडा ही साडी चीज़ है, ਇਹ 'ਚ ਕੁਝ ਨਵਾਂ ਨਹੀਂ ਹੈਗਾ। ਅਸੀਂ ਇਹਨਾਂ ਨੂੰ ਕਹਿੰਦੇ ਸਾਨੂੰ ਦੱਸੋ ਵੀ ਕੌਨਸ਼ੀਅਸਨੈਸ ਬਿਨਾਂ ਟਾਈਮ ਤੋਂ ਕਿੱਦਾਂ ਐਸਟੈਬਲਿਸ਼, ਕੋਈ ਕੰਸੈਪਟ ਪੇਪਰ 'ਤੇ ਕੋਈ ਥਿਊਰੀ ਕੰਸੈਪਟ ਹੀ ਸਾਨੂੰ ਐਕਸਪਲੇਨ ਕਰ ਦਿਓ ਆਈਡੀਆ ਐਜ਼ ਏ ਆਈਡੀਆ, ਹੁੰਦਾ ਹੀ ਨਹੀਂ। ਸੋ ਇਹ ਵਿਚਾਰੇ ਪਾਗਲ ਹੋਏ ਬੈਠੇ ਨੇ, ਅਤੇ ਆਪਣੇ ਸਿੱਖਾਂ ਦੇ ਬਹੁਤ ਸਾਰੇ ਬੱਚੇ ਅੰਦਰ ਬਾਹਰ ਯੂਨੀਵਰਸਿਟੀਆਂ 'ਚ ਉਹ ਵੀ ਕਨਫਿਊਜ਼ ਹੋਏ ਬੈਠੇ ਨੇ ਇਹਨਾਂ ਦੇ ਚੱਕਰ 'ਚ। ਅਤੇ ਗੁਰਬਾਣੀ 'ਚ ਉਹ ਮੈਂ ਤਾਂ ਹੈਰਾਨ ਹੋ ਗਿਆ। AI GPT ਨੂੰ ਪੁੱਛੋ, ਇੰਨਾ ਪ੍ਰਚਾਰ ਕਰਤਾ ਆਪਣੇ ਬੇਵਕੂਫਾਂ ਨੇ ਵੀ। ਸਿੱਖੀ ਦਾ ਕੀ ਕਹਿੰਦੇ, 7 ਚਿਤ ਆਨੰਦ ਆ ਸਿੱਖੀ ਦਾ ਕੰਸੈਪਟ। ਮਤਲਬ ਮੈਂ ਕਿਹਾ ਇੱਥੇ ਵਰਡ ਹੀ ਨਹੀਂ ਆਉਂਦਾ ਗੁਰੂ ਗ੍ਰੰਥ ਸਾਹਿਬ 'ਚ। ਉੱਪਰ ਜਿਹੜੇ ਨਾਨਕ ਨਾਮ ਵਾਲੇ ਬੈਠੇ ਆ ਪਾਗਲ ਉੱਥੇ ਇੰਗਲੈਂਡ 'ਚ ਜਾਂ ਹੋਰ, ਇਹ ਸਾਰਿਆਂ ਨੇ, ਅਤੇ ਇੱਥੇ ਸਾਰਿਆਂ ਨੇ ਇੰਨਾ ਇਹਨਾਂ ਦੀ ਪਾਪੂਲੇਸ਼ਨ ਨੇ ਝੂਠਾ ਨੈਰੇਟਿਵ ਕ੍ਰੀਏਟ ਕਰ ਦਿੱਤਾ। ਉਹਦਾ ਮਤਲਬ ਕੀ ਹੈ, ਮਤਲਬ ਉਹਦਾ ਕੁਛ ਪੜ੍ਹਦਾ ਨਹੀਂ। ਸਾਨੂੰ ਅੱਜ ਤੱਕ ਕੋਈ ਵੀ ਹਿੰਦੂ 7 ਚਿਤ ਆਨੰਦ 'ਚੋਂ ਕੁਛ ਵੀ ਇਸਟੈਬਲਿਸ਼ ਨਹੀਂ ਕਰ ਪਾਇਆ 3 ਸ਼ਬਦਾਂ 'ਚੋਂ।
There is no clarity. It tells nothing. It's like Allah in Islam, but we don't know. It's a gap. It's a secret. It's a tag. So ਫਿਰ ਕਈ ਵਾਰੀ ਕਹਿੰਦੇ ਉਹ ਦੇਖੋ ਗੁਰਬਾਣੀ 'ਚ ਆਉਂਦਾ ਸਤ ਸੌਣ ਸਦਾ ਮਨ ਚਾਓ। ਉਹ ਮਨ ਚਾਓ ਤਾਂ ਬੰਦੇ 'ਚ ਹੁੰਦਾ, ਰੱਬ 'ਚ ਥੋੜ੍ਹੀ ਚਾਓ ਚੜ੍ਹਦਾ ਵਾ। ਇਹਦੇ ਕਹਿੰਦੇ ਉਹ ਚਿੱਤ ਵੀ ਆ, ਉਹ ਅਕਾਲ ਪੁਰਖ ਵਾ, ਉਹੀ ਆ, ਉਹਨੂੰ ਚਿੱਤ ਕਿਹਾ, ਉਹਨੂੰ ਆਨੰਦ ਕਿਹਾ ਵਾ। ਹੱਦ ਹੋ ਗਈ। ਆਨੰਦ ਤੇ ਸਾਨੂੰ ਆਉਣਾ ਵਾ ਸਬਜੈਕਟਸ ਮੈਟਰ ਨੂੰ, ਜਿਹੜੇ ਆ ਸੋ ਜਿਹੜੇ ਸਬਜੈਕਟਸ ਆਉਂਦੇ ਸੀਕਰ। ਬਟ ਐਨੀਵੇਜ਼ ਸੋ ਇਹ ਤਾਂ ਕਰਕੇ ਆਈ ਗੈਸ ਇਫ ਯੂ ਅੰਡਰਸਟੈਂਡ। ਮੈਂ ਦੇਖਾਂ ਕਮੈਂਟ ਵੀ, ਉਹ ਕਾਫੀ ਆ ਗਿਆ। ਮੇਰਾ ਫੋਨ ਹੀ ਫਰੀਜ਼ ਕਰ ਗਿਆ। ਮੈਂ ਇੱਕ ਵਾਰੀ ਸਕਰੀਨ ਛੋਟੀ ਕਰਕੇ ਆਉਣਾ। ਓਕੇ ਹੋ ਗਿਆ ਠੀਕ। Please ever more unconscious. I hope it helps. So my phone is giving me trouble. So anybody ਓਕੇ ਹਾਂ ਆਮ ਬੈਕ ਓਕੇ। ਉਹ ਮੇਰਾ ਕ੍ਰੈਸ਼ ਹੋ ਗਿਆ ਸੀ ਕੁਛ। ਹਾਂਜੀ ਪੰਜਾਬੀ ਡਿਫਾਈਨਿੰਗ ਗੁਰਬਾਣੀ ਮੁਤਾਬਕ। ਹਾਂ ਗੁਰਬਾਣੀ 'ਚ ਵੀ ਜਿਹੜੀ ਚਿੱਤ ਵਾ ਨਾ, ਚੇਤੀ ਕੌਨਸ਼ੀਅਸ ਹੁੰਦੀ ਆ, ਉਹਨੂੰ ਲੋਕਲੀ बताया ਜਾਂਦਾ ਵੀ ਤੁਹਾਡੇ ਮਨ 'ਚ ਚਿੱਤ 'ਚ ਵਸਾਉਣਾ। ਸੋ ਟੂ ਬੀ ਸ਼ਿਵੋਹਮ ਸ਼ਿਵੋਹਮ ਆਈ ਐਮ ਸ਼ਿਵਾ। ਸੋ ਵਟ ਹਿੰਦੂ ਤੋਂ ਵੀ ਸੋ ਵਟ ਲਾਈਕ ਵਟ ਇਜ਼ ਸ਼ਿਵਾ? You are Shiva. What are you? Shiva, but can you explain Shiva Akal? You can't. If there is no time, there is no Shiva. So, ਹਾਂਜੀ so anyways, so ਉਹ ਵੀ ਨਹੀਂ ਹੈਗਾ ਹੈ ਨਾ। ਸੋ ਉਹਦੇ ਨਾਲ ਕੁਛ ਨਹੀਂ ਹੁੰਦਾ। ਇਹ ਈਗੋ ਦੀ ਬਿਮਾਰੀ ਹੈ ਇਹ ਸਾਰੀ। ਸ਼ਿਵੋ ਹੋਮ ਜੇ ਵੋ ਵੀ ਆਮ ਸ਼ਿਵਾ ਅਹਮ ਸ਼ਿਵਾ। ਮੈਂ ਵੀ ਇਹ ਕਿਹਾ ਨਹੀਂ ਹੀ ਕੌਨਸ਼ੀਅਸ ਵੀ ਕਾਲ ਟਾਈਮ ਦੇ ਵਿੱਚ ਹੀ ਬਣੀ ਹੈ। ਮੈਂ ਵੀ ਇਹੀ ਕਿਹਾ ਹੀ ਨੋਟ ਕਰਤਾ ਉਹਨੇ। ਅੱਛਾ ਪਾਗਲ ਹੈਗੇ ਆ ਉਹ ਵਿਚਾਰੇ। ਕੋਈ ਇੱਕ ਤੇ ਤੀਲਾ ਵਾ, ਉਹ ਸਹਾਰਾ ਉਹਨਾਂ ਦਾ, ਉਹ ਵੀ ਘਟੀਆ ਜਾਂ ਨਕਲੀ, ਤੇ ਉਹ ਵੀ ਤੁਸੀਂ ਤੋੜ ਦਿੰਦੇ ਜੀ ਜਾ ਕੇ। ਜਿਹੜੀ ਕਰਨ ਦੀ ਗਊਮੂਤ ਜਿਹੜੀ ਦਿਖਾਓ YouTube। ਅੱਛਾ ਇਹ ਗਊਮੂਤ ਵੀ ਪੀਂਦਾ ਵਾ? ਦਿਖਾਓ ਲੱਭ ਕੇ ਮੈਨੂੰ ਭੇਜੋ ਲਿੰਕ। ਭਾਜੀ ਉੱਧਰ ਦੋ ਮੁੰਡੇ ਆ ਤੇ ਦੋਵਾਂ ਨੂੰ ਕੈਂਸਰ ਕਰਦਿਆਂ ਨੂੰ ਆਈ ਨੋ ਆਈ ਗੈਸ ਹੀ ਇਜ਼ ਡਿਪਰੈਸਡ। ਇਹਨੇ ਇੱਕ ਵਾਰੀ ਸਾਡੇ ਕੋਲ ਗੱਲ ਕੀਤੀ ਸੀਗੀ। ਇਹਦੀ ਫੈਮਿਲੀ, ਇਹਦਾ ਭਰਾ ਵੀ ਪਾਗਲ ਹੋ ਗਿਆ। ਉਹਨੇ ਤਾਂ ਡੇਰਾ ਖੋਲ੍ਹਿਆ, ਉਹਦਾ ਕੰਮ ਚੰਗਾ ਚੱਲ ਗਿਆ ਜੋਬ ਜੂਬ ਛੱਡ ਕੇ ਇੰਡੀਆ 'ਚ। ਉਹ ਤਾਂ ਚੰਗਾ ਉਹਦੇ ਕੋਲ ਮੋਟਾ ਕੰਮ ਖੋਲ੍ਹੀ ਬੈਠਾ ਉਹ ਤੇ ਹੋਰ ਵੀ ਕਈ ਕਹਿੰਦਾ ਡਿਪਰੈਸ਼ਨ ਚੱਲ ਜਾਂਦੇ ਸਾਡੀ ਫੈਮਿਲੀ, ਲੋਕ ਡੈਥ ਹੋਏ, ਕਈ ਮਰ ਗਏ, ਕਈਆਂ ਸੁਸਾਈਡ ਕਰ ਲਏ। ਅਤੇ ਇਹਨੂੰ ਵੀ ਕਿਹਾ ਵੀ ਤੂੰ ਵੀ ਪਾਗਲ ਹੋ ਜਾਣਾ, ਤੇਰੇ ਕੋਲ ਤੇਰਾ ਇਲਾਜ ਹੈਗਾ ਵਾ, ਤੂੰ ਇੱਥੋਂ ਗਾਹ ਨਿਕਲ ਇਸ ਪਾਗਲਪੁਣੇ 'ਚੋਂ। ਇਹ ਪਰ ਇਹਨਾਂ ਲੋਕਾਂ ਦਾ ਹੁਣ ਪਤਾ ਕੀ ਇਲਾਜ ਹੋ ਗਿਆ ਡਿਪਰੈਸ਼ਨ ਦੇ। ਇਹ ਹੁਣ ਸਿੱਖਾਂ ਦੇ ਖਿਲਾਫ, ਸਿੱਖੀ ਦੇ ਐਵੇਂ ਬੋਲ ਕੇ ਵਿਚਾਰੇ ਆਪਣੇ ਡਿਪਰੈਸ਼ਨ ਦਾ ਇਲਾਜ ਕਰਦੇ ਰਹਿੰਦੇ ਆ ਇੱਥੇ ਆ ਕੇ, ਹੋਰ ਪਲੇਟਫਾਰਮਾਂ 'ਤੇ ਬਿਜ਼ੀ ਰੱਖਦੇ ਆਪਣੇ ਆਪ ਨੂੰ। ਫਿਰ ਵੀ ਪੰਗਾ ਨਹੀਂ ਹਟਦਾ। ਆਈ ਨੋ ਵਿਚਾਰਾ ਫਿਰ ਜੇ ਇੱਥੇ ਅੰਗੇਜ ਨਾ ਰੱਖੇ ਆਪਣੇ ਆਪ ਨੂੰ ਤਾਂ ਉਹਨੂੰ ਡਿਪਰੈਸ਼ਨ ਹੋ ਜਾਂਦਾ ਨਾ, ਇੱਥੇ ਫਿਰ ਉਹ ਬਿਜ਼ੀ ਹੋ ਜਾਂਦਾ। ਫਿਰ ਇਹਨਾਂ ਦਾ ਇਨਫਿਨਾਈਟ ਦੀ ਥਿਊਰੀ ਖਤਮ ਹੋ ਜਾਂਦੀ ਆ, ਵੇਦਾਂਤ ਅਤੇ ਬੁੱਧੀਜ਼ਮ ਦੀ ਥਿਊਰੀ। ਹਾਂਜੀ ਉਹਨੂੰ ਸ਼ੰਕਰਾਚਾਰਿਆ ਤੋਂ ਕਿਹੜਾ ਬੁੱਧ ਕਹਿੰਦੇ ਸੀਗੇ, ਉਹ ਤਾਂ ਸੇਮ ਥਿਊਰੀ ਵੇਦਾਂਤ ਅਤੇ ਬੁੱਧੀਜ਼ਮ। ਹਾਂਜੀ ਜੀ। ਬ੍ਰਹਮਾ ਇਕੁਅਲ ਟੂ ਯੂਨੀਵਰਸ ਇਕੁਅਲ ਟੂ ਆਈਡੀਆ। ਬਿਲਕੁਲ ਬ੍ਰਹਮਾ ਦਾ ਮਤਲਬ ਹੁੰਦਾ ਐਕਸਪੈਂਸ਼ਨ, ਐਕਸਪੈਂਡ ਹੋਈ ਚੀਜ਼ ਹੀ ਯੂਨੀਵਰਸ। ਬ੍ਰਹਮਾਂਡ ਸ਼ਬਦ ਯੂਨੀਵਰਸ ਦੀ ਉੱਥੋਂ ਹੀ ਹੈ ਨਾ। ਪੀ ਆਂਡ ਦੋ ਅਰਥ ਹੁੰਦੇ ਆ। ਪਸਾਰਾ, ਬ੍ਰਹਮ ਮੀਨ ਪਸਾਰਾ, ਐਕਸਪੈਂਸ਼ਨ। ਐਕਸਪੈਂਡਡ ਜਿਹੜਾ ਅਤੇ ਇਹਦੇ ਦੋ ਬਣਦੇ ਆ, ਮੰਡਲ ਜਾਂ ਆਂਡਾ। ਜਿਹੜਾ ਐਕਸਪੈਂਡਡ ਆਂਡਾ ਵਾ, ਅਜੇ ਇੱਕ ਆਂਡਾ ਵਾ ਬੜਾ ਵੱਡਾ ਫੈਲਿਆ ਹੋਇਆ ਆਂਡਾ, ਉਹ ਬ੍ਰਹਮਾਂਡ ਹੋ ਗਿਆ। ਜੇ ਇਹਨੂੰ ਮੰਡਲ ਤੁਸੀਂ ਕਰ ਦਿਓ ਵੀ ਫੈਲਾਵ ਦਾ ਮੰਡਲ, ਡਾਇਮੈਂਸ਼ਨ, ਪੈਰਾਡਾਈਮ ਜਿਹੜਾ ਹੈ ਉਹ ਬ੍ਰਹਮਾਂਡ, ਯੂਨੀਵਰਸ। ਅਤੇ ਬ੍ਰਹਮ ਐਕਸਪੈਂਸ਼ਨ।
ਸੋ ਇਹ ਵਿਚਾਰੇ ਐਵੇਂ ਧੱਕੇ ਨਾਲ ਨਹੀਂ ਜੀ ਉਹ ਤਾਂ ਅਕਾਲ, ਸਾਡੇ ਕੋਲ ਅਕਾਲ ਵਾਲਾ ਕੰਸੈਪਟ ਹੈਗਾ, ਸਾਡੇ ਕੋਲ ਅਕਾਲ ਵਾਲਾ ਕੰਸੈਪਟ ਹੈਗਾ, ਲੱਗੇ ਰਹਿੰਦੇ ਆ। ਮਾਇਆ ਅਜਨੀ ਤੇ ਕਾਲ ਖਤਮ ਵਿੱਚ ਹੀ ਬ੍ਰਹਮ ਮਾਇਆ ਹੈ। ਬਿਲਕੁਲ ਬਿਲਕੁਲ, ਜਿਹੜੀ ਕਹਿੰਦੇ ਨਾ ਬ੍ਰਹਮ ਸਤਿਅਮ ਜਗਤ ਮਿਥਿਆ ਬ੍ਰਹਮ ਸਤਿਅਮ, ਤੇ ਜਿਹੜੀ ਇਹਨਾਂ ਕੋਲ ਜਗਤ ਦੀ ਡੈਫੀਨੇਸ਼ਨ ਆ ਉਹੀ ਇਹਨਾਂ ਦੇ ਬ੍ਰਹਮ ਦੀ ਡੈਫੀਨੇਸ਼ਨ ਹੈ। ਜੇ ਜਗਤ ਮਿਥਿਆ ਤੇ ਬ੍ਰਹਮ ਵੀ ਮਿਥਿਆ, ਕਿਉਂਕਿ ਇਹਨਾਂ ਦੀ ਬ੍ਰਹਮ ਦੀ ਡੈਫੀਨੇਸ਼ਨ ਡਿਫਰੈਂਟ ਬਣਦੀ ਨਹੀਂ ਇਹਨਾਂ ਕੋਲ, ਨਾ ਇਸਲਾਮ ਕੋ ਬਣਦੀ ਆ, ਉਹਨਾਂ ਦੇ ਜੰਨਤਾਂ ਦੀ, ਉਹਨਾਂ ਦੇ ਅੱਲਾ ਦੀ। So that's fine. Muted. Okay, please beyond Maya. Okay, sorry. I don't know. Please beyond Maya. What Shiva, that which is not. Oh, Shiva basically mean. ਮੈਂ ਤੁਹਾਨੂੰ ਦੱਸਦਾ ਸ਼ਿਵਾ ਦਾ ਮਤਲਬ ਕੀ ਹੁੰਦਾ। ਸ਼ਿਵਾ ਫਾਇਰ ਨੂੰ ਕਹਿੰਦੇ ਸੀਗੇ, ਤੇ ਸਵਾ ਵੀ ਜਿਹੜੀ ਬਲਦੀ ਆ ਸਾਡੇ ਅੱਜ ਤੱਕ ਪੁਰਾਣੀ ਲੈਂਗੁਏਜ ਆ, ਜਦੋਂ ਕ੍ਰੀਮੇਟ ਕਰਦੇ ਆ ਕਿਸੇ ਨੂੰ ਕਹਿੰਦੇ ਇਹਦਾ ਸਿਵਾ ਬਾਲਤਾ। ਸੋ ਡੈਡ ਬਾਡੀ ਫਾਇਰ, ਉਹ ਜਿਹੜੀ ਕ੍ਰੀਮੇਸ਼ਨ ਦੇ ਉੱਪਰ ਉਹਨੂੰ ਸਿਵਾ ਬਾਲਣਾ ਕਹਿੰਦੇ ਆ, ਅੱਗ ਬੰਦੇ ਉਹਨੂੰ ਸੋ ਉਹ ਹੁੰਦੇ ਆ। ਇਹਨੂੰ ਜੇ ਅਸੀਂ ਫਿਲੋਸਫੀਕਲੀ ਮੈਂ ਇਹਨੂੰ ਰਿਫਾਰਮ ਕਰਨਾ ਚਾਹਵਾਂ ਤਾਂ ਮੈਂ ਇਹਨੂੰ ਕਹੂੰਗਾ ਗਿਆਨ, ਹੈ ਨਾ, ਪ੍ਰਕਾਸ਼। ਪਹਿਲਾਂ ਅੱਗ ਤੋਂ ਪ੍ਰਕਾਸ਼ ਬਣਾ ਦੂੰਗਾ, ਪ੍ਰਕਾਸ਼ ਤੋਂ ਗਿਆਨ ਬਣਾ ਦੂੰਗਾ। ਚਲੋ ਐਟ ਮੈਕਸ ਇਫ ਯੂ ਟਰਾਈ ਹਾਰਡ ਉਹ ਬਣਦੇ ਨਹੀਂ ਜੀ, ਕੌਨਸ਼ੀਅਸ ਬਣਾ ਦੋਗੇ, ਇਸ ਤੋਂ ਅੱਗੇ ਜਾ ਨਹੀਂ ਸਕਦੇ ਤੁਸੀਂ। ਸ਼ਿਵਾ ਦੇ ਹੋਰ ਕੋਈ ਅਰਥ ਨਹੀਂ ਕਰ ਸਕਦੇ। ਕੌਨਸ਼ੀਅਸ ਤੇ ਖੁਦ ਟਾਈਮ 'ਚ ਸਪੇਸ ਟਾਈਮ 'ਚ ਹੁੰਦੀ ਹੈ, ਉਹ ਤਾਂ ਸੰਸਾਰ ਹੈਗਾ ਤੇ ਕੌਨਸ਼ੀਅਸਨੈਸ ਹੈਗੀ ਆ, ਨਹੀਂ ਤੇ ਹੈ ਨਹੀਂ। ਸਾਡੀ ਤੇ ਗੁਰਬਾਣੀ 'ਚ ਕਿਹਾ ਹੋਇਆ ਵੀ ਸ਼ਿਵ ਸ਼ਕਤ, ਸ਼ਕਤ ਮੀਨ ਊਰਜਾ, ਐਨਰਜੀ। ਸ਼ਿਵ ਜੇ ਊਰਜਾ ਪ੍ਰਕਾਸ਼ ਲੈਣਾ, ਊਰਜਾ, ਉਹ ਸੱਪ ਵਾਲਾ ਬੰਦਾ ਨਹੀਂ, ਆਪ ਉਹ ਪਾਇੰਦਾ। ਕਹਿੰਦੇ ਉਹ ਤੋਂ ਉਹ ਪੈਦਾ ਕਰਦਾ, ਉਹ ਪਾਇੰਦਾ ਮਤਲਬ ਉਹ ਪਾਉਣਾ ਹੁੰਦਾ, ਕਿਸੇ ਚੀਜ਼ ਨੂੰ ਪੈਦਾ ਕਰਨਾ, ਜਨਰੇਟ ਕਰਨਾ, ਜਰਮੀਨੇਟ ਕਰਨਾ, ਹੈ ਨਾ। ਜਿਵੇਂ ਤੁਸੀਂ ਕੁਛ ਵੀ ਪੈਦਾ ਕਰਦੇ ਜੇ, ਫਸਲ ਪੈਦਾ ਕਰਦੇ ਜੇ, ਅਤੇ ਇਹ ਸੰਸਾਰ ਦੇ ਵਿੱਚ ਦਿਖਦੀਆਂ ਚੀਜ਼ਾਂ। ਸੰਸਾਰ 'ਚ ਹਰ ਪਾਸੇ ਇੱਕ ਸਟਰਕਚਰ ਦਿਖਦਾ, ਕੌਨਸ਼ੀਅਸ ਸਟਰਕਚਰਡ, ਅਤੇ ਇੱਕ ਊਰਜਾ, ਐਨਰਜੀ ਇੱਕ ਸਟਰਕਚਰਡ ਮੈਨਰ ਦੇ ਵਿੱਚ। ਦੋ ਚੀਜ਼ਾਂ ਦੇ ਨਾਲ ਸੰਸਾਰ ਬਣਿਆ ਹੋਇਆ, ਅਤੇ ਇਹ ਸੰਸਾਰ 'ਤੇ ਇਕੱਠੀਆਂ ਸ਼ੁਰੂ ਹੁੰਦੀਆਂ। ਜਦੋਂ ਸੰਸਾਰ ਨਹੀਂ ਹੈਗਾ ਉਦੋਂ ਇਹ ਵੀ ਨਹੀਂ ਹੈਗੀਆਂ। ਸੋ ਸਾਨੂੰ ਤਾਂ ਕੋਈ ਕਨਫਿਊਜ਼ਨ ਨਹੀਂ ਹੈਗਾ, ਸਾਡੇ ਸਾਰਾ ਕੁਛ ਕਲੀਅਰ ਆ ਵੀਰ ਹਿੰਦੁਸਤਾਨੀ। ਅਤੇ ਪਲੀਜ਼ ਟਾਕ ਬਿਯੋਂਡ ਮਾਇਆ। ਬਿਯੋਂਡ ਮਾਇਆ ਆਈ ਡੋਂਟ ਟਾਕ ਹੇਅਰ ਯੈਟ, ਬਟ ਆਈ ਕੈਨ ਟੈਲ ਯੂ ਲਾਈਕ ਵਾਇਰ ਆਈ ਐਮ ਪੁਆਇੰਟਿੰਗ ਟੂਵਰਡਸ। ਜਿਹੜੀ ਗੱਲ ਆ ਅਸੀਂ ਕਰਦੇ ਹਾਂ ਉਹ ਉਸੇ ਦੀ ਕਰਦੇ ਹਾਂ। ਜਿਹੜਾ ਬਿਯੋਂਡ ਮਾਇਆ ਕੀ ਆ ਉਹਨੂੰ ਜਾਣ ਲੈਣਾ, ਉਹ ਕਥਿਆ ਜਾਣਾ, ਉਹਦਾ ਰਿਵੀਲ ਹੋ ਜਾਣਾ, ਉਹ ਰਿਵੀਲ ਹੋਇਆ ਗੁਰਮਤਿ। ਇਹ ਦ ਪ੍ਰਾਇਮਰੀ ਡਿਸਟਿੰਕਸ਼ਨ ਇਨ ਗੁਰਸਿੱਖੀ ਇਜ਼ ਦੈਟ ਜਿਹੜਾ ਪਹਿਲਾਂ ਅਨਆਇਡੈਂਟੀਫਾਈਡ, ਅਨਨੋਨ ਕਿਹਾ ਜਾਂਦਾ ਸੀ, ਕੰਪਲੀਟ ਮਿਸਟਰੀ ਕਿਹਾ ਜਾਂਦਾ ਸੀ, ਗੈਬ ਹੈ ਨਾ, ਸੀਕ੍ਰੇਟ, ਹਿਡਨ, ਉਹ ਰਿਵੀਲ ਹੋ ਗਿਆ ਵਾ, ਉਹ ਅਕਥ ਕਥਿਆ ਗਿਆ। ਸੋ ਹਾਊ ਟੂ ਅਟੇਨ ਅਕਾਲ ਪੁਰਖ ਨੇਮ? ਬਾਈ ਨੋਇੰਗ ਅਕਾਲ ਪੁਰਖ ਨੇਮ you can attain it, you can know it, or you don't know it, or you can have a bigger idea, or you can start with the knowing that what could be. So that name should be non-relative. So ਉਹ ਐਟਰੀਬਿਊਟਸ ਤੋਂ ਵੀ ਅੱਗੇ ਦੀ ਗੱਲ ਆ ਵੀ ਜਿੱਥੇ ਐਟਰੀਬਿਊਟ ਵੀ ਨਾ ਹੋਣ ਫਿਰ ਕੀ ਬਚਦਾ। ਉਹ ਆ ਅਤੇ ਉੱਥੇ ਲਾਓ, ਕੋਈ ਨਹੀਂ, ਟਰਾਈ ਕਰੋ, ਹੈਲਪ ਕਰ ਦਾਂਗੇ ਤੁਹਾਡੀ। ਇੱਥੇ ਮੈਂ ਅਜੇ ਉਹ ਚੀਜ਼ ਨੂੰ ਰਿਜ਼ਰਵ ਰੱਖਿਆ ਹੋਇਆ, ਕਿਉਂਕਿ ਇਹਦੇ ਸਮਾਰਟ ਐਸ ਬਹੁਤ ਆਉਂਦੇ ਆ। ਸੋ ਮੈਂ ਕਿਹਾ ਤਾਂ ਕੋਈ ਨਹੀਂ, ਉਹਨਾਂ ਨੂੰ ਜ਼ੋਰ ਲਾ ਲੈਣ ਦੀ ਆਪਾਂ ਪਹਿਲਾਂ। ਲੀਡ ਮੈਂ ਤੁਹਾਨੂੰ ਕਰ ਦਿੱਤਾ ਵੀ ਦੋ ਰਸਤੇ ਆ। ਵੈਨ ਯੂ ਡੋਂਟ ਨੋ ਤੇ ਡੋਂਟ ਸੈਟਲ ਫॉर ਲੈਸ। ਵਟ ਆਈ ਮੀਨ, ਤੁਸੀਂ ਕਹਿਣਾ ਵੀ ਮੈਂ ਤੈਨੂੰ ਪੁਕਾਰਿਆ ਮਿਲਣਾ ਚਾਹੁੰਦਾ ਵਾਂ, ਜਿਹੜਾ ਜੇ ਕੋਈ ਜਦੋਂ ਸਮਾਂ ਵੀ ਨਹੀਂ ਗਾ ਕੁਛ ਤਾਂ ਵੀ ਰਹਿੰਦਾ, ਅਤੇ ਜਿਹੜਾ ਜਦੋਂ ਸਭ ਕੁਛ ਹੁੰਦਾ ਤਾਂ ਵੀ ਇਹਨਾਂ ਤੋਂ ਇੰਡੀਪੈਂਡੈਂਟ ਆ, ਸਭ ਕੁਛ ਤੇ ਉਹਦੇ ਤੇਰੇ 'ਤੇ ਡਿਪੈਂਡੈਂਟ ਆ, ਪਰ ਤੂੰ ਕਿਸੇ 'ਤੇ ਡਿਪੈਂਡ ਨਹੀਂ ਹੈਗਾ। ਅਤੇ ਤੂੰ ਜਿਹੜਾ ਹਾਈ ਅਪ ਲੋ, ਜਿਸ ਡਾਇਮੈਂਸ਼ਨਸ, ਡਿਸਟੈਂਸ, ਆਲ ਦੀਸ ਫਿਨੋਮੀਨਲ ਵਰਲਡ, ਉਹ ਆਯਾਮ ਵੀ ਤੁਸੀਂ ਇੱਕ ਕਮਰੇ 'ਚ ਬੈਠੇ ਜੇ, ਉਹਦੀ ਉਸ ਚੀਜ਼ ਤੋਂ ਵੀ ਪਰੇ ਜਿਹੜੇ ਸੈਪਟੀਅਲ ਜਾਂ ਫਿਨੋਮੀਨਲ ਵਰਲਡ ਜਿਹੜੇ ਹੁੰਦੇ, ਪੈਰਾਡਾਈਮਸ ਤੋਂ ਬਾਹਰ, ਕਿਤੇ ਖੰਡ ਮੰਡਲ ਤੋਂ ਵੀ ਫਰੀ, ਆਜ਼ਾਦ, ਤੈਨੂੰ ਮੈਂ ਬੁਲਾ ਰਿਹਾ, ਤੈਨੂੰ ਮਿਲਣਾ ਚਾਹੁੰਦਾ। ਅਤੇ ਉਹ ਇੱਕ ਲੋਕਲ ਲੈਵਲ ਦਾ ਨਹੀਂ, ਇੱਕ ਲੋਕਲ ਲੈਵਲ 'ਤੇ ਤੁਸੀਂ ਹੁਣ ਆਇਆ ਵੀ ਜਿਹੜਾ
ਸਭ ਤੋਂ ਪਹਿਲਾਂ ਪਿੱਛੇ ਹੋਵੇ, ਕਿਉਂਕਿ ਲੋਕਲ ਲੈਵਲ 'ਤੇ ਤੁਸੀਂ ਸਪੇਸ 'ਚ ਚੱਲ ਜਾਓ, ਗਲੈਕਸੀ ਤੋਂ ਬਹੁਤ ਦੂਰ ਚੱਲ ਜਾਓ, ਬਹੁਤ ਫਾਸਟ ਰਾਕਟ ਆ ਗਿਆ ਆਪਣੇ ਕੋਲ, ਅਸੀਂ ਇੱਕ ਜਗ੍ਹਾ 'ਚ ਗਏ, ਦੂਰ ਦੂਰ ਤੱਕ ਸਾਨੂੰ ਬਿਲਕੁਲ ਐਮਟੀ ਸਪੇਸ ਦਿਖ ਰਹੀ ਹੈ। ਇਟ ਡਜ਼ਨਟ ਮੀਨ ਵੀ ਜੇ ਤੁਸੀਂ ਅੱਗੇ ਜਾਓਗੇ ਤਾਂ ਹੋਰ ਬਾਡੀਜ਼ ਨਹੀਂ ਆ ਜਾਣਗੇ। ਹੋ ਸਕਦਾ ਤੁਸੀਂ ਇਫ ਜੀ ਕੀਪ ਕੰਟੀਨਿਊਇੰਗ ਉੱਥੇ ਨਾ ਰੁਕੋ ਤੇ ਦੁਬਾਰਾ ਫਿਰ ਚੀਜ਼ਾਂ ਆਉਣੀਆਂ ਸ਼ੁਰੂ ਹੋ ਜਾਣ। ਵੀ ਆਰ ਟਾਕਿੰਗ ਅਬਾਊਟ ਲਾਈਕ ਲਿਟਰਲ ਪ੍ਰਿਮੋਡੀਅਲ ਬਿਫੋਰ ਐਨੀ ਬਿਗਨਿੰਗ। ਇਫ ਮਲਟੀਵਰਸ ਵੀ ਲੈ ਲਈਏ ਉਹਨਾਂ ਤੋਂ ਵੀ ਪਹਿਲਾਂ ਫਿਰ ਕੀ ਹੈ। ਅਤੇ ਇਹ ਸਟਾਰਟ ਆ। ਜਦ ਤੱਕ ਉਹ ਫੀਲਿੰਗ ਦੀ ਬਲੈਂਕ ਫਿਲ ਨਹੀਂ ਹੁੰਦੀ ਉਦੋਂ ਤੱਕ ਸਿੱਖ ਬਿਰਤੀ 'ਚ ਰਹੋ। ਕੀਪ ਲੁਕਿੰਗ, ਕੀ ਹੈਵਿੰਗ ਹੋਪ ਰੱਖਿਓ। ਮੈਂ ਤੁਹਾਨੂੰ ਗਰੰਟੀ ਦਿੰਦਾ ਦੇਰ ਇਜ਼ ਆਨਸਰ। ਅਤੇ ਓਮ ਨਹੀਂ ਹੈਗਾ ਬਾਈ ਰਿਹਾਨ, ਕੈਨ ਯੂ ਐਕਸਪਲੇਨ ਓਮ ਅਪ ਹੇਅਰ? ਓਮ, ਵਟ ਇਜ਼ ਓਮ? ਕੈਨ ਯੂ ਐਕਸਪਲੇਨ ਅਸ? ਯੂ ਨੋ ਰਿਹਾਨ, ਮੈਂ ਸਾਰੇ ਤਰ੍ਹਾਂ ਦੇ ਬੰਦੇ ਇਹਨਾਂ ਨੂੰ ਮੈਂ ਕਿਹਾ ਤੁਸੀਂ ਆਓ ਓਮ ਐਕਸਪਲੇਨ ਕਰੋ। ਇਹਨਾਂ ਨੇ ਹਰ ਤਰ੍ਹਾਂ ਦਾ ਓਮ ਐਕਸਪਲੇਨ ਕੀਤਾ। ਆਰਐਸ ਮਾਜੀ ਨੇ ਡਿਫਰੈਂਟ, ਸ਼ਿਵਾਇਟਸ ਨੇ ਡਿਫਰੈਂਟ, ਵੈਸ਼ਨਵ ਨੇ ਡਿਫਰੈਂਟ, ਸ਼ਾਕਤ ਨੇ ਡਿਫਰੈਂਟ ਦੈਨ ਵਿਦਿਨ ਦੇਅਰ। ਉਹ ਅਸੀਂ ਜਦੋਂ ਗੱਲ ਕੀਤੀ ਤੇ ਨਨ ਆਫ ਦੈਮ ਕੈਨ ਐਗਜ਼ਿਸਟ ਵਿਦਾਊਟ ਸਪੇਸ ਟਾਈਮ ਔਰ ਦਿਸ ਸਟਰਕਚਰਡ ਵਰਲਡ ਯੂਨੀਵਰਸ। ਫਿਰ ਉਹ ਕਹਿੰਦੇ ਵੀ ਜਾਂ ਲੌਜੀਕਲੀ ਰੈਸ਼ਨਲੀ ਇਹ ਨਹੀਂ ਐਗਜ਼ਿਸਟ ਕਰ ਸਕਦਾ ਸਾਡਾ ਓਮ, ਬਟ ਵੀ ਬਲੀਵ ਇਟਸ ਬਿਯੋਂਡ ਸਪੇਸ ਟਾਈਮ। ਇਹ ਬਲੀਵ ਬਿਯੋਂਡ ਸਪੇਸ ਟਾਈਮ ਦਾ ਆਈਡੀਆ ਸਿੱਖੀ ਤੋਂ ਆਇਆ ਸਾਰੇ ਧਰਮਾਂ 'ਚ। ਜਿਹੜਾ ਅੱਜ ਕੱਲ੍ਹ ਮੁਸਲਿਮ ਹੀ ਕਹਿੰਦੇ ਨਾ ਆਵਰ ਅੱਲਾ ਇਜ਼ ਇਟਰਨਲ ਬਿਯੋਂਡ ਸਪੇਸ ਟਾਈਮ, ਹਿੰਦੂ ਇਹ ਗੁਰਸਿੱਖੀ ਤੋਂ ਪਹਿਲਾਂ ਮੈਟਾਫਿਜ਼ੀਕਲ 'ਚ ਹੀ ਫਸਦੇ ਹੁੰਦੇ ਸੀ। ਭੌਤਿਕ ਸੰਸਾਰ ਇਹ ਧਰਤੀ, ਅਤੇ ਇੱਕ ਜਿਹੜਾ ਤੁਹਾਡੇ ਸੁਪਨਿਆਂ ਦਾ ਸੰਸਾਰ ਆ ਮੈਟਾਫਿਜ਼ੀਕਲ, ਉਹ ਦਿਖ ਨਹੀਂ ਰਿਹਾ, ਜਿਹਨੂੰ ਨਿਰਆਕਾਰ ਕਹਿੰਦੇ ਸੀਗੇ, ਫਾਰਮਲੈਸ। there is most of space is formless. This universe, most of it is formless. Even dark matter is technically formless. Waves are formless. Lot of things is formless. These people were only go to spiritual worlds, which are also part of this matrix. Suksham Maya da hissa ne. So, Mr. Rehan, your Om don't qualify. If it do, maybe I'm wrong. Come up, try. Maybe ਜਿਹੜੇ ਪਹਿਲਾਂ ਮੈਂ ਤੁਹਾਡੇ ਵੱਡੇ ਜਿਹੜੇ ਸਾਊਥ ਇੰਡੀਆ 'ਚ 25 ਸਾਲ ਗੁਰੂਕੁਲਾਂ ਸੰਸਥਾ ਪਰੰਪਰਾ ਦੇ ਵਿੱਚ ਸਟੱਡੀ ਕਰਦੇ ਆ, ਹੋਰ ਸਾਰੇ ਉਹਨਾਂ ਨੂੰ ਨਾ ਪਤਾ ਹੋਵੇ, ਤੁਹਾਨੂੰ ਜ਼ਿਆਦਾ ਪਤਾ ਹੋਵੇ। ਤੁਸੀਂ ਆ ਜਾਓ, ਤੁਸੀਂ ਸਾਨੂੰ ਦੱਸ ਦਿਓ ਜੀ ਓਮ ਕੀ ਹੁੰਦਾ, ਕੀ ਮੀਨਿੰਗ ਕਰੋਗੇ, ਕੀ ਹੈ। ਅਤੇ ਓਮ ਨੂੰ ਜੋ ਮਰਜ਼ੀ ਕਹਿ ਦਿਓ, ਇਹਨੂੰ ਤੁਸੀਂ ਸਾਊਂਡ ਕਹਿ ਦੋਗੇ, ਨਾਦ ਕਹਿ ਦੋਗੇ, ਤ੍ਰਿਦੇਵ ਕਹਿ ਦੋਗੇ, ਤ੍ਰੈਗੁਣ ਕਹਿ ਦੋਗੇ, ਵੱਧ ਤੋਂ ਵੱਧ ਤੁਸੀਂ ਵੀ ਕੌਨਸ਼ੀਅਸਨੈਸ ਕਹਿ ਦੋਗੇ। ਹੋਰ ਕੀ ਕਹਿ ਦੋਗੇ? ਹੋਰ ਇਹਦੇ ਕੁਛ ਕਰ ਨਹੀਂ ਸਕਦੇ ਤੁਸੀਂ। ਇਹ 3 ਤੋਂ ਬਣਦਾ, ਵੈਸੇ 3 ਐਲੀਮੈਂਟ ਆਉਂਦੇ ਆ ਇਹ 'ਚ। ਇਹ ਤਾਂ ਤੁਹਾਡਾ ਵੈਸੇ ਓਮ ਮੈਂ ਤੁਹਾਨੂੰ ਦੱਸ ਦੇਣਾ, ਓਰੀਜਨਲੀ ਇਹ ਭੌਤਿਕ ਸੰਸਾਰ ਦਾ ਸਿੰਬਲ ਆ। ਮੈਟਰ ਜਿਹੜਾ ਬਣ ਰਿਹਾ, ਸਸਟੇਨ ਕਰ ਰਿਹਾ, ਖਤਮ ਹੋ ਰਿਹਾ। ਸੋ ਜੋ ਮਰਜ਼ੀ ਕਰ ਦਿਓ ਤੁਸੀਂ। ਨਾਦ ਹੁਣ ਬਣਾ ਤਾਂ ਵੀ ਨਾਦ ਓਕੇ। ਸੋ ਹਾਂਜੀ, ਕੀ ਹੋਇਆ? AI ਵਾਲਪੇਪਰ ਇਹ ਕੀ ਚੱਲ ਪਿਆ? ਓਕੇ ਫੋਨ 'ਤੇ। ਸੋ ਭਾਅ ਜੀ ਜੋ ਸਿੱਖੀ ਜੀ, ਬਿਲਕੁਲ ਭਾਅ ਜੀ, ਬਿਯੋਂਡ ਸਪੇਸ ਟਾਈਮ ਕਿੱਦਾਂ ਹੋ ਗਿਆ? ਓਮ ਬਿਲਕੁਲ ਹੋ ਗਈ ਗੱਲ ਭਾਈ। ਹਾਊ ਲੌਂਗ ਹੈਵ ਯੂ ਬੀਨ ਇਨ ਦਿਸ ਪਾਥ? ਹਾਊ ਡਿਡ ਇਟ ਚੇਂਜ ਯੂਅਰ ਲਾਈਫ? ਚੇਂਜ ਲਾਈਫ ਦਾ ਤਾਂ ਮੈਂ ਤੁਹਾਨੂੰ ਦੱਸ ਦਿੱਤਾ ਸੀ ਲਾਸਟ ਰੂਮ 'ਚ। ਮੇਰਾ ਵੈਰੀ ਅਰਲੀ 20s ਦੇ ਵਿੱਚ ਮਾਈ ਜਰਨੀ ਵਾਸ ਡਨ। ਮੈਂ ਬਹੁਤਾ ਕੋਈ ਐਫਰਟ ਨਹੀਂ ਮੇਕ ਕੀਤੇ, ਬਟ ਫਰੋਮ
ਉਹ ਮੈਨੂੰ I know why it happens like so quick for me later, but eventually ਜਦੋਂ I get answers, but from childhood ਮੈਂ ਇੱਦਾਂ ਦਾ observer ਜਿਵੇਂ like I was different ਹੈ ਨਾ, so but yeah ਮੈਨੂੰ ਕੋਈ ਇਹਦੇ ਲਈ ਕੋਈ ਸਟੱਡੀ ਜਾਂ ਮੈਂ ਫਿਗਰ ਆਊਟ ਤਾਂ ਨਹੀਂ ਕਰ ਪਾਇਆ, ਬਟ ਲਾਈਕ ਇਟ ਜਸਟ ਬਲੈਸਿੰਗ। ਸੋ ਓਕੇ, ਹਿੰਦੁਸਤਾਨੀ ਕਹਿੰਦਾ ਗਿਵ ਮੀ ਵਨ ਰੈਫਰੈਂਸ ਆਫ ਵਾਟ ਹਿੰਦੁਸਤਾਨੀ ਕਮ ਅਪ। ਕੀ ਕਹਿਣਾ ਚਾਹ ਰਿਹਾ ਤੂੰ ਵੀਰ ਹਿੰਦੂ ਤਵੀ ਜੀ? ਲਾਈਕ ਮੈਂ ਤੁਹਾਨੂੰ ਜਿਹੜੀਆਂ ਗੱਲਾਂ ਕਹੀਆਂ ਉਹ ਝੂਠ ਨੇ ਗਈਆਂ ਤੇ ਡਿਬੰਕ ਕਰ ਦਿਓ ਮੈਨੂੰ ਉੱਤੇ ਆ ਕੇ, ਕਿਸੇ ਦੀ ਬਾਰੋ ਕਰ ਦਿਓ ਆਈਡੀ ਜੇ ਤੁਹਾਡੇ ਕੋਲ ਨਹੀਂ ਹੈਗੀ ਐਕਸੈਸ। ਆਪਣੇ ਫਰੈਂਡ ਦੀ ਇੰਨੇ ਇੱਥੇ ਸੰਗੀ ਫਿਰਦੇ ਆ ਹਿੰਦੁਸਤਾਨੀ ਹਿੰਦੂ ਨੈਸ਼ਨਲਿਸਟ, ਕਿਸੇ ਕੋ ਬਾਰੋ ਕਰ ਲਓ ਯਾਰ ਹਿੰਦੂ ਤਵੀ। ਹੈਂ ਤੁਸੀਂ ਤੇ ਆਈਟੀ ਦੇ ਮਾਹਰ ਜੇ, ਇੱਕ ਬੰਦੇ ਕੋਲ 50 100 ਆਈਡੀਆਂ ਇੱਥੇ ਤੁਹਾਡਿਆਂ ਕੋਲ। ਆ ਜਾਓ ਉੱਤੇ, ਮਤਲਬ ਕੀ ਚਾਹੀਦਾ ਰੈਫਰੈਂਸ ਤੁਹਾਨੂੰ? ਕੀ ਹੈ ਮੈਂ ਜਿਹੜੀਆਂ ਗੱਲਾਂ ਕੀਤੀਆਂ ਉਹ ਲਾਈਕ ਦੇ ਡੋਂਟ ਮੇਕ ਸੈਂਸ। ਮੈਨੂੰ ਰੈਫਰੈਂਸ ਦੀ ਕੀ ਲੋੜ ਹੈ ਜਦੋਂ ਮੈਂ ਐਕਸਪਲੇਨ ਕਰ ਰਿਹਾ ਤੁਹਾਨੂੰ ਗੱਲ, ਅਤੇ ਜੇ ਤੁਸੀਂ ਕਹਿੰਦੇ ਨਹੀਂ ਇਹ ਨਹੀਂ ਕੁਛ ਹੋਰ ਆ, ਕਮ ਅਪ ਟਰਾਈ ਟੂ ਐਕਸਪਲੇਨ ਇਟ, ਸਟੈਬਲਿਸ਼ ਇਟ। ਇੱਥੇ ਆਪਾਂ ਵਾਈਟ ਬੋਰਡ ਖੋਲ੍ਹ ਲੈਂਦੇ ਹਾਂ ਔਨਲਾਈਨ, ਉਹਦਾ ਲਿੰਕ ਪਾ ਦਿੰਦੇ ਹਾਂ, ਸਾਰੇ ਉਹਨੂੰ ਦੇਖਦੇ ਰਹਿੰਦੇ ਹਾਂ, ਨਾਲ ਦੀ ਨਾਲ ਗੱਲ ਕਰੀ ਜਾਂਦੇ ਹਾਂ। ਸੋ ਇੱਦਾਂ ਥੋੜ੍ਹੀ ਗੱਲ ਹੁੰਦੀ ਆ ਜਿਵੇਂ ਤੁਸੀਂ ਕਰ ਰਹੇ ਜੇ। ਸੋ ਔਰ ਮੈਂ ਇੱਥੇ ਐਨੀ ਟਾਈਪ ਆਫ ਕੌਨਸ਼ੀਅਸਨੈਸ ਲਿਖਿਆ। ਵੈਸੇ ਤਾਂ ਤੂੰ ਮੈਨੂੰ ਪਤਾ ਵਾ ਬਾਹਮਣਾਂ ਦੇ ਮਖੌਲ ਬਣਾਉਣ ਲਈ ਆਈਡੀ ਬਣਾਈ ਹੋਈ ਹੈ, ਪਰ ਹੁਣ ਮੈਂ ਵੀ ਤੇਰਾ ਬਾਹਮਣ ਹੀ ਟਰੀਟ ਕਰਨਾ। ਠੀਕ ਹੈ, ਪਰ ਯਾਰ ਪਤਾ ਕੀ ਆ, ਬਾਹਮਣ ਕਹਿਣਗੇ ਆਪਣੇ ਬੰਦਿਆਂ ਨੂੰ ਬਣਾ ਕੇ ਬਿਠਾ ਕੇ ਬੈਠਾ। ਮੈਂ ਚਾਹੁੰਦਾ ਅਸਲੀ ਬਾਹਮਣ ਆਉਣ ਇੱਥੇ, ਅਸਲੀ ਉੱਚ ਕੋਟੀ ਵਾਲੇ ਬ੍ਰਾਹਮਣ। ਚਲੋ ਆਪਾਂ ਛੋਟਾ ਰੱਖਣਾ ਰੂਮ, ਜੇ ਆਪਣੇ ਆਪ ਲੰਮਾ ਚੱਲ ਗਿਆ ਤਾਂ ਠੀਕ ਹੈ, ਨਹੀਂ ਤਾਂ ਟਰਾਈ ਨਹੀਂ ਕਰਨੀ। ਮੈਂ ਮਿਊਟ 'ਤੇ ਬੋਲੀ ਜਾਂਦਾ ਸੀਗਾ। there is so much illusion in this 3D. 3D is still simple. 2D is much multi-layer. 2D is formless Maya. That's much more complex. 3D ਦੇ ਹੁਣ ਸਪੋਜ਼ ਕਰੋ ਤੁਸੀਂ ਛੋਟੇ ਜਿਹੇ ਪਿੰਡ 'ਚ ਰਹਿੰਦੇ ਜੇ, ਘਰ 'ਚ ਰਹਿੰਦੇ ਜੇ। ਮੇਰੇ ਖਿਆਲ ਤੁਸੀਂ 15-20 ਸਾਲ ਦੀ ਉਮਰ 'ਚ ਬਿਨਾਂ ਲਾਈਟ ਤੋਂ ਆਪਣੇ ਘਰ 'ਚ ਵਾਕ ਅਰਾਊਂਡ ਕਰ ਸਕਦੇ। ਯੂ ਨੋ ਕਿੰਨੀ ਦੂਰ 'ਤੇ ਕਿਹੜੀ ਕੰਧ ਆ, ਕਿੱਥੇ ਕੀ ਆ, ਕਿੱਥੇ ਡੈਮੇਜ ਆ, ਕਿੱਥੇ ਕੀ ਆ ਨਾ। ਯੂ ਕੈਨ ਨੋ ਲੋਟ ਆਫ ਅਬਾਊਟ। ਜਿਹੜਾ ਤੁਹਾਡਾ 2 ਡਾਇਮੈਂਸ਼ਨਲ ਵਰਲਡ ਆ ਨਾ, ਉਹਦੀਆਂ ਤਾਂ ਲੇਅਰਸ ਖੁੱਲ੍ਹਦੀਆਂ ਜਾ ਰਹੀਆਂ, ਪਿੱਛੇ ਲੇਅਰ ਮਲਟੀ ਲੇਅਰ ਆ, ਵੈਰੀ ਕੰਪਲੈਕਸ। 2D is basically formless world. Like if you don't have third coordinate, ਜਿਹੜੀ ਤੁਸੀਂ 3D ਲਈ 3 coordinate ਬਣਾਉਂਦੇ X Y Z, if you don't have a Z to illustrate 2D, ਤੁਸੀਂ ਇੱਕ ਲਾਈਨ ਲਗਾ ਦੋਗੇ ਪੇਪਰ 'ਤੇ, ਪਰ ਉਹਦਾ ਵੀ ਥੋੜ੍ਹਾ ਜਿਹਾ Z ਹੋਊਗਾ, ਕੁਛ ਮਾਈਕਰੋ ਮਿਲੀਮੀਟਰ ਜਾਂ ਵਟ ਐਵਰ, ਮਾਈਕਰੋਮੀਟਰ ਨੈਨੋਮੀਟਰ ਸਮਥਿੰਗ ਹੈ ਨਾ। ਬਟ ਇਨ
ਰਿਐਲਿਟੀ ਉਹਦਾ Z ਕੋਆਰਡੀਨੇਟ ਹੈ ਨਹੀਂ, ਐਗਜ਼ਿਸਟ ਨਹੀਂ ਕਰਦਾ, ਉਹ ਇਨਵਿਜ਼ੀਬਲ ਆ, ਫਾਰਮਲੈਸ ਆ, ਬਟ ਉਹ 'ਚ ਲੈਂਥ ਤੇ ਵਿਡਥ ਹੈਗੀ ਹੈ, ਪਰ ਤੁਸੀਂ ਨਹੀਂ ਦੇਖ ਸਕਦੇ ਕਿਉਂਕਿ ਅਸੀਂ 3D ਦੇਖ ਸਕਦੇ ਹਾਂ। ਸਾਡੇ ਥਾਟ ਵੀ 3D ਰੂਪ ਦੇ ਵਿੱਚ ਹੀ ਸਾਨੂੰ ਪ੍ਰੈਜੈਂਟ ਹੁੰਦੇ ਆ, ਕਲਰਸ, ਡਾਰਕ, ਲਾਈਟ, ਈਵਨ ਡਰੀਮਸ। ਤੁਹਾਡੇ ਫੋਨ ਦਾ ਸਿਗਨਲ 2D ਤੁਹਾਨੂੰ ਦਿਖ ਨਹੀਂ ਰਿਹਾ, ਬਟ ਯੂ ਨੋ ਇਟਸ ਕਮਿੰਗ, ਤੁਹਾਡਾ ਫੋਨ ਰਿਸੀਵ ਕਰਕੇ ਡਿਕੋਡ ਕਰ ਰਿਹਾ, ਵੇਵਸ 2D 2 ਡਾਇਮੈਂਸ਼ਨਲ ਵਰਲਡ 'ਚ ਐਗਜ਼ਿਸਟ ਕਰਦੀਆਂ। ਤੇ ਸੈਟ ਕੀਤਾ ਸੀਗਾ ਇਹ 'ਚ ਐਂਡਰੋਇਡ 10 ਆ, ਅਤੇ ਬਾਰ 2 ਵਾਰੀ ਕਰੈਸ਼ ਹੋ ਗਿਆ। ਓਕੇ, ਸੋ ਦੇਰ ਇਜ਼ ਸੋ ਮਚ। ਓਕੇ, ਸੋ ਅਬਾਊਟ maneuver through 2D now. We can go through, but what I'm talking about, that ਉਹ 2 ਡਾਇਮੈਂਸ਼ਨਲ 'ਚ ਵੀ ਨਹੀਂ ਹੈਗਾ, ਇਹ ਵੀ ਮਾਇਆ ਹੀ ਹੈ। ਅੱਛਾ, ਬਟ ਤੁਹਾਡਾ ਮਾਈਂਡ 2 ਡਾਇਮੈਂਸ਼ਨ 'ਚ ਜਾ ਸਕਦਾ। 2 ਡਾਇਮੈਂਸ਼ਨ ਨੂੰ ਜਦੋਂ ਤੁਸੀਂ ਅਬਜ਼ਰਵ ਕਰੋਗੇ ਅਤੇ ਉਹਨੂੰ ਉਹ ਪ੍ਰੋਜੈਕਟ ਐਜ 3D ਕਰ ਦੂਗਾ। ਉਹ 2 ਡਾਇਮੈਂਸ਼ਨਲ ਦੇ ਵਿੱਚੋਂ ਹੀ ਜਿਹੜੇ ਡਿਫਰੈਂਟ ਆਕਾਰ ਬਣਦੇ ਆ ਉਹਦੇ ਵਿੱਚੋਂ ਬਣ ਰਹੇ ਆ, ਹੈ ਨਾ। ਇਹ ਮਿਡਲ ਆ ਲੇਅਰ, ਅਤੇ ਅਸੀਂ ਹੁਣ ਅਸੀਂ ਕਰ ਲੈਂਦੇ ਹਾਂ। ਦੇਖੋ, ਤੁਸੀਂ ਜੇ ਕੋਈ ਸਿਗਨਲ ਚੈੱਕ ਕਰਨਾ ਕਿੱਦਾਂ ਜਾ ਰਿਹਾ, ਈਵਨ ਇਲੈਕਟ੍ਰੀਸਿਟੀ ਆ ਤੁਹਾਡੀ ਕਾਪਰ ਵਾਇਰ 'ਚ ਜਾ ਰਹੀ ਆ, ਸੋ ਵਟ ਯੂ ਡੂ, ਤੁਹਾਡੇ ਕੋਲ 2-3 ਤਰੀਕੇ ਆ। ਜਾਂ ਤੁਸੀਂ ਉੱਤੇ ਇੱਕ ਛੋਟਾ ਜਿਹਾ ਬਲਬ ਲਗਾਓਗੇ, ਬਲਬ ਜਲ ਰਿਹਾ, ਜੇ ਉਹ ਸਿਗਨਲ ਆ ਤਾਂ ਬਲਬ ਕਿੱਦਾਂ ਫਲਿੱਕਰ ਕਰ ਰਿਹਾ, ਰੁਕ ਰਿਹਾ। ਜਿਵੇਂ ਤੁਹਾਨੂੰ ਪਤਾ ਸਿਗਨਲ ਹੁੰਦੇ ਆ ਵੀ ਹਾਊ ਮੈਨੀ ਟਾਈਮ ਇਹ ਬਲਿੰਕ ਕਰਦਾ, ਕਿੰਨੀ ਸਪੀਡ 'ਤੇ ਸਾਨੂੰ ਪਤਾ ਲੱਗ ਜਾਂਦਾ ਐਰਰ ਕੀ ਆ। ਜਾਂ ਤੁਸੀਂ ਇੱਕ ਛੋਟਾ ਜਿਹਾ ਉੱਤੇ ਬਰਜ਼ਰ ਲਾ ਦੋਗੇ, ਹੈ ਨਾ, ਉਹ ਬੀਪ ਕਰੂਗਾ, ਉਹਦੇ ਤੋਂ ਪਤਾ ਲੱਗ ਜੂਗਾ ਸਿਗਨਲ ਜਾ ਰਿਹਾ, ਕੀ ਜਾ ਰਿਹਾ, ਜਿਵੇਂ ਤੁਹਾਡੀ ਆਡੀਓ ਆ ਰਹੀ ਆ, ਹੈ ਨਾ। ਹੁਣ ਜੇ ਤੁਸੀਂ ਹੋਰ ਉਹਨੂੰ ਇਲਿਸਟ੍ਰੇਟ ਕਰਨਾ ਤਾਂ ਤੁਸੀਂ ਔਸਲੋਸਕੋਪ 'ਚ ਉਹ ਲਾ ਦੋਗੇ। ਔਸਲੋਸਕੋਪ ਵੇਵ ਫਾਰਮ ਬਣਾ ਕੇ ਦਿਖਾ ਦੂਗਾ, ਉਹਦੀ ਵੇਵ ਫਾਰਮ ਬਣਾਊਗਾ, ਉਹ 'ਚ 2 ਕੋਆਰਡੀਨੇਟ ਹੋਣਗੇ 2D ਨੂੰ ਸਿਗਨਲ ਨੂੰ ਦੱਸਣ ਲਈ, XY। ਇੱਕ ਜਿਹੜਾ ਕੋਆਰਡੀਨੇਟ ਉਹ ਟਾਈਮ ਹੋਊਗਾ, ਹਮੇਸ਼ਾ ਟਾਈਮ 'ਚ ਹੁੰਦਾ 2D। ਥੱਲੇ ਤੁਹਾਨੂੰ ਟਾਈਮ ਲਿਖਣਾ ਪੈਣਾ, ਵੇਵ ਡਰੋ ਕਰਨੀ ਪੈਣੀ ਆ, ਉੱਪਰ ਜਾਰੀ ਥੱਲੇ ਉਹ 'ਚ ਫਲਕਚੁਏਸ਼ਨ ਹੋਣੀ ਆ, ਵਾਈਬ੍ਰੇਸ਼ਨ ਹੋਣੀ ਆ, ਅਤੇ ਇੱਕ ਲੀਨੀਅਰ ਮੂਵਮੈਂਟ ਹੋਣੀ ਆ ਉਹਦੇ ਵਿੱਚ। ਸੋ ਉਹਨੂੰ 2D ਨੂੰ ਦੇਖਣ ਲਈ ਤੁਹਾਨੂੰ ਉਹਨੂੰ 3D ਆਸਪੈਕਟ ਦੇ ਵਿੱਚ ਜਾਂ ਇੱਕ ਪਿਕਚਰ ਡਾਇਗਰਾਮ 'ਚ ਦੇਖਣਾ ਪੈਣਾ, ਇਲਿਸਟ੍ਰੇਟ ਹੋਣਾ ਪੈਣਾ, ਜਾਂ ਕਿਸੇ ਨੂੰ ਵੀ ਕਰਨਾ ਪੈਣਾ। ਜਿਵੇਂ ਮੈਂ 2D ਬਣਾਉਣਾ ਤਾਂ ਮੈਨੂੰ ਇੱਕ ਲਾਈਨ ਖਿੱਚਣੀ ਪੈਣੀ ਹੈ, ਇੱਕ ਉਹ ਲਾਈਨ ਦੀ ਡੈਪਥ ਹੋਊਗੀ, ਬਟ ਉੱਦਾਂ ਇਲਿਸਟ੍ਰੇਟ ਨਹੀਂ ਕਰ ਸਕਦੇ। ਸੋ ਪਰ ਅਸੀਂ 2D 'ਚ ਕਰਨਾ ਕੀ ਹੈ, ਜਾ ਕੇ ਉਹ ਸੈਰ ਸੂਰ ਕਰਨ ਚੱਲ ਜਾਓ। ਲਾਈਕ ਸਾਨੂੰ ਜਿਹੜੇ ਡਿਮੈਂਸ਼ਨ 'ਚ ਪਾਇਆ ਫਿਲਹਾਲ ਅਸੀਂ ਇੱਥੇ ਰਹੀਏ, ਅਤੇ ਜਦੋਂ ਸਾਨੂੰ 2D 'ਚ ਸਾਰਿਆਂ ਨੂੰ ਅਸੀਂ ਪਹੁੰਚ ਗਏ, ਮੇ ਬੀ ਫਿਊਚਰ ਜੇ ਅਸੀਂ ਸਰਵਾਈਵ ਕਰਦੇ ਰਹੇ, ਹਿਊਮਨ ਕਾਇੰਡ ਐਕਸਟਿੰਕਟ ਨਹੀਂ ਹੋ ਗਈ, ਅਤੇ ਉਦੋਂ ਦੀ ਗੱਲ ਆ। ਅਸੀਂ 2D 'ਚ ਜਾ ਕੇ ਬੰਦਾ ਟਰੈਪ ਹੋ ਜਾਂਦਾ ਮੋਸਟਲੀ, ਅਨਲੈਸ ਤੁਸੀਂ ਉਸ ਤੋਂ ਵੀ ਫਰੀ ਜਿਹੜੀ ਹੁੱਕ ਆ ਉਹਦੇ ਨਾਲ ਜੁੜ ਚੁੱਕੇ ਜੇ, ਫਿਰ ਤੁਹਾਨੂੰ ਤੁਸੀਂ ਆਪਣਾ ਇੱਕ ਹੱਥ ਟਾਈ ਕੀਤਾ ਹੋਇਆ, ਤੁਸੀਂ ਕਿਤੇ ਹੈਗੇ ਜੇ, ਤੁਸੀਂ ਜਿਵੇਂ ਸੇਫਟੀ ਰੋਪ ਨਹੀਂ ਹੁੰਦੀ, ਤੁਸੀਂ ਡਿੱਗ ਕੇ ਟਾਈ ਫਸਦੇ ਨਹੀਂ ਕਿਤੇ ਪਹਾੜ 'ਚ, ਫਿਰ ਤੇ 2D 'ਚ। ਜੇ ਉਸ ਤੋਂ ਬਿਨਾਂ ਲੋਕ ਜਿਹੜੇ 2D 'ਚ ਸਪਿਰਿਚੁਅਲ ਵਰਲਡ 'ਚ ਘੁੰਮਣ ਚੱਲ ਜਾਂਦੇ ਆ, ਉਹਦੇ ਟਰੈਪ ਉਹ ਫਸ ਜਾਂਦੇ ਆ, ਫਿਰ ਬੜੀ ਬੁਰੀ ਤਰ੍ਹਾਂ ਫਸ ਜਾਂਦੇ ਆ। ਦੇਖੋ ਲੋਕ ਕੋਈ ਕੌਨਸ਼ੀਅਸਨੈਸ, ਕੋਈ ਇਹ ਕਿੰਨੇ ਓਬਸੈਸਿਵ ਨੇਗੇ, ਜਨੂਨੀ ਲੋਕ ਨੇ, ਇਹਨਾਂ ਦੀ ਗੱਲ 'ਚ ਕੋਈ ਸੈਂਸ ਨਹੀਂ ਬਣਦੀ। ਜਾਂ ਮੁਸਲਮਾਨ ਲੋਕ ਨੇਗੇ, ਕ੍ਰਿਸਚਨ ਨੇਗੇ, ਇਹ ਸਾਰੇ 2 ਡਾਇਮੈਂਸ਼ਨਲ ਸਪਿਰਿਚੁਅਲ ਵਰਲਡ 'ਚ ਫਸੇ ਹੋਏ ਨੇਗੇ। ਇਹ ਇੰਨੇ ਜ਼ਿਆਦਾ ਟਰੈਪ ਹੋ ਗਏ ਨੇਗੇ, ਓਬਸੈਸਿਵ ਹੋ ਗਏ ਨੇ ਜਨੂਨੀ, ਹੈ ਨਾ। ਅਤੇ ਇਹਨਾਂ ਦੀ ਕੀ ਚੀਜ਼ ਡਿਬੰਕ ਵੀ ਹੋ ਜਾਂਦੀ ਹੈ, ਤਾਂ ਵੀ ਉਸ 'ਚੋਂ ਨਿਕਲ ਨਹੀਂ ਪਾਉਂਦੇ।
ਕਿਉਂਕਿ ਇਹ ਸਾਰੇ ਮੈਂਟਲ ਵਰਲਡ ਨੇ ਜਿੰਨਾ ਚ ਫਸ ਚੁੱਕੇ ਨੇ। ਈਵਨ ਆ ਜਿਹੜੀ ਡਿਫਰੈਂਟ ਸਕਾਈਜ਼ ਪੈਰਾਡਾਈਮਸ ਡਾਇਮੈਂਸ਼ਨਸ ਨੇਗੀਆਂ ਜਿਹੜੀਆਂ, ਇਹ ਵੀ 2 ਡਾਇਮੈਂਸ਼ਨਲ 'ਚ ਐਗਜ਼ਿਸਟ। ਬਾਕੀ ਜਿੰਨੀਆਂ ਵੀ ਡਾਇਮੈਂਸ਼ਨਸ ਆ ਨਾ ਉਹ ਐਕਚੁਅਲੀ ਸਾਰੀਆਂ 2 ਡਾਇਮੈਂਸ਼ਨ 'ਚ ਐਗਜ਼ਿਸਟ ਕਰਦੀਆਂ। ਸਾਡੀ ਜਿਹੜੀ 3 ਡਾਇਮੈਂਸ਼ਨਲ ਹੈ ਨਾ, ਇਸ ਤੋਂ ਇਲਾਵਾ ਲੋਕੀ ਕਹਿੰਦੇ 11 ਡਾਇਮੈਂਸ਼ਨ ਇਨ ਦਿਸ ਮੈਨੀ ਡਾਇਮੈਂਸ਼ਨਸ, ਦੇ ਆਰ ਨਾਟ ਲਾਈਕ ਸੈਪਰੇਟ, ਦੇ ਆਲ ਐਗਜ਼ਿਸਟ ਵਿਦ ਇਨ ਦ 2 ਡਾਇਮੈਂਸ਼ਨਲ ਵਰਲਡ। ਵੈਨ ਆਈ ਸੈਡ ਇਟਸ ਮਲਟੀ ਲੇਅਰ, ਸੋ ਇਟ ਹੈਵ so many layers, it can create many number of layers, ਸੋ ਉਹ ਸਾਰੀਆਂ ਉਹਦੇ ਵਿੱਚ ਹੀ ਐਗਜ਼ਿਸਟ ਕਰਦੀਆਂ। ਕੋਈ ਮੈਟਾਫਿਜ਼ੀਕਲ ਵਰਲਡ ਆ ਸਾਡੇ ਲਈ ਜਿੱਥੇ ਅਸੀਂ ਕਰ ਰਹੇ ਹਾਂ ਐਗਜ਼ਿਸਟ। ਸੋ yeah, that's fine, don't settle there. Look, I had many experience before, but I never feel like ਇੱਥੇ something is there so I can rest there, settle there. ਮੈਨੂੰ ਲੱਗਾ ਵੀ it's enjoyable, it's nice। ਜਿਵੇਂ ਤੁਸੀਂ ਗਾਰਡਨ 'ਚ ਜਾਂਦੇ ਉੱਥੇ ਰਹਿਣ ਨਹੀਂ ਲੱਗ ਪੈਂਦੇ, ਘਰ ਨਹੀਂ ਪਾਉਂਦੇ, ਗਾਰਡਨ ਘੁੰਮ ਫਿਰ ਕੇ ਆ ਜਾਂਦੇ ਹੈ ਨਾ ਇੰਜੋਏ ਕਰਕੇ। ਅਤੇ ਕਈ ਵਾਰੀ ਉਹ ਸਕੇਰੀ ਵੀ ਹੁੰਦੇ। ਹੁਣ ਕਈ ਲੋਕ ਆ ਹੈਲੋਵੀਨ ਆ ਰਹੀ ਆ ਅਤੇ ਉਹ ਸਪੂਕੀ ਹਾਊਸ ਦੇਖਣ ਜਾਂਦੇ ਨੇ, ਡਰਨ ਜਾਂਦੇ ਨੇ, ਸੋ ਇੱਦਾਂ ਦਾ ਵਾ ਨਾ ਉੱਥੇ ਕੋਈ ਰਹਿੰਦਾ ਹੈ। ਸੋ ਯਾ ਹੋਪ ਫॉर ਫਰਦਰ ਈਵਨ ਫਰੀ ਆਫ ਦੈਟ, ਉਹ ਉੱਥੇ ਜੁੜਨਾ ਆਪਾਂ। ਇਹ ਗੁਰਸਿੱਖੀ 'ਚ ਇਹ ਆਪਸ਼ਨ ਆ ਕਰ ਜਿਹੜੀ ਜਿੱਥੇ ਗੁਰ ਸੱਤ ਦਾ ਗੁਰ ਇਟਰਨਲ ਦਾ ਭੇਦ ਮਿਸਟਰੀ ਸੀਕਰੇਟ ਰਿਵੀਲ ਹੋ ਗਿਆ, ਐਕਸਪੋਜ਼ ਕਰਤਾ ਉਹਨੇ ਆਪਣੇ ਆਪ ਨੂੰ, ਜਿਹੜਾ ਨਾ 2 ਡਾਇਮੈਂਸ਼ਨਲ 'ਚ ਨਾ 3 ਡਾਇਮੈਂਸ਼ਨਲ 'ਚ। 3 ਡਾਇਮੈਂਸ਼ਨਲ ਪਲੱਸ ਟਾਈਮ, 2 ਡਾਇਮੈਂਸ਼ਨਲ ਪਲੱਸ ਟਾਈਮ। ਟੂਡੀ ਜੀ ਸਪੇਸ ਰਹਿੰਦੀ ਹੈ ਨਾ, ਸਪੇਸ ਰਹਿੰਦੀ ਹੈ, ਟਾਈਮ ਵੀ ਰਹਿੰਦਾ, ਮੂਵਮੈਂਟ ਹੈਗੀ ਉਹ 'ਚ। ਸੋ ਕਿ ਚਲੋ ਕੁਛ ਹੋਰ ਗੱਲ ਕਰਨੀ ਪੁੱਛਣਾ ਤੇ ਲਿਖ ਦਿਓ ਥੱਲੇ, ਨਹੀਂ ਤੇ ਫਿਰ ਆਪਾਂ ਵਧਾ ਦਿੰਦੇ ਹਾਂ ਰੂਮ। ਪੰਜਾਬ everyone is talking about we are going to 3D now. I know 3D 4D 11D even more D. When you go in a counting na number च जाओगे, you cannot stop at 11, like this is the maya। एक ही कर दिया उत्थे तुसी, you cannot say there is only 11D, then if you it's how you see thing है ना, perspective। ਜੇ ਇੱਦਾਂ ਦੇਖਣ ਲੱਗੋਗੇ ਤੇ 11,000 D ਵੀ ਹੋਊਗੀ, 11 ਬਿਲੀਅਨਥ ਵੀ ਹੋਊਗੀ, ਗੂਗਲ ਪੈਕਸਲ ਵੀ ਹੋਊਗੀ 11th, ਹੈ ਨਾ, ਉਹ ਚੱਲਦੀ ਜਾਣੀ। ਬਟ ਇਹ ਸਾਰੀਆਂ ਐਕਚੁਅਲੀ 2 ਡਾਇਮੈਂਸ਼ਨਲ 'ਚ ਐਗਜ਼ਿਸਟ ਕਰਦੀਆਂ, ਉਸ ਦੀਆਂ ਡਿਫਰੈਂਟ ਲੇਅਰਸ ਨੇ। ਕਿਉਂਕਿ no matter how what kind of dimensions you think, it will be septial, ਉਹ ਸਪੇਸ਼ੀਅਲ ਹੋਊਗੀ, ਉਹ ਫਿਨੋਮੀਨਲ ਹੋਊਗੀ, ਜੋ ਫਿਨੋਮੀਨਾ ਤਾਂ ਹੋਊਗਾ ਹੀ ਹੋਊਗਾ। ਤੇ ਸਾਡੇ ਲਈ ਉਹ ਫਾਰਮਲੈਸ ਨੇ, ਮਤਲਬ 2 ਡਾਇਮੈਂਸ਼ਨਲ ਨੇ, ਅਤੇ ਉਹਨਾਂ ਲਈ
ਜੇ ਕੋਈ ਉੱਥੇ ਰਹਿੰਦਾ ਉਹਨਾਂ ਲਈ ਉਹ 3D ਹੈ, ਤਾਂ ਉਹਨਾਂ ਲਈ ਸਾਡੇ ਵਾਲੀ 2 ਡਾਇਮੈਂਸ਼ਨਲ ਦਾ ਪਾਰਟ ਹੋਗੀ। ਜਿਹੜੀ ਜੇ ਤੁਸੀਂ ਐਗਜ਼ਿਸਟ ਕਰ ਰਹੇ ਹੁੰਦੇ ਜੇ ਉਹ ਤੁਹਾਡੀ ਫਿਜ਼ੀਕਲ ਹੁੰਦੀ ਹੈ। ਉਸ ਤੋਂ ਇਲਾਵਾ ਬਾਕੀ ਸਾਰੀਆਂ ਮੈਟਾਫਿਜ਼ੀਕਲ ਹੁੰਦੀਆਂ ਨੇਗੀਆਂ। ਜਿਹੜਾ ਉਸ ਡਾਇਮੈਂਸ਼ਨ 'ਚ ਉਸ ਸਿਮੂਲੇਸ਼ਨ 'ਚ ਹੈਗਾ ਉਹ ਸਾਡੇ ਲਈ ਬਾਕੀ ਸਾਰੀਆਂ 2 ਡਾਇਮੈਂਸ਼ਨਲ ਆ, ਅਤੇ ਜੇ ਕਿਸੇ ਹੋਰ ਡਾਇਮੈਂਸ਼ਨ 'ਚ ਆ ਉਹਦੇ ਲਈ ਉਹ ਫਿਜ਼ੀਕਲ ਹੋਊਗੀ, ਅਤੇ ਉਹਦੇ ਲਈ ਬਾਕੀ ਸਾਰੀਆਂ 2 ਡਾਇਮੈਂਸ਼ਨਲ ਹੋਣਗੀਆਂ ਇਨਕਲੂਡਿੰਗ ਆਵਰ ਜਿਹ 'ਚ ਅਸੀਂ ਆ। ਇਹ ਉਹਦੇ ਲਈ ਇਹ 2 ਡਾਇਮੈਂਸ਼ਨਲ ਰਹੂਗੀ। ਸੋ ਹਾਂਜੀ। Okay. Maybe some other time my purpose, but you know what the interesting thing, of course I was looking for my individual purpose ਹੈ ਨਾ, ਅਤੇ ਜਿਹੜਾ ਮੈਨੂੰ ਪਰਪਸ ਪਤਾ ਲੱਗਾ ਉਹ ਟਰਨ ਆਊਟ ਇਜ਼ ਨਾਟ ਜਸਟ ਮਾਈ ਪਰਪਸ, ਇਜ਼ ਐਕਚੁਅਲੀ ਐਵਰੀ ਹਿਊਮਨ ਬੀਇੰਗ ਦਾ ਆਈਡੀਅਲ, ਔਰ ਸਾਰੀ ਆਪਾਂ ਵੀ ਕੈਨ ਸੇ ਐਵਰੀਥਿੰਗ ਬਟ ਲੈਟਸ ਸਟਿਕ ਟੂ ਦਾ ਹਿਊਮਨ ਕਾਈਂਡ। ਉਹ ਸਾਰੀ ਹਿਊਮਨ ਕਾਈਂਡ ਦਾ ਸੇਮ ਹੀ ਪਰਪਸ ਆ ਅਸਲ 'ਚ। ਉਹ ਸਾਰਿਆਂ ਨੂੰ ਸੂਨਰ ਔਰ ਲੇਟਰ ਰਿਅਲਾਈਜ਼ ਕਰਨਾ ਚਾਹੀਦਾ। ਉਹ ਇੰਡੀਵਿਜੂਅਲ, ਹਾਂ ਮੇਰਾ ਉਹ 'ਚ ਰੋਲ ਅਲੱਗ ਹੋ ਸਕਦਾ, ਵਟ ਮਾਈ ਰੋਲ ਇਨ ਇਟ, ਬਟ ਦਾ ਜਿਹੜਾ ਹੁਕਮ ਆ, ਡਾਇਰੈਕਸ਼ਨ ਆ, ਉਹ ਐਕਚੁਅਲੀ ਸਾਰੇ ਜੈਨੂਅਨ ਬੰਦੇ ਜਿਨ੍ਹਾਂ ਨੇ ਇਸ ਮਾਰਗ 'ਤੇ ਆਉਣਾ ਉਹਨਾਂ ਦਾ ਸੇਮ ਹੀ ਆ, ਅਲੱਗ ਅਲੱਗ। ਹਾਂ ਉਹ ਰੋਲ ਅਲੱਗ ਅਲੱਗ ਹੋ ਜਾਂਦੇ। ਲਾਈਕ ਯੂ ਹੈਵ ਅ ਕਾਰਪੋਰੇਸ਼ਨ ਹੈ ਨਾ, ਕਾਰਪੋਰੇਸ਼ਨ 'ਚ CEO ਵੀ ਇੰਪਲੋਈ ਆ, ਸਾਰੇ ਇੰਪਲੋਈ ਆ। ਕਿਸ ਦਾ ਰੋਲ ਆ, ਕੋਈ ਸੁਪਰਵਾਈਜ਼ਰ ਆ, ਕੋਈ ਕੁਛ ਹੋਆ, ਬਟ ਐਵਰੀਬਡੀ ਇਜ਼ ਇੰਪਲੋਏ, ਬਟ ਯੂਅਰ owner is non-person entity, the name of corporation. So ਇਹਨੇ ਕੀ ਕਰਕੇ ਦਿਖਾਉਣਾ ਯਾਰ, ਇਹ ਹੁਣ ਬੰਦੇ ਨੂੰ ਆਪਾਂ ਭੇਜ ਵੀ ਨਹੀਂ ਸਕਦੇ ਹੈ ਨਾ। ਇਹ ਡੋਨੇਸ਼ਨ ਇਕੱਠੀ ਕਰਦਾ ਹੋਊਗਾ। ਓਕੇ, ਇਹ ਵਿਚਾਰਾ, ਇਹਨੂੰ ਆਪਾਂ ਕੀ ਕਹਿਣਾ। ਦੇਖ ਲਓ ਕੀ ਹਾਲਾਤ ਹੋ ਗਏ ਆ ਇਹਨਾਂ ਦੇ। ਮੈਂ ਇਹ ਤਾਂ ਚਲੋ ਜੈਨੂਅਨ ਨਹੀਂ ਹੋ ਸਕਦਾ। ਇੱਥੇ ਮੈਂ ਵੀਡੀਓਜ਼ ਦੇਖੀਆਂ, ਉਹ ਬੰਦੇ ਕੀ ਕਰਦੇ, ਉਹਨਾਂ ਨੇ ਇੱਕ ਟੇਬਲ 'ਤੇ ਬਹੁਤ ਸਾਰੇ ਨਾਨ ਰੋਟੀਆਂ, ਅਤੇ ਉਹਨਾਂ ਨੇ ਕੀ ਕੀਤਾ, ਇੱਕ ਵਾਲ ਬਣਾਈ ਆ, ਕੰਧ ਸੈਮੀ ਸਰਕਲ ਜੀ ਹੈ ਨਾ, ਅਤੇ ਉਹ ਬੁਰਕੇ ਦੇ ਵਿੱਚ ਬੱਚੇ ਆ ਰਹੇ ਆ, ਉਹ ਦਿੰਦੇ ਨਹੀਂ ਰੋਟੀ। ਜਦੋਂ ਉਹਨਾਂ ਨੂੰ ਕੋਈ ਇੱਥੋਂ ਕੁਛ ਦਿੰਦਾ ਨਾ ਗਿਫਟ, ਉਦੋਂ ਇੱਕ ਜਾਣੇ ਨੂੰ ਰੋਟੀ ਦਾ ਪੈਕਟ ਫੜਾਉਂਦੇ ਆ। ਅਤੇ ਉਹ ਨਿਆਣੇ ਜਿਹੜੇ ਆ, ਮੈਂ ਨੋਟਿਸ ਕੀਤੀ, ਉਹ ਨਾ ਉੱਥੇ ਛੋਟੀ ਜਿਹੀ ਦੀਵਾਰ ਆ, ਉਹ ਪੈਕਟ ਲੈ ਕੇ ਅਤੇ ਦੀਵਾਰ ਦੇ ਦੂਜੇ ਪਾਸੇ ਉੱਧਰ ਨਿਕਲ ਜਾਂਦਾ, ਅਤੇ ਪਿੱਛੋਂ ਘੁੰਮ ਕੇ ਲਾਈਨ 'ਚ ਲੱਗ ਜਾਂਦੇ, ਅਤੇ ਉਹ ਇੱਥੋਂ ਪੋਕੀ ਦੇਈ ਜਾਂਦੇ ਆ, ਉਹ ਫੜਾਈ ਜਾਂਦੇ, ਅਤੇ ਉਹ ਸੇਮ ਬੱਚੇ ਆ, ਉਹਨਾਂ ਕੋਲ 5-7 ਸੀਗੇ, ਉਹ ਘੁੰਮ ਕੇ ਇੱਕ ਦਰਵਾਜ਼ੇ 'ਚੋਂ ਨਿਕਲ ਰਿਹਾ, ਸਭ ਨੇ ਬੁਰਕੇ ਪਾਏ ਆ, ਯੂ ਕੈਂਟ ਸੀ ਦੇਅਰ ਫੇਸ, ਵੀ ਇਹ ਡਿਫਰੈਂਟ ਆ। ਅਤੇ ਇਹ ਮਤਲਬ ਵੀ ਤੁਸੀਂ ਇਹਨਾਂ ਨੂੰ ਕੁਛ ਦਿਓਗੇ ਤਾਂ ਇੱਕ ਰੋਟੀ, ਮਤਲਬ ਰੋਟੀ ਦੀ ਕੀ ਕੀਮਤ ਹੁੰਦੀ, ਮਤਲਬ ਫਿਰ ਵੀ ਈਵਨ ਉਹਨਾਂ ਨੂੰ ਐਕਟਿੰਗ ਵੀ ਕਰਨੀ ਪੈ ਰਹੀ ਆ। ਆਈ ਗਾਟ ਇਟ, ਦੇ ਆਰ ਸਕੈਮਿੰਗ ਪੀਪਲ, ਬਟ ਸਟਿਲ ਉਹਨਾਂ ਦੀ ਕੰਡੀਸ਼ਨ ਆਹ ਹੋ ਗਈ ਆ, ਹਾਲਾਤ ਇਹਨਾਂ ਦੇ ਜਿਹੜੇ ਚੱਕਰਾਂ 'ਚ ਪਏ ਹੋਏ ਨੇ, ਜਿਹੜੀ ਵਾਰ 'ਚ ਪਏ ਹੋਏ ਨੇ ਇੱਕ ਦੂਜੇ ਦੇ ਖਿਲਾਫ, ਇਹ ਵੀ ਉਹਨਾਂ ਨੂੰ ਸਕੈਮ ਵੀ ਕਰਨਾ ਪੈ ਰਿਹਾ। ਮਤਲਬ ਉਹ ਕੋਈ ਡਿਗਨਿਟੀ ਦੇ ਰਹੀ ਨਹੀਂ ਕੋਈ ਵਿਚਾਰਿਆਂ ਦੀ ਕੋਈ। ਢਿੱਲੋਂ ਫਸਟ ਸਟੇਜ ਕਿਹੜੀ ਅੰਦਰਲੀ। ਦੇਖੋ ਜੀ, ਮੈਂ ਸਟੇਜਾਂ ਬਥੇਰੀਆਂ ਦੁਨੀਆ ਕਹਿ ਦੂਗੀ, ਬਟ ਹੁਣ ਵੈਨ ਯੂ ਨੋ ਦਾ ਟਰੂਥ, ਤਾਂ ਮੈਂ ਤਾਂ ਕਹਿੰਦਾ ਵੀ ਇਸ ਉਹ 22 ਸਟੇਟ ਜਿਹੜੀ ਗੁਰਸਿੱਖੀ ਆ, ਇਹ 22 ਸਟੇਟ ਆ। 22 ਸਟੇਟ ਮੇਰਾ ਮਤਲਬ ਕੀ ਆ, ਇੱਕ ਜਿੱਥੇ ਵੀ ਤੁਸੀਂ ਹੈਗੇ ਜੀ, ਸਪੋਜ਼ ਕਰੋ
ਕੋਈ ਬੰਦਾ ਪਹਾੜ 'ਤੇ ਆ, ਕੋਈ ਖੂਹ 'ਚ ਆ, ਕੋਈ ਧਰਤੀ 'ਤੇ ਆ, ਕੋਈ ਏਥੀਸਟ ਆ, ਅੱਜ ਕੋਈ ਹਿੰਦੂ ਆ, ਕੋਈ ਮੁਸਲਿਮ ਆ, ਕੋਈ ਕੁਛ ਆ। ਜਿੱਦਣ ਉਹਨੂੰ ਸੱਚ ਪਤਾ, ਉਹਨੂੰ ਲੱਗਣਾ ਵੀ ਉਹਨੂੰ ਆ ਜਿਹਦੇ ਅੰਦਰ ਪਿਆਸ ਪੈਦਾ ਕਰੂਗਾ ਰੱਬ ਪਹਿਲਾਂ। ਅਦਰਵਾਈਜ਼ ਜਿਹਨੂੰ ਪਤਾ ਲੱਗ ਗਿਆ, ਡੈਡੀਕੇਟਡ ਅੱਖਾਂ ਖੁੱਲੀਆਂ, ਉਹਨੇ ਕਿਤੇ ਵੀ ਹੈਗਾ, ਕਿਸੇ ਵੀ ਲੈਵਲ 'ਤੇ ਆ, ਉਹਨੇ ਉੱਥੋਂ ਸਿੱਧੀ ਇਹ ਵਰਟੀਕਲ ਜਰਨੀ ਹੈ, ਇਹ ਹੌਰੀਜ਼ੈਂਟਲ ਨਹੀਂ ਕਿ ਵੀ ਸਟੇਸ਼ਨ ਆਉਣਗੇ ਰਸਤੇ 'ਚ। ਜਿਵੇਂ ਰਾਕਟ ਦੀ ਫਲਾਈਟ ਹੁੰਦੀ ਹੈ ਨਾ, ਤਾਂ ਉੱਥੋਂ ਉਹਨੇ ਚੱਲਣਾ ਅਤੇ ਸਿੱਧਾ ਜਾਣਾ। ਸੋ ਡਜ਼ਨਟ ਮੈਟਰ ਤੁਸੀਂ ਕੀ, ਜੇ ਤੁਹਾਡੀ ਜਿਹੜੀ ਫਲਾਈਟ ਹੈ, ਜਹਾਜ਼ ਹੈ ਨਾ ਜਿਹੜਾ ਸਤਨਾਮ ਦਾ, ਅਤੇ ਤੁਸੀਂ ਜਿੱਥੇ ਵੀ ਤੁਹਾਡੀ ਡਿਪਾਰਚਰ ਆ, ਨੋ ਮੈਟਰ ਵੇਅਰ ਯੂ ਆਰ, ਉੱਥੋਂ ਸਿੱਧਾ ਅਰਾਈਵਲ ਸਟ੍ਰੇਟ ਫਲਾਈਟ ਆ। ਸੋ ਆਈਦਰ ਯੂ ਆਰ ਦੇਅਰ ਔਰ ਯੂ ਆਰ ਨਾਟ ਦੇਅਰ। ਅਤੇ ਜਦੋਂ ਤੁਸੀਂ ਉੱਥੇ ਨਹੀਂ ਜੇ, ਜਿੱਥੇ ਵੀ ਜੇ, ਜਦੋਂ ਵੀ ਤੁਸੀਂ ਪਹੁੰਚਣਾ, ਉੱਥੋਂ ਸਿੱਧਾ ਹੀ ਤੁਹਾਡੀ ਸ਼ੂਟ ਆ, ਡਾਇਰੈਕਟ ਫਲਾਈਟ ਆ। ਇਸ ਲਾਈਕ ਕਿ ਗਾਡੀ ਰਾਹ, ਫਰੀਵੇ, ਹਾਈਵੇ ਨੂੰ ਕਹਿੰਦੇ ਆ ਗਾਡੀ ਰਾਹ। ਅੱਜ ਦੀ ਡੇਟ 'ਚ ਅਸੀਂ ਕਹਿੰਦੇ ਕਿ ਇਟਸ ਵਰਮ ਹੋਲ। ਤੁਸੀਂ ਕਿਤੇ ਵੀ ਜੇ, ਜਦੋਂ ਤੁਹਾਨੂੰ ਵਰਮ ਹੋਲ ਖੁੱਲ੍ਹ ਗਿਆ, ਤੁਹਾਨੂੰ ਉਹ ਓਪਨ ਹੋ ਗਿਆ ਦੁਆਰ, ਅਤੇ ਤੁਸੀਂ no matter where you are in the universe or at your mental level or state, you will connect with the there, right there. ਹਾਂ, ਤੁਹਾਡਾ ਟਾਈਮ ਕਿੰਨਾ ਲੱਗਦਾ ਵਾ ਉਹ ਡਿਪੈਂਡ ਵੀ ਤੁਹਾਡਾ ਬੈਗੇਜ ਕਿੰਨਾ ਇਕੱਠਾ ਕੀਤਾ ਹੋਇਆ, ਤੁਸੀਂ ਕਿੰਨੀ ਦੂਰ ਆ ਗਏ ਜੇ ਉਸ ਤੋਂ। ਰਸਤਾ ਸਟ੍ਰੇਟ ਆ, ਡਿਪਾਰਚਰ ਐਂਡ ਅਰਾਈਵਲ, ਦੇਰ ਇਜ਼ ਨੋ ਸਟੇਸ਼ਨ ਇਨ ਬਿਟਵੀਨ ਐਟ ਦ ਐਂਡ। ਤੁਹਾਡਾ ਬੈਗੇਜ ਜਿਹੜਾ ਵਾ, ਜਿਹੜੀ ਸ਼ਬਦ ਘੜਨਾ, ਤੁਸੀਂ ਸ਼ਬਦ ਮਿਲਣ ਤੋਂ ਬਾਅਦ ਹੀ ਗੱਲ ਸ਼ੁਰੂ ਹੋਣ, ਘੜਨਾ ਤਾਂ ਫੇਰ ਹੀ ਸ਼ੁਰੂ ਕਰੋਗੇ ਨਾ ਜੇ ਅਸਲੀ ਮੈਟਲ ਹੈਗੀ ਹੈ ਕਿਸੇ ਚੀਜ਼ 'ਚ। ਜੇ ਖਾਲੀ ਓਰ ਨੂੰ, ਮਿੱਟੀ ਨੂੰ ਫਾਊਂਡਰੀ 'ਚ ਘੋਟੀ ਜਾਓਗੇ, ਉਹ 'ਚ ਉਹ ਹੈ ਹੀ ਨਹੀਂ ਗਾ, ਅਤੇ ਕੀ ਕਰੋਗੇ। ਲੱਸੀ ਨੂੰ ਰਿੜਕੋਗੇ ਤਾਂ ਦੁੱਧ, ਮੱਖਣ ਨਹੀਂ ਨਿਕਲਣਾ, ਦੁੱਧ ਰਿੜਕੋਗੇ ਤਾਂ ਮੱਖਣ ਨਿਕਲੂਗਾ, ਪਤਾ ਹੋਊਗਾ ਵੀ ਉਹ 'ਚ ਮਾੜਾ ਮੋਟਾ ਨਾ। ਸੋ ਸੋ ਉਹ ਡਿਪੈਂਡ ਆ ਵੀ ਹਾਊ ਫਾਰ, ਉਹ ਕਿਤੇ ਦੂਰ ਨਹੀਂ ਹੈਗਾ, ਇਟਸ ਆਲਵੇਜ਼ ਹੇਅਰ ਰਾਈਟ ਨਾਓ। ਅਸੀਂ ਦੂਰ 'ਚ ਲੱਗੇ ਹੁੰਦੇ ਹਾਂ, ਜਦੋਂ ਸਾਨੂੰ ਪਤਾ ਲੱਗ ਜਾਂਦਾ, ਆਈਡੈਂਟੀਫਾਈਡ ਹੋ ਜਾਂਦਾ, ਨਿਸ਼ਾਨ ਪਹਿਚਾਣ, ਉਹ ਜਿਹੜਾ ਨਿਸ਼ਾਨ ਪ੍ਰਗਟ ਹੋ ਗਿਆ ਵਾ, ਉਹ ਮੂਰਤ ਪ੍ਰਗਟ ਹੋ ਗਈ ਆ। ਅਤੇ ਤੁਸੀਂ ਕਿੰਨੀ ਕੁ ਤੁਹਾਡੇ 'ਚ ਹਿੰਮਤ ਬਖਸ਼ੀ ਆ ਵੀ ਤੁਸੀਂ ਕਿੰਨੀ ਕੁ ਫਾਸਟ ਉੱਥੇ ਤੱਕ ਆ ਸਕਦੇ ਜੇ। ਅਤੇ ਯੂ ਆਰ ਦੇਅਰ ਸਮਵੇਅਰ, ਯੂ ਨੀਡ ਟੂ ਕਮ ਹੀਅਰ। ਉਹ ਹੀਅਰ ਕੀ ਆ ਉਹ ਵੀ ਜਾਣਨਾ। ਹੀਅਰ ਅੱਜ ਕੱਲ੍ਹ ਇਹ ਵੀ 'ਚ ਬੜਾ ਬਜ਼ਵਰਡ ਚੱਲ ਗਿਆ, ਨਾਓ, ਮੂਵਮੈਂਟ, ਪ੍ਰੈਜੈਂਟ। They just replace the God with the present, but still, what is now? What is present? You are never present. ਅਸੀਂ ਹਮੇਸ਼ਾ ਟ੍ਰਾਂਜੀਸ਼ਨ ਮੋਡ 'ਚ ਹੁੰਦੇ ਹਾਂ। We are always jumping between past and future. We are never in the now. Now ਦੇ ਵਿੱਚ ਅਕਾਲ ਪੁਰਖ, ਕਰਤਾ ਪੁਰਖ ਹੀ ਹੁੰਦਾ ਹਮੇਸ਼ਾ ਪ੍ਰੈਜੈਂਟ ਮੂਵਮੈਂਟ 'ਚ। ਅਸੀਂ ਹਮੇਸ਼ਾ ਟ੍ਰਾਂਜੀਸ਼ਨ 'ਚ। ਜੇ ਬੰਦਾ ਕਹੇ ਮੈਂ ਨਾ ਟਾਈਮ ਦੀ ਥਿਊਰੀ ਨੂੰ ਨਹੀਂ ਮੰਨਦਾ, ਮੈਂ ਮਲਟੀਵਰਸ ਮੰਨਦਾ, ਸਟਿਲ multiverse, you are jumping from one verse to another verse, all possibilities happening same time, but you are ਤੁਸੀਂ ਉਹਨਾਂ 'ਚ ਇੱਕ 'ਚ ਦੂਜੀ ਜੰਪ ਕਰ ਰਹੇ ਜੇ, ਅਤੇ ਤੁਸੀਂ ਜੰਪ ਤਾਂ ਫਿਰ ਵੀ ਕਰ ਰਹੇ ਜੇ, ਟ੍ਰਾਂਜੀਸ਼ਨ ਤਾਂ ਫਿਰ ਵੀ ਹੋ ਰਹੀ ਆ, ਅਤੇ ਗੱਲ ਤਾਂ ਸੇਮ ਹੀ ਆ। ਤੁਸੀਂ ਉਹਨੂੰ ਟਾਈਮ ਵਾਂਗੂ, ਟਾਈਮ ਨੂੰ ਡਿਮੈਂਸ਼ਨ ਮੰਨ ਲਓ, ਅਤੇ ਤੁਸੀਂ ਲੀਨੀਅਰ ਪਾਸਟ ਫਿਊਚਰ ਕਰ ਲਓਗੇ। ਜੇ ਤੁਸੀਂ ਕਹੋ ਮੈਂ ਟਾਈਮ ਨਹੀਂ ਮੰਨਦਾ, ਅਤੇ ਤੁਸੀਂ ਯੂ ਆਰ ਜੰਪਿੰਗ ਫਰੋਮ ਵਨ possibility to another possibility, still movement ਹੋ ਰਹੀ ਆ, ਟ੍ਰਾਂਜੀਸ਼ਨ ਹੋ ਰਹੀ ਆ, ਚੇਂਜ ਆ ਰਿਹਾ ਵਾ। ਤੋ ਇਹ ਐਵੇਂ ਹੀ ਸਮੈਂਟਿਕਸ ਨੇਗੇ, ਉਹ ਟਾਈਮ ਨਹੀਂ ਹੈਗਾ। ਇਸ ਡਿਫਰੈਂਟ ਵੇ ਆਫ, ਇੱਕੋ ਚੀਜ਼ ਨੂੰ ਦੇਖਣ ਦੇ ਅਲੱਗ ਅਲੱਗ ਤਰੀਕੇ ਨੇਗੇ। ਹਾਂਜੀ। ਸੋ ਫਸਟ ਸਟੇਜ ਜਿੱਥੇ ਵੀ ਤੁਸੀਂ ਹੈਗੇ ਜੇ, ਇਹੀ ਤੁਹਾਡੀ ਫਸਟ ਅਤੇ ਸੈਕਿੰਡ ਲਾਸਟ ਸਟੇਜ ਬਣ ਸਕਦੀ ਹੈ ਐਨੀ ਟਾਈਮ। ਇਹੀ ਤੁਹਾਡੀ ਫਸਟ ਅਤੇ ਸੈਕਿੰਡ ਲਾਸਟ ਸਟੇਜ ਬਣ ਸਕਦੀ ਹੈ ਐਨੀ ਟਾਈਮ। ਹੁਣ ਨਹੀਂ ਯੂਜ਼ ਕਰਨਾ, ਚੌਥੀ ਪੰਜਵੀਂ ਵਾਰੀ ਬੰਦ ਹੋ ਗਿਆ, ਬੰਦ ਹੋ ਕੇ ਖੋਲ੍ਹ ਲਿਆ ਰੂਮ। ਇਹ ਐਪ ਜਾਂ ਪੁਰਾਣੀ ਲੱਭਾਂ ਇਹਨਾਂ ਦੀ ਕੰਪੈਟੀਬਲ ਨਹੀਂ ਦੀ। ਇਹਦੇ ਵਿੱਚ ਮੇਰੇ ਉਹ ਵਿੰਡੋ 10 ਆਏਗਾ ਸੀ, ਇਹ ਹੈਗਾ P30 Pro।
ਕਿ ਕੀ ਆ ਜਿਹੜਾ ਬੰਦਾ ਨਾ ਇੱਕ ਵੈਸੇ ਇੱਕ ਗੱਲ ਆ ਯਾਰ ਤੂੰ ਜੇ ਖਾਂਦਾ ਨਹੀਂ ਨਾ ਤੂੰ ਜੇ ਵੈਸ਼ਨੂੰ ਆ ਵਾਕਿਆ ਹੀ ਤੂੰ ਜ਼ਰੂਰ ਖਾ ਲਾ ਇੱਕ ਅੱਧੀ ਵਾਰੀ ਤੇਰੇ ਦਿਮਾਗ 'ਚੋਂ ਨਾ ਇਹ ਜਾਂਦਾ ਨਹੀਂ ਹੈ ਨਾ ਅਤੇ ਸਾਨੂੰ ਤਾਂ ਮਿਲ ਜਾਂਦਾ ਯਾਰ ਸਾਨੂੰ ਤਾਂ ਟੈਨਸ਼ਨ ਕੋਈ ਨਹੀਂ ਹੈ ਨਾ ਇੱਥੇ ਛਕਦੀ ਦਾ ਜਦੋਂ ਮਰਜ਼ੀ ਤੂੰ ਇੱਕ ਵਾਰੀ ਨਾ ਇੱਕ ਕੰਮ ਕਰ ਜੇ ਤੂੰ ਸ਼ਾਕਾਹਾਰੀ ਆ ਨਾ ਵੈਸ਼ਨੂੰ ਭਾਵੇਂ ਨਾ ਨਾਲੇ ਜੇ ਤੂੰ ਵਾਕਿਆ ਸਿੱਖੀ ਦੇ ਮਾਰਗ 'ਤੇ ਗੁਰਸਿੱਖੀ 'ਤੇ ਚੱਲਣਾ ਭਾਵੇਂ ਕੁਆਟਰ ਇੰਚ ਹੀ ਲੈ ਲਈ ਉਹ ਤੂੰ ਨਾ ਜਰਕੀ ਲੈ ਲਈ ਸੁੱਕਾ ਮੀਟ ਹੀ ਇੱਕ ਪੋਰਕ ਦਾ ਅਤੇ ਇੱਕ ਬੀਫ ਦਾ ਉਹ ਛੋਟੇ ਛੋਟੇ ਪੀਸ ਖਾ ਲਈ ਫਿਰ ਤੇਰਾ ਆ ਜਿਹੜਾ ਤੈਨੂੰ ਅਬਸੈਸ਼ਨ ਬਿਮਾਰੀ ਆ ਇਹ ਤੋਂ ਫਰੀ ਆਜ਼ਾਦ ਹੋ ਜਾਏਗਾ ਆ ਛੋਟੀ ਮੋਟੀ ਬਿਮਾਰੀ ਦਾ ਇਲਾਜ ਲੋਕਲ ਹੋ ਜਾਂਦਾ ਹੈ ਨਾ ਤਾਂ ਇੱਦਾਂ ਹੀ ਹੋ ਜਾਣਾ ਹੈ ਨਾ ਇੱਕ ਭਾਵੇਂ ਕੁਆਟਰ 1 ਸੈਂਟੀਮੀਟਰ ਅੱਧੇ ਸੈਂਟੀਮੀਟਰ ਦਾ ਲੈ ਲਈ ਇੱਕ ਬੀਫ ਦੀ ਜਰਕੀ ਲੈ ਲਈ ਇੱਕ ਪੋਰਕ ਦੀ ਲੈ ਲਈ ਠੀਕ ਆ ਚਲੋ ਤੁਹਾਡਾ ਸਮਾਧਾਨ ਹੋ ਗਿਆ ਹੁਣ ਆਪਾਂ ਤੁਹਾਨੂੰ ਭੇਜਦੇ ਹਾਂ ਘਰੇ ਕਿਹੜਾ ਰੈਫਰੈਂਸ ਹਿੰਦੁਸਤਾਨੀ ਕਿ ਚਿੱਤ ਬੋਡੀ ਦੇ ਉਹ ਯਾਰ ਸਾਡੇ ਤਾਂ ਬਾਰ ਆਉਂਦਾ ਚਿੱਤ ਆਏ ਜੇ ਪਾਰ ਬ੍ਰਹਮ ਚਿੱਤ ਆਏ ਉਹਨੂੰ ਲਿਆਉਣਾ ਤੁਸੀਂ ਆਪਣੇ ਚਿੱਤ 'ਚ ਆਪਣੇ ਨਾਮ ਨੂੰ ਵਸਾਓ ਚਿੱਤ 'ਚ ਅਕਾਲ ਨੂੰ ਵਸਾਓ ਚਿੱਤ 'ਚ ਚਿੱਤ ਤਾਂ ਹੁੰਦਾ ਹੀ ਲੋਕਲ ਆ ਚਿੱਤ ਤੇ ਮੈਂ ਜਿਹੜੀ ਐਗਜ਼ਾਮਪਲ ਤੈਨੂੰ ਸਮਝਾਈ ਉਹੀ ਹੁੰਦੀ ਆ ਚਿੱਤ ਤੂੰ ਡਿਫਾਈਨ ਤੇ ਕਰ ਦਿਓ ਯਾਰ ਦੇਖੋ ਤੁਸੀਂ ਨਾ ਪੜ੍ਹੋ ਚਿੱਤ ਸ਼ਬਦ ਨਾ ਮੈਂ ਤੁਹਾਨੂੰ ਦੱਸਦਾ ਹਿੰਦੂ ਦਾ ਵੀ ਆਈ ਨੋ ਤੁਸੀਂ ਵਰਤਣਾ ਦੇ ਪੁੱਠੇ ਕੰਮ ਲਈ ਆ ਤੁਸੀਂ ਅਨਰਥਾਂ ਨੇ ਅਨਰਥ ਉਪਾਏ ਨੂੰ ਪਾਇਆ ਬਣਾਉਣਾ ਵਾ ਪਰ ਤੁਸੀਂ ਬੜੇ ਰਿਸੋਰਸ ਨੇ ਵੈਬਸਾਈਟਸ ਨੇਗੀਆਂ ਉੱਥੇ ਜਾਓ ਉੱਥੇ ਜਾ ਕੇ ਗੁਰੂ ਗ੍ਰੰਥ ਸਾਹਿਬ 'ਚ ਲਿਖੋ ਚਿੱਤ ਸਰਚ ਕਰੋ ਉੱਥੇ ਬਹੁਤ ਸਾਰੇ ਆ ਜਾਣੇ ਵੀ ਇੱਥੇ ਆਇਆ ਫਿਰ ਉਹਨਾਂ ਨੂੰ ਪੜ੍ਹੋ ਅਤੇ ਤੁਹਾਨੂੰ ਕਲੀਅਰ ਹੋ ਜਾਣੀ ਗੱਲ ਚੇਤਾ ਹੁਣ ਮੈਂ ਤੁਹਾਨੂੰ ਦੱਸਣ ਡਿਆ ਵੀ ਚਿੱਤ ਮੈਮਰੀ ਕਿਉਂ ਹੁੰਦੀ ਆ ਇਹ ਇਨਫੋਰਮੇਸ਼ਨ ਨਾਲ ਰਿਲੇਟਡ ਕਿਉਂ ਆ ਜਿਹੜੀ ਸਟੋਰ ਕਰਦੇ ਆ ਅਸੀਂ ਕਹਿੰਦੇ ਵੀ ਬੰਦੇ ਦਾ ਨਾ ਬੰਦਾ ਕਿਤੇ ਗੁੱਡ ਨਹੀਂ ਫੀਲ ਕਰ ਰਿਹਾ ਕਹਿੰਦਾ ਮੇਰਾ ਚਿੱਤ ਨਹੀਂ ਲੱਗ ਰਿਹਾ ਇੱਥੇ ਮੈਨੂੰ ਇਹ ਇਨਵਾਇਰਮੈਂਟ ਸੂਟ ਨਹੀਂ ਕਰ ਰਿਹਾ ਹੈ ਨਾ ਉਹ ਮੈਂ ਨਹੀਂ ਦੇਣਾ ਜੀ ਦੇਖੋ ਆਈ ਡੋਂਟ ਡੂ ਸਪੂਨ ਫੀਡਿੰਗ ਜੇ ਤੈਨੂੰ ਇੰਨਾ ਕੰਮ ਨਹੀਂ ਨਾ ਆਉਂਦਾ ਹਾਊ ਟੂ ਸਰਚ ਦੈਨ ਯੂ ਆਰ ਨਾਟ ਵਰਦੀ ਟੂ ਬੀ ਮਾਈ ਅਟੈਂਸ਼ਨ ਹੈ ਨਾ ਸੋ ਇਹ ਦੇਖੋ ਇਹਨੂੰ ਛੱਡੋ ਅਤੇ ਜਿਹੜਾ ਹੁਣ ਆਪਾਂ ਕਹਿੰਦੇ ਹਾਂ ਵੀ ਚਿੱਤ ਦੇ ਵਿੱਚ ਨਾ ਚਿੱਤ 'ਚ ਵਸਾ ਲੈਣਾ ਹੈ ਨਾ ਕਿਸੇ ਚੀਜ਼ ਨੂੰ ਅਤੇ ਚੇਤਾ ਕਰ ਲੈਣਾ ਚੇਤਾ ਹੁੰਦਾ ਕਿਸੇ ਚੀਜ਼ ਨੂੰ ਰਿਮੈਂਬਰ ਕਰ ਲੈਣਾ ਰਿਮੈਂਬਰ ਕਿੱਥੇ ਕਰਦੇ ਆ ਕਿਸੇ ਚੀਜ਼ ਨੂੰ ਯਾਦ ਮੈਮੋਰਾਈਜ਼ ਕਰ ਲੈਣਾ ਕਿੱਥੇ ਕਰੀਦਾ ਤੁਹਾਡੀ ਮੈਮਰੀ ਦੇ ਵਿੱਚ ਫਿਰ ਤੁਹਾਨੂੰ ਕੋਈ ਚੀਜ਼ ਪੁੱਛੇ ਅਤੇ ਤੁਹਾਨੂੰ ਯਾਦ ਨਹੀਂ ਆ ਰਹੀ ਕਹਿੰਦੇ ਮੈਨੂੰ ਚੇਤਾ ਨਹੀਂ ਆ ਰਿਹਾ ਤੈਨੂੰ ਆਇਆ ਚੇਤਾ ਤੈਨੂੰ ਯਾਦ ਆਇਆ ਉਹ ਹੁੰਦਾ ਵੀ ਜਿਹੜੀ ਮੈਮਰੀ 'ਚ ਚੀਜ਼ ਆ ਉਹ ਤੈਨੂੰ ਸਰਫੇਸ 'ਤੇ ਆ ਰਹੀ ਹੈ ਤੂੰ ਉਹਨੂੰ ਲੱਭ ਪਾ ਰਿਹਾ ਆਪਣੀ ਮੈਮਰੀ 'ਚ ਕਿ ਉਹ ਲੋਸਟ ਉਹ ਕਿਤੇ ਵੀ ਆ ਨਹੀਂ ਰਹੀ ਕਈ ਵਾਰੀ ਤੁਹਾਨੂੰ ਬਹੁਤ ਧਿਆਨ ਲਾਉਣਾ ਪੈਂਦਾ ਵੀ ਉਹਨੂੰ ਚੇਤਾ ਫਿਰ ਆ ਵੀ ਜਾਂਦਾ ਵਾ ਨਾ ਕਿਉਂਕਿ ਤੁਹਾਡੀ ਉਹ ਬਹੁਤ ਪਿੱਛੇ ਚੱਲ ਗਈ ਹੁੰਦੀ ਹੈ ਲੇਅਰ 'ਚ ਮੈਮਰੀ 'ਚ ਚੀਜ਼ ਅਤੇ ਇਹ ਚਿੱਤ ਚੇਤਨਾ ਹੈ ਨਾ ਚੇਤਾ ਚੇਤਨ
ਇਹ ਸਾਰੇ ਇੰਟਰ ਰਿਲੇਟਡ ਵਰਲਡ ਆ। ਹਾਂ ਠੀਕ ਆ ਤੂੰ ਤੇ ਹੈਗਾ ਹੀ ਆ ਤੈਨੂੰ ਮੈਂ ਇੱਥੋਂ ਕੱਢਦਾ ਪਹਿਲਾਂ ਫਾਲਤੂ ਬੰਦਾ। ਸੋ ਇਸ ਕਰਕੇ ਇਹ ਜਦੋਂ ਬਾਹਮਣਾਂ ਦਾ ਸਭ ਡਿਬੰਕ ਹੋ ਜਾਂਦਾ ਵਿਚਾਰਿਆਂ ਦਾ, ਅਤੇ ਇਹ ਕਹਿਣਗੇ ਭੋਰੀ ਜਾਓ ਜੀ, ਕਰੀ ਜਾਓ ਜੀ, ਪਾਗਲ ਲੋਕ ਨੇ ਵਿਚਾਰੇ। ਖੈਰ ਅਤੇ people are busy on unnecessary thing rather than what's more I know like they are insecure, ਉਹਨਾਂ ਦੀ ਲਾਈਫ 'ਚ ਕੋਈ ਮੀਨਿੰਗ ਨਹੀਂ ਹੈਗਾ। ਅਤੇ ਅਨਦਰ ਥਿੰਗ ਦੇ ਆਰ ਟਰਾਈਂਗ ਟੂ ਪ੍ਰੋਟੈਕਟ, ਉਹ ਨਾ ਕਿਸੇ ਚੀਜ਼ 'ਚ ਕਿਸੇ ਨੂੰ ਚੀਜ਼ ਨੂੰ ਬਲੀਵ ਕਰ ਬੈਠੇ ਆ, ਉਹਨਾਂ ਦੀ ਫੈਮਿਲੀ ਕਰਕੇ ਜਾਂ ਕਿਵੇਂ ਆ, ਕਿਸੇ ਕਨਸੈਪਟ ਨੂੰ, ਈਵਨ ਸਿੱਖੀ ਦੇ ਨਾਂ 'ਤੇ ਵੀ ਗੁਰਸਿੱਖੀ ਵਾਲੇ ਕਨਸੈਪਟ ਨੂੰ ਮੰਨ ਬੈਠੇ ਆ। ਹੁਣ ਉਹਨਾਂ ਦੇ ਜਦੋਂ ਬ੍ਰੇਕ ਹੁੰਦੇ ਆ, ਡਿਬੰਕ ਹੁੰਦੇ ਆ, ਅਤੇ ਉਹ ਫਿਰ ਐਨਜ਼ਾਈਟੀ ਹੋ ਜਾਂਦੀ, ਉਹਨਾਂ ਨੂੰ ਅਨਸਿਕਿਉਰ ਹੋ ਜਾਂਦੇ ਆ, ਉਹਨੂੰ ਪ੍ਰੋਟੈਕਟ ਬਚਾਉਣਾ ਚਾਹ ਰਹੇ ਆ, ਹੈ ਨਾ। ਦੇਖੋ ਮੈਂ ਗੱਲ ਕਰਦਾ ਹੁੰਦਾ ਵੀ ਅਸੀਂ ਵੀ ਗੱਲ ਕਰਦੇ ਵੀ ਹੁੱਕ ਵਾ ਇੱਕ, ਹੈ ਨਾ, ਪੋਲ ਆ ਸਾਡਾ, ਪੋਲ ਆਪਣੇ ਆਪ 'ਚ ਅਨਮੂਵਡ ਆ, ਹੈ ਨਾ, ਉਹ ਬਦਲਦਾ, ਉਹ ਮੂਵ ਨਹੀਂ ਹੁੰਦਾ। ਅਸੀਂ ਉਹ ਹਰ ਚੀਜ਼ ਉਹਨੂੰ ਫੜ ਕੇ ਮੂਵਮੈਂਟ ਤੋਂ ਲੋਸਟ ਹੋਣ 'ਚ ਬਚ ਸਕਦੀ ਹੈ। ਜੇ ਤੂਫਾਨ ਆ ਜਾਏ ਬਹੁਤ ਤੇਜ਼, ਇੰਨੀ ਤੇਜ਼ ਤੂਫਾਨ ਆ ਗਿਆ ਵੀ ਬੰਦੇ ਵੀ ਉੱਡਣ ਲੱਗ ਪਏ, ਇੱਦਾਂ ਖਿਆਲਾਂ ਦਾ ਤੂਫਾਨ। ਅਤੇ ਇਹ ਤੁਸੀਂ ਤੁਹਾਡੇ ਕੋਲ ਐਸੀ ਕੋਈ ਪੋਲ ਆ ਜਾਏ ਵੀ ਤੁਸੀਂ ਉਹਨੂੰ ਫੜ ਲਓ ਤਾਂ ਉਹ ਪੱਟੀ ਨਾ ਜਾ ਸਕੇ, ਨੋ ਮੈਟਰ ਵਟ, ਉਹ ਸਟਿਲ ਆ, ਅਚਲ ਆ, ਅਤੇ ਤੁਸੀਂ ਥੋੜ੍ਹਾ ਬਹੁਤਾ ਉੱਡੋਗੇ, ਬਟ ਜਦੋਂ ਉਹ ਸਿਚੁਏਸ਼ਨ ਸੈਟਲ ਹੋ ਜੂਗੀ ਯੂ ਵਿਲ ਸਟਿਲ ਉੱਥੇ ਰੈਸਟ ਹੋ ਜਾਓਗੇ, ਉੱਥੇ ਤੁਸੀਂ ਲੋਸਟ ਨਹੀਂ ਹੋਵੋਗੇ ਸਾਗਰ ਦੇ ਵਿੱਚ, ਬਵੰਡਰ ਦੇ ਵਿੱਚ, ਹੈ ਨਾ, ਐਡੀ ਵੱਡੀ ਜਿਹੜੀ ਕੰਪਲੈਕਸ ਕਾਇਨਾਤ ਹੈ ਇਹਦੇ ਵਿੱਚ। ਇੱਦਾਂ ਹੀ ਪਰ ਕੁਛ ਬੰਦਿਆਂ ਦਾ ਕੀ ਪ੍ਰੋਬਲਮ ਹੋਈ ਪਈ ਆ ਵਿਚਾਰਿਆਂ ਦੀ, ਉਹਨਾਂ ਨੂੰ ਕਿਸੇ ਨੇ ਪੋਲ ਫੜਾ ਤਾ ਅਤੇ ਕਹਿ ਤਾ ਵੀ ਇਹੀ ਆ ਸੱਚ, ਇਹ ਫਿਕਸ ਆ, ਉਹ ਹੈ ਨਹੀਂ ਗਾ। ਉਹ ਜਦੋਂ ਕਿਸੇ ਨੇ ਉਹਨਾਂ ਦੇ ਹੱਥ 'ਚ ਫੜਾ ਦਿੱਤਾ ਅਤੇ ਉਹਨਾਂ ਨੇ ਫੜ ਲਿਆ ਅਤੇ ਉਹ ਸਮਝ ਰਿਹਾ ਵੀ ਇਹ ਪੋਲ ਨੇ ਸਾਨੂੰ ਰੋਕਿਆ ਹੋਇਆ, ਪਰ ਅਸਲ 'ਚ ਉਹ ਪੋਲ ਤਾਂ ਗਰਾਊਂਡਡ ਹੀ ਨਹੀਂ ਹੈਗਾ ਕਿਤੇ, ਉਹ ਪੋਲ ਆਪਣੇ ਆਪ 'ਚ ਲੂਜ਼ ਆ, ਅਤੇ ਉਹ ਫੜ ਕੇ ਰੱਖੇ ਆ। ਉਹ ਪੋਲ ਨੂੰ ਫੜਿਆ ਉਹਨਾਂ ਨੇ ਹੋਇਆ ਵਾ, ਟਿਕਾਇਆ ਉਹਨਾਂ ਨੇ ਹੋਇਆ ਵਾ, ਅਤੇ ਉਹਨਾਂ ਨੂੰ ਵਹਿਮ ਆ ਵੀ ਇਹਨੇ ਸਾਨੂੰ ਟਿਕਾਇਆ ਹੋਇਆ ਪੋਲ ਨੇ। ਅਤੇ ਹੁੰਦਾ ਕੀ ਆ ਵੀ ਜਦੋਂ ਆ ਗੱਲਬਾਤ ਆਉਂਦੀ ਆ, ਉਹਨਾਂ ਦਾ ਡਿਬੰਕ ਹੁੰਦੀ ਆ ਚੀਜ਼, ਉਹ ਪੋਲ ਨਾ ਉਹਨਾਂ ਦਾ ਮੂਵ ਹੋ ਰਿਹਾ, ਉਹਨਾਂ ਦੇ ਹੱਥ ਕੰਬਣ ਲੱਗ ਪੈਂਦੇ ਆ, ਅਤੇ ਉਹ ਵਿਚਾਰੇ ਕੀ ਕਰਦੇ ਆ ਵੀ ਜਿਹੜਾ ਪੋਲ ਹਵਾ 'ਚ ਹੀ ਸੀਗਾ, ਆਊਟ ਆਫ ਬਲੂ ਕਹਿੰਦੇ ਨਾ, ਜਿਹੜਾ ਉੱਦਾਂ ਹੀ ਹਵਾਈ ਕਿਲ੍ਹਾ ਸੀਗਾ, ਉਹਨੂੰ ਨਾ ਘੁੱਟ ਕੇ ਫੜਨ ਲੱਗ ਪੈਂਦੇ ਆ ਵੀ ਇਹ ਪੋਲ ਡਿੱਗਦਾ ਜਾ ਰਿਹਾ ਮੇਰਾ, ਅਤੇ ਉਹ ਪੋਲ ਨੂੰ ਟਿਕਾ ਕੇ ਰੱਖਣਾ ਚਾਹ ਰਿਹਾ ਆਪਣੇ ਨੂੰ ਬਚਾ ਕੇ। ਅਤੇ ਅਸੀਂ ਇਹੀ ਕਹਿੰਦੇ ਹਾਂ ਵੀ ਜਿਹੜੀ ਹੁੱਕ ਜਿਹੜੇ ਪੋਲ 'ਤੇ ਅਸੀਂ ਆ, ਜਿਹੜੇ ਕਿੱਲੇ 'ਤੇ ਅਸੀਂ ਵੱਜੇ ਹਾਂ, ਉਹ ਕਿੱਲਾ ਆਪਣੇ ਆਪ 'ਚ ਅਚਲ ਵਾ। ਲੋਕਾਂ ਨੇ ਉੱਦਾਂ ਹੀ ਲੱਕੜ ਦਾ ਲੋਦਾ ਜਿਹਾ ਫੜ ਕੇ, ਇੱਕ ਲੱਕੜ ਜਿਹੀ ਫੜ ਕੇ, ਅਤੇ ਉਹਨੂੰ ਸਮਝੀ ਬੈਠਿਆ ਇਹ ਕਿੱਲਾ, ਅਤੇ ਉਹਨੂੰ ਆਪਣੇ ਹੱਥਾਂ ਨਾਲ ਟਿਕਾਉਣ ਦੀ ਕੋਸ਼ਿਸ਼ ਕਰ ਰਹੇ ਆ। ਜਦੋਂ ਇਕੱਲਿਆਂ ਕੋਈ ਨਹੀਂ ਹੁੰਦਾ, ਫਿਰ ਗਰੁੱਪ ਆ ਜਾਂਦੇ ਆ, ਫਿਰ ਕਈ ਲੋਕ ਇਕੱਠੇ ਹੋ ਜਾਂਦੇ ਆ, ਹਜੂਮ ਬਣ ਜਾਂਦੀ ਆ, ਮੰਡੀਰ ਬਣ ਜਾਂਦੀ, ਹਜੂਮ ਇਕੱਠਾ ਹੋ ਕੇ ਇਹ ਜ਼ੁਲਮ ਕਰਦੇ ਆ, ਟਰੋਲ ਕਰਦੇ ਆ, ਕਈ ਕੁਛ ਕਰਦੇ, ਕਿਉਂਕਿ ਇਹ ਹਵਾ 'ਚ ਹੀ ਹੈ ਇਹਨਾਂ ਦਾ ਕਿੱਲਾ, ਉਹਨੂੰ ਧੱਕੇ ਨਾਲ ਇੱਕ ਜਗ੍ਹਾ ਟਿਕਾਉਣਾ ਚਾਹ ਰਹੇ। ਇੰਨਾ ਕੀ ਫਰਕ ਆ, ਕੋਈ ਬਹੁਤੀ ਵੱਡੀ ਸਾਇੰਸ ਤਾਂ ਹੈ ਨਹੀਂ ਗੀ, ਸਿੰਪਲ ਆ। ਇੱਕ ਕਿੱਲਾ ਆਪਣੇ ਆਪ 'ਚ ਅਚਲ ਆ, ਇੱਕ ਲੋਕ ਉਹਨੂੰ ਬਣਾਉਣਾ ਚਾਹ ਰਹੇ ਆ ਵੀ ਇਹ ਸਾਡਾ ਲੋਸਟ ਹੁੰਦਾ ਜਾ ਰਿਹਾ, ਸਾਡੇ ਹੱਥੋਂ ਨਿਕਲਦਾ ਜਾ ਰਿਹਾ, ਇਹਨੂੰ ਕਿਸੇ ਤਰ੍ਹਾਂ ਬਚਾਈਏ, ਪ੍ਰੋਟੈਕਟ ਕਰੀਏ। ਸੋ ਉਹਨਾਂ ਦਾ ਕੀ ਕੀਤਾ ਜਾ ਸਕਦਾ ਵਿਚਾਰਿਆਂ ਦਾ, ਉਹ ਜਾਨਵਰ ਬਣ ਸਕਦੇ ਆ, ਬਸ ਵੈਸੀ ਹੋ ਜਾਂਦੇ, ਜਨੂਨ 'ਚ ਓਬਸੈਸਿਵ ਹੋ ਜਾਂਦੇ ਆ। ਕਿਹੜੀ ਸਿੰਟੀ ਇਹ ਅੱਛਾ, ਕੋਈ ਉਹ ਜਿਹੜਾ ਮੈਂ ਮਿਊਟ ਕੀਤਾ ਉਹਦੀ ਨਾਂ KD ਸਿੰਘ 2 ਸੀ, ਇਹ KD ਨੇ ਵੀ ਟਰੋਲ ਕਰਨ ਲਈ ਬਣਾਈ ਹੋਣੀ। ਇੱਥੇ ਕਿੰਨੇ ਤੇ ਗਰੁੱਪ ਵਾ, ਇੱਕ ਦੂਜੇ ਦੇ ਨਾਂ ਦੀਆਂ ਆਈਡੀਆਂ ਰੱਖ ਕੇ ਕਰਦੇ।
Please help explain relationship among ਮਨ ਚਿੱਤ ਜੜ ਚੇਤਨ ਮੂਲ। ਦੇਖੋ ਮੈਂ ਇੱਕ ਕੈਟਾਗਰੀਜ਼ ਹੁੰਦੀਆਂ ਤੁਹਾਡੇ ਤੇ, ਹਾਊ ਯੂ ਕੈਟਾਗਰਾਈਜ਼ ਚੀਜ਼ਾਂ ਨੂੰ, ਹੈ ਨਾ। ਸੋ ਮੈਂ ਤੇ ਤਿੰਨ ਹਿੱਸੇ ਕਰਦਾ। ਸਤਿਗੁਰ ਮਤਲਬ ਕਰਤਾ ਪੁਰਖ, ਅਕਾਲ ਜਿਹੜਾ ਵਾ, ਅਤੇ ਉਸ ਤੋਂ ਬਾਅਦ ਆ ਇਹ ਸੰਸਾਰ ਤਰੰਗਾਂ ਦਾ ਇੱਕ ਵੇਵ ਫੀਲਡ ਆ, ਇੱਕ ਇਹਦੇ ਵਿੱਚ ਹੀ ਤਰੰਗਾਂ ਦੇ ਪੁੰਜ ਨੇ ਕਿ ਵੇਵ ਪੈਕਟ ਆ, ਇਨਫੋਰਮੇਸ਼ਨ ਪੈਕਟ ਆ। ਵੇਵ ਇਨਫੋਰਮੇਸ਼ਨ ਹੀ ਕੈਰੀ ਕਰਦੀ ਹੈ, ਇੱਕ ਐਨਰਜੀ ਹੁੰਦੀ ਹੈ ਵੇਵ ਦੇ ਵਿੱਚ, ਐਨਰਜੀ ਉਹਨੂੰ ਪ੍ਰੋਪੋਗੇਟ ਕਰਦੀ ਆ, ਵੇਵ ਨੂੰ ਉਹਨੂੰ ਗਤੀ ਦਿੰਦੀ ਆ। ਅਤੇ ਦੂਸਰੀ ਭਾਵੇਂ ਪੋਟੈਂਸ਼ੀਅਲ ਹੋਵੇ ਭਾਵੇਂ ਕਨੈਟਿਕ ਹੋਵੇ, ਪਰ ਐਨਰਜੀ ਹੈ ਨਾ, ਉਹਨੂੰ ਪੋਟੈਂਸ਼ੀਅਲ ਵੀ ਕੋਈ ਚੀਜ਼ ਰੋਕ ਰਹੀ ਹੈ ਤਾਂ ਹੀ ਰੁਕੀ ਹੋਈ ਆ, ਅਦਰਵਾਈਜ਼ ਜੋ ਉਹ ਹਟ ਜੇ ਤਾਂ ਉਹ ਮੂਵਮੈਂਟ 'ਚ ਆ ਜਾਂਦੀ ਆ। ਅਤੇ ਇੱਕ ਉਹਦੇ ਵਿੱਚ ਇਨਫੋਰਮੇਸ਼ਨ ਆ ਜਿਹੜੀ ਵਾਈਬ੍ਰੇਸ਼ਨ ਆ, ਫਰੀਕੁਐਂਸੀ ਹੈ ਨਾ। ਸੋ ਉਹ ਇਨਫੋਰਮੇਸ਼ਨ ਹੀ ਕ੍ਰੀਏਟ ਕਰ ਰਹੀ ਹੈ। ਸਾਡੇ ਕੰਮ ਦੀ ਨਹੀਂ ਹੋਏ ਤਾਂ ਅਸੀਂ ਕਹਿੰਦੇ ਡਿਸਟੋਰਸ਼ਨ ਆ, ਬਟ ਹੈ ਤਾਂ ਹੈ ਨਾ, ਹਲਚਲ ਤਾਂ ਹੈਗੀ ਆ। ਅਤੇ ਇਹ ਜਿਹੜਾ ਮਨ ਵਾ ਵੇਵ ਪੈਕਟ ਆ, ਇਹਦੇ ਵਿੱਚ ਹੀ ਚਿੱਤ, ਤੁਹਾਡੀ ਮੈਮਰੀ, ਇੱਕ ਅਵੇਅਰਨੈਸ, ਤੁਹਾਡੀ ਉਹ ਸਕਰੀਨ ਜਿਹਦੇ ਉੱਤੇ ਤੁਸੀਂ ਆਤਮ ਚਿੰਤਨ ਚੀਜ਼ ਨੂੰ ਪ੍ਰੋਜੈਕਟ ਕਰਕੇ ਦੇਖ ਲੈਂਦੇ, ਆਪਣੇ ਵਿਚਾਰਾਂ ਨੂੰ ਪ੍ਰੋਜੈਕਟ ਕਰਕੇ ਖੁਦ ਹੀ ਇੰਟਰੋਸਪੈਕਟ ਕਰ ਲੈਂਦੇ ਜੇ। ਉਹ ਜਿਹੜੀ ਸਕਰੀਨ ਆ ਮਨ ਦੇ ਵਿੱਚ ਹੀ, ਉਹਨੂੰ ਤੁਸੀਂ ਕੌਨਸ਼ੀਅਸਨੈਸ ਜਾਂ ਅਵੇਅਰਨੈਸ ਵਾਲੀ ਜਿਹੜੀ ਆ ਸਕਰੀਨ ਕਹਿ ਸਕਦੇ ਜੇ। ਅਤੇ ਜਾਂ ਚਿੱਤ ਇਹ ਮੈਮਰੀ ਨਾਲ ਰਿਲੇਟਡ ਆ। ਅਤੇ ਮੂਲ ਜਿਹੜਾ ਵਾ ਉਹ ਮੈਂ ਕਿਹਾ ਵੀ ਜਿੱਥੋਂ ਇਹ ਸਾਰਾ ਤਰੰਗੀ ਸੰਸਾਰ, ਮੈਟਾਫਿਜ਼ੀਕਲ ਐਂਡ ਦੈਨ ਫਿਜ਼ੀਕਲ, ਇਹ ਸਾਰਾ ਆਕਾਰ ਪਸਾਰਾ, ਅਤੇ ਪਸਾਰੇ ਦੇ ਵਿੱਚ ਫਿਰ 3 ਗੁਣ 3 ਡਾਇਮੈਂਸ਼ਨਲ ਵਰਲਡ ਜਿਹੜਾ ਮੈਟਰ ਬੇਸ ਆ, ਇਹ ਐਗਜ਼ਿਸਟੈਂਸ 'ਚ ਆਇਆ ਉਸ ਤੋਂ ਬਾਅਦ। ਅਤੇ ਮਨ ਵੀ ਵੇਵ ਆ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਜੋਤ ਹੁੰਦੀ ਹੈ ਜਿਵੇਂ ਲਾਈਟ ਵਾ, ਉਹ ਵੇਵ ਆ, ਤਰੰਗਾਂ ਨੇ ਗੀਆਂ। ਗੁਰਬਾਣੀ 'ਚ ਤਰੰਗ ਸ਼ਬਦ ਆਇਆ, ਪਰ ਤਰੰਗਾਂ ਲੋਕਾਂ ਦੇ ਪੱਲੇ ਨਹੀਂ ਪੈਂਦਾ ਸੀ। ਅਜੇ ਨਹੀਂ ਪੈਂਦਾ, ਉਦੋਂ ਕਿੱਥੋਂ ਪੈਣਾ ਸੀ? ਫਿਰ ਉਹ 'ਤੇ ਕਿਸੇ ਨੇ ਧਿਆਨ ਨਹੀਂ ਦਿੰਦਾ। ਤਾਂ ਕਰਕੇ ਉਹ ਜਿਹੜੀ ਐਗਜ਼ਿਸਟਿੰਗ ਸ਼ਬਦ ਨੇ ਕਿ ਜਿਵੇਂ ਪ੍ਰਕਾਸ਼, ਨਾਦ, ਉਹਨਾਂ 'ਚ ਸਮਝਾਇਆ ਹੋਇਆ ਬੇਸਿਕਲੀ। ਪਰ ਤਰੰਗ ਸ਼ਬਦ ਸਰਚ ਕਰੋ, ਬਹੁਤ ਵਾਰੀ ਆਇਆ ਵਾ। ਪਾਣੀ 'ਚ ਵੀ ਵੇਵਸ ਜਿਹੜੀ ਹੁੰਦੀਆਂ ਉਹਨਾਂ ਨੂੰ ਵੀ ਤਰੰਗ ਕਹਿੰਦੇ ਆਪਾਂ, ਅਤੇ ਉੱਦਾਂ ਵੀ। ਅਤੇ ਇਹ ਜਿਹੜੀ ਆ ਹਾਂਜੀ, ਸੋ ਮਨ ਤਾਂ ਆਲਰੇਡੀ ਵੇਵ ਆ, ਜੋਤ ਵਾ, ਵੇਵ ਫਾਰਮ ਆ। ਇਹਨੇ ਆਪਣਾ ਮੂਲ ਕਿੱਥੋਂ ਪੈਦਾ ਹੋਈ ਆ, ਉੱਥੇ ਜਾਣਾ ਜਿੱਥੋਂ ਸਾਰੀ ਵੇਵ ਫੀਲਡ ਪੈਦਾ ਹੋਈ। ਉਹਦੇ ਵਿੱਚ ਹੀ ਇਹ ਫਲੋਟਿੰਗ ਕਰ ਰਹੀਆਂ, ਛੋਟੇ ਛੋਟੇ ਸਫੀਅਰ ਨੇਗੇ ਵੇਵਸ ਦੇ। ਅਤੇ ਅੱਛਾ, ਕਿਸੇ ਨੇ ਰਿਮੂਵ ਕਰ ਦਿੱਤੇ, ਚਲੋ ਮੈਂ ਅੱਜ ਪੜ੍ਹੇ ਨਹੀਂ, ਥੱਲੇ ਕਮੈਂਟ ਜਿਹੇ ਆਏ 2-3 ਟਰੋਲ ਹੋਣਾ, ਉਹ ਵੀ ਮੈਨੂੰ ਲੱਗਦਾ ਵਿਚਾਰਾ। ਅਤੇ ਟਵਿੱਟਰ 'ਤੇ ਅੱਜ ਮੈਂ ਇਹਨੂੰ ਆਈ ਇੱਕ ਸ਼ੇਅਰ ਰਿਕਾਰਡਿੰਗ, ਕਹਿੰਦੇ ਸਭ ਤੋਂ ਵੱਡਾ ਇਸ ਟਾਈਮ ਸਾਡਾ ਕਹਿੰਦੇ ਜਿਹੜਾ ਚੈਲੰਜ ਆ, ਡੇਂਜਰ ਆ, ਦੁਸ਼ਮਣ ਆ, ਉਹ ਕਹਿੰਦੇ ਗੁਰਜਾਦ ਆ। ਕਹਿੰਦੇ ਗੁਰਜਾਦ ਨੂੰ ਅਸੀਂ ਚੈਲੰਜ ਕਰਦਾ। ਮੈਂ ਡਿਬੇਟ ਹੀ ਨਹੀਂ ਕਰਦਾ ਯਾਰ, ਇਹਨਾਂ ਨੂੰ ਸਮਝ ਨਹੀਂ ਆਉਂਦੀ। ਮੈਂ ਤਾਂ ਇੰਨੇ ਸਾਲਾਂ ਦਾ ਹੋ ਗਿਆ ਵੀ ਮੈਂ ਡਿਬੇਟਰ ਨਹੀਂ ਹੈਗਾ ਭਾਈ। ਅਤੇ ਐਨੀਵੇਜ਼, ਅਤੇ ਆਪਾਂ ਤਾਂ ਇਨਵੈਸਟੀਗੇਟ ਜ਼ਰੂਰ ਹੈਲਪ ਕਰ ਦਿੱਤੀ ਹੈ ਲੋਕਾਂ ਦੀ, ਇਨਵੈਸਟੀਗੇਟ ਕਰ ਦਿੱਤਾ ਉਹਨਾਂ ਦਾ ਵਰਜਨ ਵੀ ਸਹੀ ਆ ਕਿ ਗਲਤ ਆ। ਅਤੇ ਸੋ ਜੜ ਦੇਖੋ, ਅਸਲ ਦੇ ਵਿੱਚ ਨਾ ਲਿਟਰਲੀ ਜੜ ਕੁਛ ਨਹੀਂ ਹੈਗਾ। ਹਾਂ, ਇੱਕ ਸੈਲਫ ਅਵੇਅਰਡ ਆ ਚੀਜ਼ਾਂ, ਅਤੇ ਉਹਦੇ ਮੁਕਾਬਲੇ 'ਚ ਬਾਕੀਆਂ ਨੂੰ ਅਸੀਂ ਜੜ ਕਹਿ ਦਿੰਦੇ ਹਾਂ ਕੰਪੈਰੀਟਿਵਲੀ, ਮੂਵਮੈਂਟ ਨਹੀਂ, ਪਰ ਉਹ ਚੇਤਨ ਹਰ ਚੀਜ਼ 'ਚ ਹੈਗਾ। ਉਹ ਕਾਂਸ਼ੀਅਸਨੈਸ ਮੈਂ ਤੁਹਾਨੂੰ ਕਿਹਾ, ਜਿਹੜੀ ਚੀਜ਼ ਰਿਐਕਟ ਕਰਦੀ ਹੈ, ਜਿਹੜੀ ਚੀਜ਼ ਕਿਸੇ ਦੂਸਰੇ ਚੀਜ਼ 'ਤੇ, ਸਟ੍ਰੇਂਜਰ ਦਾ ਪੁਸ਼ ਔਰ ਪੁੱਲ, ਇਹ ਗੁੱਡ ਲੱਗਣ ਡਿਆ, ਬੈਡ ਲੱਗਣ ਡਿਆ ਵਾ, ਉਹ ਸਾਰਾ ਜਿਹੜਾ ਸਟਰਕਚਰ ਆ ਰਿਲੇਸ਼ਨ ਦਾ, ਉਹ ਆ ਹੈ ਨਾ। ਰਿਲੇਸ਼ਨ ਦੇ ਵਿੱਚ 3 ਚੀਜ਼ਾਂ ਹੁੰਦੀਆਂ, 2 ਹੀ ਹੁੰਦੀਆਂ ਬੇਸਿਕਲੀ। ਇੱਕ ਜਿਹਦੇ ਨਾਲ ਤੁਹਾਡਾ ਪਿਆਰ ਆ, ਅਟਰੈਕਟ ਕਰ ਰਹੇ ਹੋ ਜੇ, ਇੱਕ ਜਿਹਨੂੰ ਤੁਸੀਂ ਸਟ੍ਰੇਂਜਰ ਨੂੰ ਵੀ ਤੁਸੀਂ ਰਿਪੈਲ ਕਰ, ਸਟ੍ਰੇਂਜਰ ਤੋਂ ਵੀ ਇਨਸਿਕਿਉਰਿਟੀ ਹੁੰਦੀ ਹੈ, ਡਰ, ਉਹ ਤੋਂ ਵੀ ਤੁਸੀਂ ਪਰੇ ਜਾਂਦੇ ਜਾਂ ਪੁੱਛ ਕਰਦੇ ਜੇ, ਜਾਂ ਪੁੱਲ ਕਰਦੇ ਜਾਂ ਪੁੱਛ ਕਰਦੇ ਜੇ। ਸੰਜੋਗ ਵਿਯੋਗ, ਅਟੈਚਮੈਂਟ ਡਿਟੈਚਮੈਂਟ। ਸੰਜੋਗ ਵਿਯੋਗ ਦੋ ਕਾਰ ਚਲਾਵੇ ਹੈ ਨਾ, ਕਿ ਜਿਹੜਾ ਖੋਰ ਤੋਂ ਜਾਂ ਪੁੱਲ ਅਤੇ ਪੁਸ਼, ਸੈਂਟਰੀਫਿਊਗਲ ਹੈ ਨਾ। ਚੀਜ਼ਾਂ ਸਾਰੀਆਂ ਜਿੰਨਾ ਵੀ ਆਪਣਾ ਯੂਨੀਵਰਸ ਹੈ, 2 ਤਰ੍ਹਾਂ ਦੀ ਫੋਰਸਿਸ ਆ। ਇੱਕ
ਗ੍ਰੈਵੀਟੇਸ਼ਨਲ ਜਿਹੜੀਆਂ ਪੁੱਲ ਕਰ ਰਹੀਆਂ ਤੇ ਇੱਕ ਜਿਵੇਂ ਸੈਂਟਰੀਫਿਊਗਲ ਕਰਕੇ ਪੁਸ਼ ਕਰ ਰਹੀਆਂ ਨੇ ਪਰੇ। ਆ ਪਲੈਨਟ ਸੂਰਜ ਦੇ ਦੁਆਲੇ ਘੁੰਮ ਰਹੇ ਨੇ, ਇੱਕ ਪਾਸੇ ਉਹ ਪੁੱਲ ਕਰ ਰਿਹਾ ਤੇ ਇੱਕ ਪਾਸੇ ਉਹਨਾਂ ਦੀ ਸਪੀਡ ਜਿਵੇਂ ਸੈਂਟਰੀਫਿਊਗਲ ਬਾਹਰ ਨੂੰ ਪੁਸ਼ ਕਰ ਰਹੀ ਆ। ਤੁਹਾਡਾ ਦੁੱਧ ਦੀ ਕਰੀਮ ਕੱਢਦੇ ਪਿੰਡਾਂ 'ਚ ਹੈ ਨਾ, ਉਹਨੂੰ ਜ਼ੋਰ ਦੀ ਘੁਮਾਉਂਦੇ ਆ। ਉਹ ਹਾਈਵੀ ਚੀਜ਼ ਜਿਹੜੀ ਮੱਖਣ ਇੱਕ ਜਗ੍ਹਾ ਅੱਡ ਅੱਡ ਜਿਹੜੇ ਡੈਂਸਿਟੀ ਆ ਉਹ ਅੱਗੇ ਪਿੱਛੇ ਹੋ ਜਾਂਦੀਆਂ ਚੀਜ਼ਾਂ। ਸੋ ਜਿਹੜਾ ਭੈ ਤੇ ਭਾਓ ਆ ਗੁਰਬਾਣੀ 'ਚ, ਉਹ ਬੇਸਿਕਲੀ ਇਹੀ ਆ, ਇੱਕ ਰਿਪਲਸਿਵ ਫੋਰਸ ਤੇ ਇੱਕ ਅਟਰੈਕਟਿਵ ਫੋਰਸ। ਭੈ ਭਾਓ 'ਚ ਸਾਰਾ ਕੁਝ ਵੱਜਾ ਹੋਇਆ, ਇੱਕ ਪੁੱਲ ਕਰ ਰਹੀ, ਇੱਕ ਪੁਸ਼ ਕਰ ਰਹੀ ਹੈ, ਸੰਜੋਗ ਵਿਜੋਗ ਇਹ ਸੰਸਾਰ। ਸੋ ਜਿਹੜੀ ਆਪਾਂ ਕਿਹੜੀ ਗੱਲ ਤੋਂ ਮੈਂ ਇੱਥੇ ਪਹੁੰਚ ਗਿਆ ਵਾਂ, ਮੈਂ ਇੱਥੇ ਕਮੈਂਟ ਦੇਖਣ ਲੱਗ ਪਿਆ ਥੱਲੇ 'ਤੇ ਯਾ। ਸੋ ਐਨੀਵੇਜ਼ ਮੈਨੂੰ ਦੱਸ ਦਿਓ, ਚੇਤਾ ਕਰਾ ਦਿਓ ਜੇ ਮੇਰੀ ਗੱਲ ਪੂਰੀ ਨਹੀਂ ਹੋਈ ਤਾਂ ਮੈਂ ਪੂਰੀ ਕਰ ਦੂੰਗਾ ਕਿਹੜੇ ਰੈਫਰੈਂਸ ਕੰਟੈਕਸਟ 'ਚ ਗੱਲ ਕਰ ਰਿਹਾ ਸੀ ਮੈਂ। ਅਤੇ ਚਿੱਤ ਜੜ, ਹਾਂ ਜੜ ਦੀ। ਅਤੇ ਉੱਦਾਂ ਪੱਥਰ ਵੀ ਐਬਸੋਲੂਟਲੀ ਜੜ ਨਹੀਂ ਹੈਗਾ। ਜੜ ਤਾਂ ਹੁੰਦਾ ਬਿਲਕੁਲ ਟੋਟਲੀ, ਮਤਲਬ ਨੋ ਮੂਵਮੈਂਟ ਹੈ ਨਾ। ਪੱਥਰ ਦੇ ਉੱਤੇ ਤੁਸੀਂ ਕੋਈ ਖਾਸ ਕੈਮੀਕਲ ਪਾਓ, ਰਿਐਕਟ ਕਰਦਾ ਰੰਗ, ਤੁਸੀਂ ਬਹੁਤ ਸਾਲਾਂ 'ਚ ਉਹਦਾ ਚੇਂਜ ਇੰਨਾ ਸਲੋ ਆ, ਸਾਡੀ ਲਾਈਫ 'ਚ ਲੱਗਦਾ ਵੀ ਬਦਲ ਨਹੀਂ ਰਿਹਾ। ਪਰ ਪੱਥਰ ਵੀ ਹਜ਼ਾਰਾਂ ਲੱਖਾਂ ਸਾਲਾਂ 'ਚ ਗਰਮੀ ਨਾਲ, ਇਨਵਾਇਰਮੈਂਟ, ਉਹ ਤੇੜਾਂ ਆ ਜਾਂਦੀਆਂ, ਰੰਗ ਬਦਲ ਜਾਂਦੇ ਨੇ, ਹੈ ਨਾ, ਕਈ ਕੁਛ ਹੋ ਜਾਂਦਾ। ਸੋ ਚੀਜ਼ਾਂ ਚੇਂਜ ਹੋ ਰਹੀਆਂ ਨੇ। ਜਿੱਥੇ ਚੇਂਜ ਆ ਰਿਹਾ ਉੱਥੇ ਕਿਸੇ ਨੇ ਉਹ ਉੱਥੇ ਕੁਛ ਨਾ ਕੁਛ ਚੇਤਨ ਹੈਗਾ ਵਾ, ਉਹ ਰਿਐਕਟ ਤਾਂ ਕਰ ਰਿਹਾ ਨਾ। ਜੇ ਰਿਐਕਟ ਕਰ ਰਿਹਾ ਤਾਂ ਉਹ 'ਚ ਕੌਨਸ਼ੀਅਸਨੈਸ ਹੈਗੀ ਆ, ਜਿਹੜੀ ਮੇਰੀ ਫਿਲਾਸਫੀਕਲ ਅੰਡਰਸਟੈਂਡਿੰਗ ਹੈ। ਕਿਉਂਕਿ ਸਾਇੰਸ ਨੂੰ ਕੀ ਆ, ਸਾਇੰਸ ਉਹ ਰਿਐਕਟ ਤਾਂ ਕਰ ਰਿਹਾ ਨਾ। ਜੇ ਰਿਐਕਟ ਕਰ ਰਿਹਾ ਤਾਂ ਉਹ 'ਚ ਕੌਨਸ਼ੀਅਸਨੈਸ ਹੈਗੀ ਆ, ਜਿਹੜੀ ਮੇਰੀ ਫਿਲਾਸਫੀਕਲ ਅੰਡਰਸਟੈਂਡਿੰਗ ਹੈ। ਕਿਉਂਕਿ ਸਾਇੰਸ ਨੂੰ ਕੀ ਆ, ਸਾਇੰਸ, ਸੋ ਸਾਇੰਸ ਨੂੰ, ਇੱਕ ਮਿੰਟ ਮੈਂ ਚਾਰਜਰ ਜਾਂ ਵੀ ਲਾ ਲਾਂ ਯਾਰ, ਕਿਤੇ ਜੇ ਲੱਥਾ ਹੋਇਆ ਕਿ ਓਕੇ। ਸੋ ਸਾਇੰਸ ਦੀ ਮਜਬੂਰੀ ਹੈ ਵੀ ਉਹ ਕਹਿੰਦੇ ਅਸੀਂ ਸਬਜੈਕਟ ਜਿਹੜਾ ਵਾ ਉਹਦੇ 'ਤੇ ਫੋਕਸ ਰੱਖਣਾ, ਅਤੇ ਅਸੀਂ ਡੈਫੀਨੇਸ਼ਨਾਂ ਜੇ ਬਹੁਤ ਵਾਸਟ ਕਰ ਦਿੱਤੀਆਂ ਅਤੇ ਸਾਨੂੰ ਆਪਣੇ ਉਹ ਫੀਲਡ ਆਫ ਉਹਨਾਂ ਦੀ ਜਿਹੜੀ ਵੀ ਆ ਉਹ 'ਚ ਫਿਰ ਪ੍ਰੋਬਲਮ ਆਉਂਦੀ ਆ, ਹੈ ਨਾ। ਅਤੇ ਉਹ ਥੋੜ੍ਹੀਆਂ ਜਿਹੀਆਂ ਨੈਰੋ ਡਾਊਨ ਕਰ ਲੈਂਦੇ ਆ ਡੈਫੀਨੇਸ਼ਨਸ। ਹੁਣ ਸਾਡੀ ਉਹ ਪ੍ਰੋਬਲਮ ਨਹੀਂ ਆ ਗਈ, ਅਸੀਂ ਕੌਨਸ਼ੀਅਸਨੈਸ ਦੀ ਡੈਫੀਨੇਸ਼ਨ ਬੜੀ ਵਾਸਟ ਕਰ ਸਕਦੇ ਹਾਂ ਫਿਲਾਸਫੀਕਲੀ। ਅਤੇ ਮੈਂ ਕਹਿੰਦਾ ਵੀ ਐਨੀਥਿੰਗ ਵਿਚ ਇਜ਼ ਰਿਐਕਟਿੰਗ ਕਿਸੇ ਵੀ ਰੂਪ 'ਚ, ਉਹ ਚੀਜ਼ ਕੌਨਸ਼ੀਅਸ ਆ ਜਿੱਤੇ ਇਫੈਕਟ ਹੋ ਰਿਹਾ ਵਾ ਕਿਸੇ ਵੀ ਚੀਜ਼ ਦਾ। ਪੱਥਰ 'ਤੇ ਰਿਐਕਟ ਹੁੰਦਾ, ਇਫੈਕਟ ਹੁੰਦਾ। ਪੱਥਰ ਨੂੰ ਤੁਸੀਂ ਕੱਟਦੇ, ਜੋ ਕੱਟਿਆ ਜਾਂਦਾ ਵਾ, ਇਹਦਾ ਮਤਲਬ ਦੂਸਰੀ ਚੀਜ਼ ਉਹਨੂੰ ਰਿਐਕਟ ਕਰ ਸਕਦੀ ਆ। ਜੜ, ਉਹ ਜੜ ਕਹਿੰਦੇ ਆ ਡੈਡ ਨੂੰ ਬੇਸਿਕਲੀ। ਸੋ ਅਸੀਂ ਇਹ ਡਿਫਰੈਂਟ ਲੈਵਲ ਲੈਣਗੇ ਕੌਨਸ਼ੀਅਸਨੈਸ ਦੇ। ਹੁਣ ਪਲਾਂਟਸ ਵੀ ਡੈਡ ਨਹੀਂ ਗਏ, ਬਟ ਉਹਨਾਂ 'ਚ ਵੀ ਸੈਲਫ ਹੈਗੀ, ਪਰ ਡਿਫਰੈਂਟ ਲੈਵਲ ਦੀ ਆ। ਐਨੀਮਲਸ ਡਿਫਰੈਂਟ ਹੀ ਆ। ਸਾਡੇ ਹਿਊਮਨਸ ਦੇ ਵਿੱਚ ਬੜੇ ਹਾਈ ਲੈਵਲ ਦੀ ਸੈਲਫ ਕੌਨਸ਼ੀਅਸਨੈਸ ਆ, ਸੈਲਫ ਅਵੇਅਰਨੈਸ ਆ। ਕੁਛ ਮੱਛੀਆਂ 'ਚ ਵੀ ਹੈਗੀ ਆ ਜਾਂ ਕਿਵੇਂ, ਹੈ ਨਾ। ਇਹ ਅਲੱਗ-ਅਲੱਗ ਲੈਵਲਸ ਹੈਗੇ ਨੇ। ਬਟ ਜਿਹੜਾ ਇਫੈਕਟ ਆ ਅਤੇ ਰਿਐਕਟ ਆ, ਉਹ ਪੱਥਰ ਵੀ ਕਰ ਰਿਹਾ ਵਾ। ਪੱਥਰ ਨੂੰ ਉਹਦਾ ਜੜ ਕਹਿ ਦਿੰਦੇ ਹਾਂ ਅਸੀਂ ਕੰਪੈਰੀਟਿਵਲੀ, ਵੀ ਪੱਥਰ ਬੋਲਦਾ ਨਹੀਂ, ਇੰਟਰੈਕਟ ਨਹੀਂ ਕਰਦਾ ਸਾਡੇ ਨਾਲ, ਹੈ ਨਾ। ਸਾਡੇ ਨਾਲ ਨਹੀਂ ਕਰਦਾ ਇੰਟਰੈਕਟ, ਬਟ ਉਹ ਹੋਰ ਚੀਜ਼ਾਂ ਨਾਲ ਕਰਦਾ ਵਾ। ਅਤੇ ਈਵਨ ਗੁਰਬਾਣੀ ਵੀ ਕਹਿੰਦੀ ਆ, ਸੁਰਤ ਵਿਹੂਣਾ ਕੋਈ ਨਾ ਕੀ। ਹੁਣ ਮੈਂ ਤੁਹਾਨੂੰ ਅੱਗੇ ਕਿਹਾ ਵੀ ਸੁਰਤ ਕੌਨਸ਼ੀਅਸਨੈਸ, ਜਿਵੇਂ ਚਿੱਤ ਵਾ, ਇੱਕ ਸੁਰਤ ਵੀ ਕੌਨਸ਼ੀਅਸਨੈਸ। ਇਹ ਕਹਿੰਦੇ ਬੰਦਾ ਸੁਰਤ 'ਚ ਨਹੀਂ ਗਾ, ਬੇਸੁਰਤ ਹੋ ਗਿਆ। ਸੁਰਤ 'ਚ ਆ, ਇਹਨੇ ਨਸ਼ਾ ਕਰ ਲਿਆ, ਇਹਨੂੰ ਸੁਰਤ ਇਹਦੀ ਹੈ ਨਹੀਂ ਹੁਣ, ਜਾਂ ਇਹਨੂੰ ਹੋਸ਼। ਅਤੇ ਦੂਜਾ ਹੀ ਕਹਿੰਦੇ ਹੋਸ਼ ਨਹੀਂ ਹੈ ਇਹਨੂੰ ਕੋਈ। ਇੱਕ ਕਹਿੰਦਾ ਬੇਹੋਸ਼, ਟੋਟਲ ਹੋਸ਼ ਨਹੀਂ। ਇੱਕ ਕਹਿੰਦਾ ਇਹਨੂੰ ਹੋਸ਼ ਨਹੀਂ ਗਾ, ਵੀ ਹੋਸ਼ ਘਟੇ ਹੋਇਆ ਨਸ਼ੇ 'ਚ ਆ। ਉਹਨੂੰ ਕਹਿੰਦਾ ਇਹ ਅਚੇਤ ਆ ਬੰਦਾ, ਇਹ ਚੇਤਨ ਨਹੀਂ, ਇਹ ਫੁੱਲੀ ਚੇਤਨ ਨਹੀਂ ਗਾ, ਫੁੱਲੀ ਕੌਨਸ਼ੀਅਸ ਨਹੀਂ ਗਾ, ਇਹ ਹੈ ਨਾ। ਇਹ ਸੈਮੀ ਕੌਨਸ਼ੀਅਸ ਆ, ਜਾਂ ਨਸ਼ੇ 'ਚ ਇਹਦੀ ਕੌਨਸ਼ੀਅਸ ਕੰਪਲੀਟਲੀ ਅਵੇਅਰ ਨਹੀਂ ਹੈਗਾ। ਸੋ ਇਹ ਜਿਹੜੀ ਆ, ਬਟ ਉੱਦਾਂ ਸੁਰਤ ਵਿਹੀਣਾ ਕੋਈ ਨਾ ਕੀ, ਉਹ ਨਥਿੰਗ ਇਜ਼ ਕੰਪਲੀਟਲੀ ਡਿਵੋਇਡ ਆਫ ਕੌਨਸ਼ੀਅਸਨੈਸ। ਕੋਈ ਵੀ ਚੀਜ਼ ਸੰਸਾਰ ਦੇ ਵਿੱਚ ਟੋਟਲ ਇਹ ਨਹੀਂ ਵੀ ਕੁਛ ਵੀ ਨਹੀਂ, ਉਹ ਤਾਂ ਫਿਰ ਉਹਨੂੰ ਤਾਂ ਕੋਈ ਚੀਜ਼ ਇਫੈਕਟ ਹੀ ਨਹੀਂ ਕਰ ਪਾਊਗੀ। ਉਹ ਜੇ ਮੈਂ ਗੱਲ ਕਰਾਂ, ਜਿਹੜਾ ਸੋਰਸ ਆਫ ਕੌਨਸ਼ੀਅਸਨੈਸ ਆ, ਉਹਨੂੰ ਕਹਿ ਸਕਦੇ ਹਾਂ ਆਪਾਂ, ਉਹ ਹੈਗਾ। ਪਰ ਉਹਦੇ ਵਿੱਚ ਪੋਟੈਂਸ਼ੀਅਲ ਹੈਗਾ। ਪੋਟੈਂਸ਼ੀਅਲ ਕਈ ਲੋਕੀ, ਹੁਣ ਇਹਨਾਂ ਦੀ ਪ੍ਰੋਬਲਮ ਆ ਗਈ ਸੀ ਬੋਧੀਆਂ ਦੀ ਅਤੇ ਅਦਵੈਤੀਆਂ ਦੀ, ਵੀ ਫਿਰ ਜੜ ਵਾ ਅਤੇ ਫਿਰ ਕੀ ਆ, ਉਹ ਚੇਤਨ ਹੋਣਾ ਚਾਹੀਦਾ ਰੱਬ। ਅਸੀਂ ਕਹਿੰਦੇ ਵੀ ਉਹ ਚੇਤਨ ਵਾਲਾ ਤੁਸੀਂ ਉਹ ਪਰਸਪੈਕਟਿਵ ਹੀ ਰੋਂਗ ਫੜੀ ਬੈਠੇ ਆ।
ਟਾਕ ਅਬਾਊਟ ਦਾ ਜਿਹੜੀ ਆ ਪੋਟੈਂਸ਼ੀਅਲ ਕਿੱਥੋਂ ਆ ਰਿਹਾ, ਪੋਟੈਂਸ਼ੀਅਲ ਉਹ 'ਚ ਸਟੋਰ ਹੁੰਦਾ ਕਿ ਨਹੀਂ ਹੁੰਦਾ, ਨਨ ਆਫ ਯੂਰ ਇਸ ਸਪੌਂਟੇਨੀਅਸ ਉਹ ਪਲਾਨ ਨਹੀਂ ਕਰਦਾ, ਡਿਜ਼ਾਈਨ ਕਰਦਾ, ਫਿਰ ਉਹ ਐਗਜ਼ੀਕਿਊਟ ਕਰਦਾ। ਨੋ, ਇਟਸ ਜਸਟ ਡੂ ਇਟ। ਉਹ ਕਿੱਥੋਂ ਮਤਲਬ ਪਲਾਨ ਕਰ ਲਈ, ਕਿੱਥੋਂ ਇਨਫੋਰਮੇਸ਼ਨ ਨਹੀਂ, ਉਹ ਚੱਕਰ ਨਹੀਂ। ਉਹ ਕਿਉਂਕਿ ਸਾਡੀ ਪ੍ਰੋਬਲਮ ਇਹ ਆ, ਅਸੀਂ ਹਿਊਮਨ ਕੰਡੀਸ਼ਨ 'ਚ ਇੰਨੇ ਆ ਵੀ ਅਸੀਂ ਆਪਣੇ ਤਰੀਕੇ ਨਾਲ ਸਮਝਣਾ ਚਾਹੁੰਦੇ ਵੀ ਜਿਵੇਂ ਸਾਨੂੰ ਪਲਾਨ ਕਰਨਾ ਪੈਂਦਾ, ਇਨਫੋਰਮੇਸ਼ਨ ਗੈਦਰ ਕਰਨੀ ਪੈਂਦੀ ਆ, ਸਾਡਾ ਇੰਟੈਲੈਕਟ ਵਧਾਉਣਾ ਪੈਂਦਾ ਵਾ, ਅਤੇ ਅਸੀਂ ਉਸ ਤਰੀਕੇ ਨਾਲ ਹੀ ਚੀਜ਼ਾਂ ਨੂੰ ਅੰਡਰਸਟੂਡ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਫਿਰ ਇਹ ਸਵਾਲ ਆ ਜਾਂਦੇ ਆ। ਆਪਾਂ ਕਹਿ ਸਕਦੇ ਹਾਂ ਵੀ ਪੱਥਰ ਰੌਕ ਸੈਲਫ ਅਵੇਅਰ ਉਹ ਨਹੀਂ ਉਸ ਤਰੀਕੇ ਨਾਲ ਓਵਰਆਲ ਰੌਕ, ਬਟ ਉਹ ਅਵੇਅਰ ਹੈਗੀ ਆ। ਉਹਨੂੰ ਕੋਈ ਕੈਮੀਕਲ ਪੈਂਦਾ, ਕੁਛ ਹੁੰਦਾ, ਅਤੇ ਉਹ ਉਸ ਤਰੀਕੇ ਨਾਲ ਉਹਨੂੰ ਰਿਸਪੋਂਸ ਕਰਦੀ ਆ, ਹੈ ਨਾ। ਚੀਜ਼ਾਂ ਕੁਛ ਘੱਟ ਕਰਦੀਆਂ, ਸੋਨਾ ਬਹੁਤ ਘੱਟ ਕਰਦਾ, ਸੋਨੇ 'ਤੇ ਰਿਐਕਸ਼ਨ ਘੱਟ ਹੁੰਦਾ ਉਹਦੇ 'ਤੇ ਵੀ ਆ ਬਹੁਤ। ਸੋਨਾ ਵੀ ਕਈ ਸਾਲਾਂ 'ਚ ਡੱਲ ਹੋ ਜਾਂਦਾ ਥੋੜ੍ਹਾ ਬਹੁਤਾ, ਬਟ ਘੱਟ ਥੋੜ੍ਹੀ ਸ਼ਾਈਨ ਘੱਟ ਜਾਂਦੀ ਆ। ਅਤੇ ਇਹ ਜਿਹੜਾ ਵਾ ਅਸੀਂ ਸੋਨੇ ਨੂੰ ਇਹ ਨੀਅਰੈਸਟ ਐਗਜ਼ੈਂਪਲ ਆ। ਅਸੀਂ ਸੋਨੇ ਨੂੰ ਕਹਿੰਦੇ ਹਾਂ, ਪਰ ਅਸੀਂ ਕਹਿੰਦੇ ਗੁਰਬਾਣੀ ਕਹਿੰਦੀ ਸਾਹਿਬ ਮੇਰਾ ਨੀਤ ਨਵਾਂ। ਅੱਜ ਕੱਲ੍ਹ ਜਿਹੜੇ ਆ ਗਿਆ ਮਟੀਰੀਅਲਿਸਟਿਕ, ਕਹਿੰਦੇ ਰੋਜ਼ ਨਵਾਂ ਰੱਬ ਬਣਦਾ, ਕਿਉਂਕਿ ਨੌਲੇਜ ਨੂੰ ਰੱਬ ਕਹਿੰਦੇ ਰੋਜ਼ ਨੌਲੇਜ। ਪਰ ਉੱਥੇ ਕੀ ਕਹਿ ਰਹੀ ਹੈ ਗੁਰਬਾਣੀ? ਉਹ ਕਹਿ ਰਹੀ ਹੈ ਵੀ ਉਹ ਇੰਨਾ ਪਿਓਰ ਆ, ਉਹਦੇ ਉੱਤੇ ਕੋਈ ਧੂੜ ਨਹੀਂ ਜੰਮਦੀ, ਉਹਨੂੰ ਕੋਈ ਚੀਜ਼ ਰਿਐਕਟਿੰਗ ਕਰਦੀ, ਉਹ ਡਲ ਨਹੀਂ ਹੁੰਦਾ। ਉਹ ਨੀਕੋ ਸ਼ਬਦ ਵੀ ਆ, ਨੀਕੋ ਦਾ ਵੀ ਮਤਲਬ ਆਲਵੇਜ਼ ਸ਼ਾਈਨਿੰਗ ਪਿਓਰ, ਲਾਈਕ ਹੈ ਨਾ, ਫਰੈਸ਼। ਨੀਤ ਨਵਾਂ ਕੀ ਹੈ? ਐਨੀ ਟਾਈਮ ਉਹ ਆਪਣੇ ਆਪ 'ਚ ਪਿਓਰ ਹੀ ਰਹਿੰਦਾ ਵਾ, ਉਹਦੇ ਉੱਤੇ ਕੋਈ ਚੀਜ਼ ਰਿਐਕਟ ਕਰਕੇ ਉਹਨੂੰ ਮੱਧਮ ਨਹੀਂ, ਉਹ ਡਲ ਨਹੀਂ ਕਰਦੀ, ਉਹ ਕੰਪਲੀਟ ਐਬਸੋਲੂਟ ਫਲॉलेस ਹੀ ਰਹਿੰਦਾ ਆਲਵੇਜ਼। ਨੀਤ ਨੋ ਮੈਟਰ ਵੈਨ ਇਟਸ ਆਲਵੇਜ਼ ਸੇਮ, ਐਗਜ਼ੈਕਟ ਸੇਮ ਰਹਿੰਦਾ। ਉਹ ਹੁੰਦਾ ਵੀ ਇਹ ਇਟਰਨਲੀ ਪਿਓਰ ਆ ਅਤੇ ਫਲॉलेस ਆ, ਅਤੇ ਲਾਈਕ ਏ ਨਿਊ, ਆਲਵੇਜ਼ ਨਿਊ। ਸੋ ਨੀਤ ਨਵਾਂ ਮਤਲਬ ਆਲਵੇਜ਼ ਨਿਊ। ਸੋ ਜੜ ਹੋਪਫੁਲੀ ਲਾਈਕ ਰੌਕ ਨੂੰ ਕਹਿੰਦੇ। ਹੁਣ ਜਿਵੇਂ ਕਬੀਰ ਸਾਹਿਬ ਦੀ ਬਾਣੀ 'ਚ ਉਹ ਜਿਵੇਂ ਪੱਥਰ ਨੂੰ ਕਹਿੰਦੇ ਵੀ ਇਹ ਤਾਂ ਜੜ ਵਾ ਮੂਰਤੀ ਤੇਰੀ, ਇਹ ਬੋਲਦੀ ਨਹੀਂ ਗੀ। ਹਾਂ, ਉਹ ਸਾਡੇ ਕੰਪੈਰੀਟਿਵਲੀ ਜੜ ਹੈਗੀ ਆ, ਬਟ ਉਹ ਐਬਸੋਲੂਟ ਜੜ ਨਹੀਂ ਆ, ਕਿਉਂਕਿ ਉਹ ਪੱਥਰ ਰੰਗ ਬਦਲ ਰਿਹਾ, ਕੁਛ ਕਰ ਰਿਹਾ, ਪਰ ਉਹ ਸੈਲਫ ਅਵੇਅਰ ਨਹੀਂ ਹੈਗਾ, ਉਹ ਤੁਹਾਡੇ ਨਾਲ ਇੰਟਰੈਕਟ ਨਹੀਂ ਕਰ ਸਕਦਾ। ਜੇ ਤੁਹਾਨੂੰ ਲੱਗ ਰਿਹਾ ਕਿਸੇ ਨਾਲ ਕਰ ਰਿਹਾ, ਉਹਦਾ ਮਾਈਂਡ ਹੀ ਖੁਦ ਇੰਟਰੈਕਟ ਕਰ ਰਿਹਾ ਆਪਣੇ ਨਾਲ। ਉਹ ਤੁਸੀਂ ਆਪਣੀ ਇੰਟੈਂਸ਼ਨ ਧਿਆਨ ਨਾਲ, ਜਿਹੜਾ ਸਾਡੇ ਅੰਦਰ ਇੱਕ ਸ਼ਕਤੀ ਰੱਬ ਨੇ ਉਹ ਪਾਈ ਹੈ ਬਣਾਉਣ, ਉਹਦੇ ਰਾਹੀਂ ਤੁਸੀਂ ਉੱਥੇ ਇੱਕ ਐਨਰਜੀ ਸਫੀਅਰ ਕ੍ਰੀਏਟ ਕਰ ਰਹੇ ਜੇ, ਅਤੇ ਤੁਸੀਂ ਇੱਕ ਉੱਥੇ ਡਿਮੈਂਸ਼ਨ ਕ੍ਰੀਏਟ ਕਰ ਦਿੱਤੀ, ਅਤੇ ਤੁਹਾਨੂੰ ਲੱਗ ਰਿਹਾ, ਕਈ ਲੋਕਾਂ ਨੂੰ ਲੱਗਦਾ ਮੂਰਤੀ ਗੱਲ ਕਰ ਰਹੀ ਹੈ ਉਹਨਾਂ ਨਾਲ, ਪਰ ਉਹ ਅਸਲ 'ਚ ਕਰ ਨਹੀਂ ਰਹੀ ਹੁੰਦੀ। ਉਹਨਾਂ ਦੇ ਮਨ 'ਚ ਜਿਹੜੀ ਮੂਰਤੀ ਆ ਉਹ ਗੱਲ ਕਰ ਰਹੀ ਹੁੰਦੀ ਉਹਨਾਂ ਦੇ ਨਾਲ, ਉਸ ਮੂਰਤੀ ਨਾਲ ਜੁੜੀ ਹੋਈ ਹੈ ਜਿਹੜੀ। ਉਹ ਕਈ ਵਾਰੀ ਇੰਡੀਵਿਜੂਅਲ ਨਹੀਂ, ਗਰੁੱਪ ਆਫ ਪੀਪਲ ਨਾਲ ਵੀ ਹੋ ਜਾਂਦਾ ਹੈ, ਜਿਹੜੀ ਵਿਜ਼ਨ ਆਉਣ, ਜਿਵੇਂ ਆ ਮੈਜਿਕ ਵਾਲੇ ਲੋਕ ਕਰ ਦਿੰਦੇ ਆ। ਸੋ ਜਿਸ ਵੀ ਚੀਜ਼ ਵਿੱਚ ਮੂਲ ਨਹੀਂ ਹੁੰਦਾ, ਅੱਛਾ ਇੱਕ ਮੈਂ ਵੀ ਇਹਦੇ ਉੱਤੇ ਤਾਂ ਨਹੀਂ ਹੈਗਾ, ਹਾਂਜੀ, ਜਿਸ ਵੀ ਚੀਜ਼ ਵਿੱਚ ਮੂਲ ਨਹੀਂ ਹੁੰਦਾ ਕਿ ਉਹ ਜੜ ਨਹੀਂ ਭਾਅ ਜੀ, ਕੁਛ ਐਸਾ ਹੈ ਹੀ ਨਹੀਂ ਜਿਸ 'ਚ ਮੂਲ ਦੇਖੋ, ਇਹ ਇੰਪੋਸੀਬਲ ਆ। ਤੁਸੀਂ ਕਦੀ ਵੀ 100% ਕੰਪਲੀਟਲੀ ਸੈਪਰੇਟ ਮੂਲ ਤੋਂ ਕੁਛ ਵੀ ਹੋ ਹੀ ਨਹੀਂ ਸਕਦਾ। ਕਿਸੇ ਵੀ ਸੰਸਾਰ 'ਚ ਜਿਹੜਾ ਅਸਲ ਮੂਲ ਆ, ਉਹਦੇ ਤੋਂ ਤੁਹਾਡਾ ਲਿੰਕ ਮੱਧਮ ਪੈ ਸਕਦਾ ਵਾ, ਬਟ ਤੁਸੀਂ ਟੋਟਲੀ ਪੈਰਲਲ 'ਚ ਕੰਪਲੀਟਲੀ ਡਿਟੈਚ ਕਿੱਥੇ ਜਾਓਗੇ? ਮਤਲਬ ਜੇ ਤੁਸੀਂ ਟੋਟਲੀ ਡਿਟੈਚ ਹੋ ਕੇ ਜਾਓਗੇ ਕਿੱਥੇ ਐਗਜ਼ਿਸਟ ਕਰੋਗੇ? ਹਾਂ, ਮਾਇਆ ਵੇ ਪੜਦਾ ਪਾ ਕੇ ਤੁਹਾਡਾ ਰਿਲੇਸ਼ਨ ਉਹਨੂੰ ਜਾਂ ਉਹਨੂੰ ਮੈਨੂਪਲੇਟ ਕਰ ਦਿੰਦੀ ਹੈ ਇਨਫੋਰਮੇਸ਼ਨ ਨੂੰ। ਜਿਵੇਂ ਇੱਕ ਮੇਰੇ ਲਾਈਟ ਆ ਰਹੀ ਆ, ਕੰਧ 'ਤੇ ਪੈ ਰਹੀ ਆ, ਪਿਓਰ ਵਾਈਟ ਆ, ਅਤੇ ਮੈਂ ਉਹ 'ਚ ਇੱਕ ਨੈਗੇਟਿਵ ਚਲਾ ਦਾਂ ਫਿਲਮ ਦਾ, ਉਹ ਤਸਵੀਰਾਂ ਬਣਨ ਲੱਗ ਪੈਣ, ਮੈਨੂਪਲੇਟ ਕਰਤੀ। ਮੈਂ 2 ਨੈਗੇਟਿਵ ਜੋੜਦਾ, ਉਹ ਦੋਨੋਂ ਰਲ ਕੇ ਕੁਛ ਹੋਰ ਹੀ ਬਣਾ ਦੇਣ, ਉਹ ਫਿਲਟਰ ਕਰਨ ਲੱਗ ਪਈ ਚੀਜ਼ ਨੂੰ, ਇਨਫੋਰਮੇਸ਼ਨ ਨੂੰ, ਅਤੇ ਉਹਨੂੰ ਮਿਸਲੀਡ ਕਰਨ ਲੱਗ ਪਈ, ਮੈਨੂੰ ਕੁਛ ਹੋਰ ਦਿਖਾਈ ਜਾਂਦੀ ਆ। ਉਹ ਮਾਇਆ ਕਰ ਦਿੰਦੀ ਆ, ਬਟ ਉਹ
ਕੰਪਲੀਟਲੀ ਸੈਪਰੇਟ ਤੇ ਤੁਸੀਂ ਹੋ ਹੀ ਨਹੀਂ ਨਾ ਸਕਦੇ, ਮਤਲਬ ਟੋਟਲੀ। ਤੇ ਮੂਲ ਹਮੇਸ਼ਾ ਹੀ ਉੱਥੇ ਹੁੰਦਾ, ਉਹ ਆਪਾਂ ਕਹਿੰਦੇ ਆ ਗੁਪਤ ਹੋ ਗਿਆ ਵਾ, ਮਤਲਬ ਉਹ ਬਹੁਤ ਅੰਦਰ ਜਿਹੜਾ ਅੱਗੇ ਵੀ ਸਾਨੂੰ ਦਿਖ ਨਹੀਂ ਰਿਹਾ, ਹੈ ਉੱਥੇ ਹੀ ਆ। ਸਾਡਾ ਕਨੈਕਸ਼ਨ ਬਹੁਤ ਵੀਕ ਹੋ ਗਿਆ, ਪਰ ਕਨੈਕਸ਼ਨ ਟੋਟਲੀ 100% ਡਿਟੈਚ ਨਹੀਂ ਹੋ ਸਕਦਾ। ਕਿੱਦਾਂ ਹੋ ਜਾਊਗਾ ਡਿਟੈਚ ਹੋ ਕੇ? ਫਿਰ ਤੁਸੀਂ ਕਿੱਥੇ ਐਗਜ਼ਿਸਟ ਕਰੋਗੇ? ਸੋ ਉਹ ਤਾਂ ਇੰਪੋਸੀਬਲ ਹੀ ਆ ਲੌਜੀਕਲੀ। ਤੇ ਜਿੱਥੇ ਤੱਕ ਮੈਨੂੰ ਲੱਗਦਾ 95% ਸਿੱਖਾਂ ਨੇ ਸਿੱਖੀ ਬਾਰੇ ਕਲੀਅਰ ਨਹੀਂ ਆ, ਪ੍ਰਚਾਰਕਾਂ ਨੇ ਬਹੁਤ। ਹਾਂਜੀ ਹਾਂਜੀ, 95 ਤੋਂ ਵੀ ਜ਼ਿਆਦਾ ਹੀ ਹੋਵੇ ਅੱਜ ਦੀ ਡੇਟ 'ਚ ਨੰਬਰ ਸ਼ਾਇਦ, ਪਰ ਚਲੋ। ਪਰਮਾਤਮਾ ਕੀ ਹੈ ਅਕੋਰਡਿੰਗ ਟੂ ਉਹ, ਹਾਂ ਗੁਰਬਾਣੀ 'ਤੇ ਆਪਾਂ ਪਰਮਾਤਮਾ ਸ਼ਬਦ ਵੀ ਨਹੀਂ ਵਰਤਦੇ, ਕਿਉਂਕਿ ਨਾ ਇਹਦੇ ਨਾਲ ਇੱਕ ਥਿਊਰੀ ਆਉਂਦੀ ਆ, ਆਤਮਾ ਅਤੇ ਪਰਮਾਤਮਾ, ਸੋਲਸ ਐਂਡ ਸੁਪਰੀਮ ਸੋਲ, ਐਂਡ ਸੋਲਸ ਨੈਵਰ ਡਾਈ ਐਂਡ ਸੁਪਰੀਮ ਸੋਲ ਨੈਵਰ ਡਾਈ। ਦੈਟਸ ਵੈਰੀ ਇਲੌਜੀਕਲ, ਹੈ ਨਾ। ਉਹ ਬੜੀ ਬੇਤੁਕੀ ਗੱਲ ਆ ਜਿਹੜੀ ਗੀਤਾ ਵਾਲੀ ਜਾਂ ਹੋਰ ਆ। ਅਤੇ ਇਸੇ ਕਰਕੇ ਗੁਰੂ ਗ੍ਰੰਥ ਸਾਹਿਬ 'ਚ ਪਰਮ ਆਤਮਾ ਸ਼ਬਦ ਹੀ ਨਹੀਂ ਆਉਂਦਾ। ਪਰ ਆਤਮ ਹੁੰਦਾ ਆਤਮ ਤੋਂ, ਤੁਹਾਡੇ ਹੋਂਦ ਤੋਂ ਪਰੇ। ਉਹ ਆਤਮ ਇਜ਼ ਡਿਫਰੈਂਟ, ਆਤਮ ਐਂਡ ਆਤਮ, ਉਹ ਇੱਦਾਂ ਦੇ ਸ਼ਬਦ ਆਉਂਦੇ। ਆਤਮਾ ਆਉਂਦਾ ਇੱਕ ਦੋ ਵਾਰੀ, ਉਹ ਉੱਥੇ ਉਹਨਾਂ ਬਾਣੀਆਂ 'ਚ ਹੈ ਜਿੱਥੇ ਸੈਕਿੰਡ ਪਾਰਟੀ ਨਾ ਕ੍ਰਿਸ਼ਨ ਵਾਲੀ ਆ, ਵਾਸੂਦੇਵ ਵਾਲੀ ਜਾਂ ਹੋਰ, ਉਹ ਮੰਨਦੇ ਆ ਉਹਨਾਂ ਦੇ। ਫਿਰ ਇਹ ਉਹਨਾਂ ਵੋਕੈਬਲਰੀ ਯੂਜ਼ ਹੋਈ ਆ, ਅਦਰਵਾਈਜ਼ ਨਹੀਂ ਹੋਈ। ਅਤੇ ਉੱਥੇ ਵੀ ਇਹ ਜਿਹੜੀ ਆਤਮਾ ਵਾ, ਆਤਮ ਇਜ਼ ਡਿਫਰੈਂਟ ਸਿਨੋਨਿਮ ਆਫ ਅਹੰਕਾਰ, ਮੇਰੀ ਤੁਹਾਡੇ ਅੰਦਰ ਦੀ ਤਵਾਂ। ਦੇਵੀ ਦੇਵਾ, ਦੇਵ ਦੇਵਾ ਤਾਂ ਆਤਮਾ। ਅਤੇ ਦੇਵ ਦੇਵਾ ਬਾਰੇ ਕੀ ਕਹਿੰਦੀ ਹੈ ਬਾਣੀ? ਇਹ ਤ੍ਰੈਗੁਣ ਰੋਗੀ ਹੈ। ਕੀ ਕਹਿੰਦੀ ਹੈ? ਦੇਵੀ ਦੇਵਾ ਮੂਲ ਹੈ ਮਾਇਆ। ਮਾਇਆ ਕੀ ਕਰਦੀ? ਹੰਕਾਰ ਪੈਦਾ ਕਰਦੀ ਤੁਹਾਡੇ ਅੰਦਰ। ਦੇਵ ਦੇਵਾ ਤੇ ਆਪਣੇ ਅੰਦਰ ਦੀ ਤਵਾਂ ਨਾਲ ਭਰੇ ਹੋਏ ਨੇਗੇ, ਹੰਕਾਰੀ ਨੇਗੇ। ਦੇਵ ਦੇਵਾ ਤਾਂ ਆਤਮਾ। ਸੋ ਹਾਂਜੀ, ਇਸ ਕਰਕੇ ਅਤੇ ਉਹਨਾਂ ਦੇ ਵਿੱਚ ਜਿਹੜਾ ਕ੍ਰਿਸ਼ਨ ਵਾ ਇਹਨਾਂ ਦੀ ਗੀਤਾ ਵਾਲਾ, ਉਹ ਵੀ ਉਹਨਾਂ ਦੇਵੀ ਦੇਵਤਿਆਂ 'ਚ ਹੀ ਆਉਂਦਾ ਵਾ। ਗੁਰਬਾਣੀ ਜਦੋਂ ਪੜ੍ਹੋਗੇ ਬਾਰ ਬਾਰ ਆਉਂਦਾ ਉਹਦਾ, ਵਿਸ਼ਨੂੰ ਵੀ ਵਿੱਚ ਹੀ ਆਉਂਦਾ। ਸੋ ਬਾਕੀ ਜਿਹੜੀਆਂ ਆਪਾਂ ਗੱਲ ਕਰਤੀਆਂ ਉਹੀ ਆ। ਜੇ ਪਾਰਬ੍ਰਹਮ ਕਹਿਣਾ ਜਾਂ ਉਹਨੂੰ ਕਰਤਾ, ਅਕਾਲ ਵਰਤੋ ਸ਼ਬਦ, ਤੁਹਾਡਾ ਕਰਤਾ ਪੁਰਖ ਹੈਗਾ। ਹੋਰ ਹੈਗੇ ਆਪਣੇ ਕੋਲ ਗੁਰਮਤ ਵਾਲੇ ਸ਼ਬਦ ਬਣੇ ਜਿਹੜੇ ਆ ਥੋੜ੍ਹੇ ਜਿਹੇ ਬੜੇ ਨਿੱਖਣ ਹੈ। ਅਤੇ ਉਹ ਜਿਹੜੀ ਆਪਾਂ ਉਹ 'ਤੇ ਗੱਲ ਕਰਕੇ ਆਏ ਹਾਂ ਵੀ ਟਰਾਂਸੈਂਡ ਆਫ ਐਵਰੀਥਿੰਗ, ਜਿਹੜਾ ਸਾਰਿਆਂ ਤੋਂ ਮੁਕਤ ਆ ਅਤੇ ਫਿਰ ਵੀ ਹੈ। ਸੋ ਉਹਦੀ ਡੈਫੀਨੇਸ਼ਨ ਹੈ ਕੀ ਆ? ਉਹ ਲਾਸਟ ਕੁਐਸਚਨ ਹੈ, ਉਹ ਲਾਸਟ ਆਨਸਰ ਹੈ। ਉਹ ਕਿਉਂ ਚਾਹੀਦਾ, ਕੀ ਕਰੋਗੇ ਉਹ ਵੀ ਦੱਸੋ, ਫਿਰ ਦੇਖਾਂਗੇ ਅਤੇ ਗੱਲ ਕਰਾਂਗੇ। ਅਤੇ ਡੋਂਟ ਫੋਰਗੇਟ ਟੂ ਟੇਕ ਏ ਬ੍ਰੇਕ। ਓਕੇ, ਬ੍ਰੇਕ ਕਿੱਦਾਂ ਲਈ ਦੀ ਐਪ 'ਚ? ਕਹਿੰਦੇ 90 ਮਿੰਟ ਲਾ ਲਈ, ਹੁਣ ਬ੍ਰੇਕ ਲੈ ਲਾ। ਪਰਮਾਤਮਾ ਕੋਈ ਕੰਸੈਪਟ ਹੀ ਨਹੀਂ ਹੈ ਗੁਰਬਾਣੀ, ਬਿਲਕੁਲ ਜੀ ਹੋਊਗੀ ਗੱਲ। ਪ੍ਰਕਾਸ਼ ਤੋਂ ਵੀ ਕੀ? ਪ੍ਰਕਾਸ਼ ਬੇਸਿਕਲੀ ਤਰੰਗਾਂ ਹੀ ਨੇ। ਦੂਜਾ ਇਹਦਾ ਰੂਪ ਦੂਸਰਾ ਹੁੰਦਾ ਵੀ ਫਿਲੋਸਫੀਕਲ ਦੁਨੀਆ 'ਚ ਪ੍ਰਕਾਸ਼ ਮਤਲਬ ਗਿਆਨ ਨੂੰ ਵੀ ਕਹਿ ਦਿੰਦੇ ਆ। ਅਤੇ ਵੀ ਸੋਝੀ ਹੋ ਗਈ, ਚੀਜ਼ਾਂ ਸਮਝ ਆ ਗਈਆਂ, ਦਿਖਣ। ਕਿਉਂ ਕਹਿੰਦੇ ਆ? ਤੁਸੀਂ ਦੇਖੋ, ਇੱਕ ਬਿਲਕੁਲ ਹਨੇਰਾ ਕਮਰਾ ਵਾ, ਵੇਅਰ ਹਾਊਸ ਆ, ਕੋਈ ਖਿੜਕੀ ਨਹੀਂ, ਕੋਈ ਦਰਵਾਜ਼ਾ, ਐ ਬੰਦ ਨੇ ਦਰਵਾਜ਼ੇ, ਕੋਈ ਲਾਈਟ ਨਹੀਂ ਆ ਰਹੀ। ਉੱਥੇ ਕਿਤੇ ਤੇਲ ਡੁੱਲਿਆ ਪਿਆ, ਕਿਤੇ ਫਰਨੀਚਰ ਟੁੱਟਾ, ਸੋ ਡੇਂਜਰ, ਸੇਫਟੀ ਇਸ਼ੂਜ਼, ਤੁਰੇ ਫਿਰਦੇ, ਕਦੀ ਕਿਤੇ ਡਿੱਗ ਪੈਂਦੇ, ਕਦੀ ਕਿਤੇ ਸੱਟ ਖਾ ਰਹੇ ਜੇ, ਉੱਥੇ ਕੰਧਾਂ ਸਿਰ ਮਾਰਦੇ ਫਿਰਦੇ ਜੇ। ਤੁਹਾਡੇ ਹੱਥ 'ਚ ਸਵਿੱਚ ਆ ਗਿਆ, ਲਾਈਟ ਆਨ ਹੋ ਗਈ, ਹੁਣ ਤੁਹਾਨੂੰ ਰਾਹ ਦਿਖ ਰਿਹਾ। ਹੁਣ ਤੁਸੀਂ ਤੇਲ 'ਤੇ ਪੈਰ ਨਹੀਂ ਰੱਖੋਗੇ, ਸੇਫ ਹੋ ਕੇ ਆਪਣਾ ਰਾਹ ਲੱਭ ਕੇ ਚੱਲ ਜਾਓਗੇ, ਦਰਵਾਜ਼ੇ ਤੋਂ ਬਾਹਰ ਵੀ ਹੋ ਜਾਓਗੇ। ਸੋ ਪ੍ਰਕਾਸ਼ ਐਜ਼ ਏ ਮੈਟਾਫੋਰਿਕਲੀ ਇਹ ਕਲੈਰਿਟੀ ਜਿਹੜੀ ਆ ਤੁਹਾਡੀ ਦ੍ਰਿਸ਼ਟੀ, ਵਿਜ਼ਨ ਦੀ ਆ। ਵਿਜ਼ਨ ਬੇਸਿਕਲੀ ਇਹਦਾ ਲਈ ਹੈਗਾ ਹੈ ਵੀ ਤੁਹਾਨੂੰ ਵਿਜ਼ਨ ਹੋ ਗਿਆ, ਹੈ ਨਾ। ਚੀਜ਼ ਦਿਖ ਗਈ, ਸਪਸ਼ਟ ਹੋ ਗਈ, ਮਾਇਆ ਦਿਖ ਗਈ। ਹੁਣ ਦੇਖੋ, ਜਦੋਂ ਤੁਹਾਨੂੰ ਕਿਰਪਾ ਹੁੰਦੀ ਕਿ ਤੁਸੀਂ ਕਰਤੇ ਨਾਲ ਜੁੜਦੇ ਜੇ, ਅਤੇ ਕਰਤੇ ਦਾ ਗਿਆਨ ਨਹੀਂ ਹੁੰਦਾ, ਉਹ ਤਾਂ ਸਨਮੁਖੀ ਹੁੰਦਾ, ਤਾਂ ਤੁਹਾਨੂੰ ਕੰਪਲੀਟ ਕਲੈਰਿਟੀ, ਪ੍ਰਤੀਤੀ ਆ ਗਈ। ਉਹ ਤਾਂ ਮਤਲਬ ਪ੍ਰਤੀਤੀ ਮਤਲਬ ਵੀ ਦੇਖਾ ਹੀ ਪ੍ਰਵਾਨ, ਕਹਿ ਕੋ ਸ਼ੋਭਾ ਨਹੀਂ, ਮਤਲਬ ਉਹ ਤਾਂ ਤੁਸੀਂ ਹੁਣ ਦੇਖ ਲਿਆ ਨਾ, ਉਹਦਾ ਗਿਆਨ, ਜਿਹੜੀ ਚੀਜ਼ ਹੀ ਸਾਹਮਣੇ, ਉਹਦਾ ਹੁਣ ਗਿਆਨ ਥੋੜ੍ਹੀ ਹੋਣਾ, ਤੁਹਾਡੇ ਸਾਹਮਣੇ ਹੀ ਆ ਗਈ। ਗਿਆਨ ਤੁਹਾਨੂੰ ਹੁੰਦਾ ਮਾਇਆ ਦਾ, ਸੰਸਾਰ ਜਿਹੜੀ ਦਿਖ ਨਹੀਂ ਰਹੀ ਸੀ ਮਾਇਆ, ਇੱਥੇ ਬੰਦਾ ਬਾਰ-ਬਾਰ ਉਲਝ ਰਿਹਾ ਸੀ, ਕਨਫਿਊਜ਼ ਹੋ ਰਿਹਾ ਸੀ, ਉਹ ਦਿਖਣ ਲੱਗ ਪੈਂਦੀ ਆ। ਜਿਹੜੀਆਂ ਚੀਜ਼ਾਂ ਦੇ ਪਿੱਛੇ, ਲੋਕਾਂ ਦੇ ਮਨਾਂ ਦੇ ਪਿੱਛੇ ਜਿਹੜਾ ਉਹਨਾਂ ਨੂੰ ਵੀ ਡਰਾਈਵ ਕਰ ਰਿਹਾ, ਤੁਹਾਨੂੰ ਵੀ ਕਨਫਿਊਜ਼ ਕਰ ਰਿਹਾ, ਉਹ ਮਾਇਆ ਦਿਖਣ ਲੱਗ ਪੈਂਦੀ ਹੈ, ਜਿਹੜੀ ਫਾਰਮਲੈਸ ਜੀ ਮਾਇਆ, ਇਨਵਿਜ਼ੀਬਲ ਜੀ। ਸੋ ਉਹ ਜੋ ਤੁਹਾਨੂੰ ਪ੍ਰਕਾਸ਼ ਹੋ ਗਿਆ ਅਤੇ ਤੁਹਾਨੂੰ ਦਿਖਣ ਲੱਗ ਪਈ। ਜਿਵੇਂ ਹੁਣ ਤੁਹਾਡੇ ਹਨੇਰੇ 'ਚ ਤੁਰੇ ਜਾਂਦੇ, ਤੁਹਾਡੀ ਆਪਣੇ ਮੱਥੇ 'ਤੇ ਫਲੈਸ਼ ਲਾਈਟ ਲਾ ਲਈ ਆ, ਹੁਣ ਤੁਹਾਨੂੰ ਰਾਹ ਦਿਖੀ ਜਾਂਦਾ ਅੱਗੇ। ਸੋ ਉਸ ਜਿਹੜਾ ਉੱਥੇ ਜੁੜ ਜਾਂਦੇ ਆ ਵੀ ਸਤਿਗੁਰ ਤੋਂ ਜਿਹੜਾ ਗਿਆਨ ਮਿਲ ਰਿਹਾ, ਉਹ ਤੁਹਾਨੂੰ ਕੋਈ ਵੀ ਚੀਜ਼ ਉਸ ਗਿਆਨ, ਉਸ ਪ੍ਰਕਾਸ਼ ਤੋਂ ਲੁਕ ਨਹੀਂ ਸਕਦੀ। ਉਹ ਕਿੰਨੀ ਵੀ ਇਨਵਿਜ਼ੀਬਲ ਹੋਊਗੀ, ਉਹ ਤੁਹਾਨੂੰ ਜੇ ਪਰ ਟਰੈਪ ਹੋਊਗਾ, ਤੁਹਾਨੂੰ ਦਿਖ ਜੂਗਾ, ਉਹ ਤੁਹਾਡਾ ਰਾਹ
ਖੋਲ ਦੂਗਾ ਤੁਹਾਨੂੰ, ਹੁਣ ਤੁਸੀਂ ਟਰੈਪ 'ਚ ਨਹੀਂ ਫਸੋਗੇ। ਸੋ ਜੀ, ਤੇ ਬੇਸਿਕਲੀ ਫੰਡਾਮੈਂਟਲੀ ਇਹ ਤਰੰਗ ਹੀ ਆ, ਵੇਵ ਹੀ ਆ, ਹੈ ਨਾ। ਪ੍ਰਕਾਸ਼ ਜੀ ਉੱਦਾਂ ਦੇਖੀਏ, ਨੌਲੇਜ ਵੀ ਵੇਵ ਹੀ ਆ, ਇਨਫੋਰਮੇਸ਼ਨ ਹੀ ਆ। ਅਤੇ ਇਨਫੋਰਮੇਸ਼ਨ ਜਿਹੜੀ ਆ ਉਹ ਇੱਕ ਸ਼ਬਦ ਬੜੇ ਰੂਪ, ਇੱਕ ਤਾਂ ਹੈਗਾ ਸਤਿਗੁਰ ਸ਼ਬਦ, ਸਤਨਾਮ, ਜਿੱਥੋਂ ਸ੍ਰਿਸ਼ਟੀ ਪੈਦਾ ਹੋਈ। ਅਤੇ ਸ੍ਰਿਸ਼ਟੀ ਦੇ ਵਿੱਚ ਵੀ ਹਰ ਚੀਜ਼ ਜਿਹੜੀ ਆ ਉਹਨੂੰ ਅਸੀਂ ਸ਼ਬਦ ਰਾਹੀਂ ਜਾਣਦੇ ਹਾਂ। ਇਹ ਲੋਕਲ ਸ਼ਬਦ ਨੇ ਕਿੱਦਾਂ, ਕਿਉਂਕਿ ਸ਼ਬਦ ਕੈਰੀ ਕਰਦਾ ਥਾਟ, ਵਿਚਾਰ, ਭਾਵ ਨੂੰ। ਉਸ 'ਚ ਜਿਵੇਂ ਇਨਵੈਲਪ ਕਰਕੇ ਰੈਪਰ 'ਚ ਪਾ ਕੇ ਟੋਫੀ ਆ, ਉਹਦੇ ਵਿੱਚ ਉਹ ਰੈਪਰ ਆ ਉਹਦਾ। ਜਿਵੇਂ ਆਪਣੇ ਸਿਗਨਲ ਹੁੰਦੇ ਆ ਰੇਡੀਓ ਦੇ, TV ਦੇ। ਇਹ ਕੀ ਹੁੰਦਾ ਵੀ ਇੱਕ ਤੁਹਾਡੀ ਆਵਾਜ਼ ਆ, ਇਹ ਬੜੀ ਥੋੜ੍ਹੀ ਦੂਰ ਤੱਕ ਜਾਂਦੀ ਆ, ਇਹਦੀ ਫਰੀਕੁਐਂਸੀ ਇੱਕ ਹਾਇਰ ਕੈਰੀਅਰ ਵੇਵਸ ਹੁੰਦੀਆਂ, ਉਹਨਾਂ ਦੇ ਵਿੱਚ ਇਹ ਭਰ ਦਿੰਦੇ ਆ ਆਪਾਂ ਵੇਵ, ਅਤੇ ਉਹ ਕੈਰੀਅਰ ਵੇਵ ਬਹੁਤ ਦੂਰ ਤੱਕ ਚਲ ਜਾਂਦੀਆਂ ਨੇਗੀਆਂ। ਸ਼ਾਰਟ ਵੇਵ, FM ਵੇਵ ਨਾ, ਇਹ ਆ ਸਾਡੇ ਫੋਨ ਦੀਆਂ, ਉਹ ਵੇਵ, ਉਹ ਸਿਗਨਲ ਨੂੰ ਉਹਦੇ ਵਿੱਚ ਦੂਜਾ ਸਿਗਨਲ ਪਾਇਆ ਹੋਇਆ ਅਤੇ ਉਹਨੂੰ ਬੜੀ ਦੂਰ ਲਿਆਈਆਂ, ਸਾਡੇ ਫੋਨ ਦੇ ਵਿੱਚ ਆਇਆ, ਇਹਨੇ ਕੈਚ ਕਰਨਾ, ਇਹਨੇ ਡੀਮਾਡੂਲੇਟ ਕਰ ਦੇਣਾ, ਇਹਨੇ ਕੈਰੀਅਰ ਵੇਵ ਅੱਡ ਕੱਢ ਦੇਣੀ ਆ, ਅਤੇ ਜਿਹੜੀ ਵਿੱਚ ਆਡੀਓ ਜਾਂ ਡੇਟਾ ਸਿਗਨਲ ਆ ਉਹ ਅੱਡ ਕੱਢ ਕੇ ਅਤੇ ਸਾਨੂੰ ਸਪੀਕਰ ਰਾਹੀਂ, ਸਕਰੀਨ ਰਾਹੀਂ ਦਿਖਾ ਦੇਣਾ। ਸੋ ਮੈਂ ਕਿੱਥੇ ਸੀਗਾ? ਓਕੇ, ਚਲੋ, ਵਿੱਚ ਮੈਂ ਹੋਰ ਇੱਧਰ ਉੱਧਰ ਦੇਖਣ ਲੱਗ ਪੈਂਦਾ ਤੁਹਾਡੇ ਟੈਕਸਟ ਟੂਸ। ਸੋ ਜਿਹੜੀ ਗੱਲ ਆ ਪ੍ਰਕਾਸ਼ ਤੋਂ, ਹਾਂ, ਸੋ ਬੇਸਿਕਲੀ ਇਨਫੋਰਮੇਸ਼ਨ ਹੀ ਕੈਰੀ ਕਰਦਾ ਪ੍ਰਕਾਸ਼, ਤੁਹਾਨੂੰ ਜਾਣਕਾਰੀ ਦਿੰਦਾ ਚੀਜ਼ਾਂ ਦੀ, ਇੱਕ ਨੌਲੇਜ ਕਰਾਉਂਦਾ, ਜਿਹਨੂੰ ਮੈਂ ਕਹਿੰਦਾ ਕਲੈਰਿਟੀ, ਸੋਝੀ, ਸਪਸ਼ਟਤਾ। ਸੋ ਪ੍ਰਕਾਸ਼, ਹਾਂਜੀ, ਪ੍ਰਕਾਸ਼ ਵੀ ਕਹਿੰਦੇ ਆ ਵੀ ਹਾਂ, ਅੰਦਰੋਂ ਗਿਆਨ ਹੋ ਜਾਣਾ, ਸੋਝੀ ਹੋ ਜਾਣੀ, ਕੋਈ ਰੂਹ ਦੇ ਦਿਓ। ਉਹ ਮਤਲਬ ਉਹ ਕੀ ਆ, ਉਹ ਮੈਂ ਕਹਿੰਦਾ ਨਾ ਵੀ ਉਹ ਜਿਹੜਾ ਸੱਚ ਆ ਉਹ 360 ਵਿਊ ਦੇ ਦਿੰਦਾ ਤੁਹਾਨੂੰ। ਉੱਦਾਂ ਉਸ ਤੋਂ ਲੋਕਲ ਲੈਵਲ 'ਤੇ ਬੜੇ ਲੋਕਾਂ ਨੇ ਨਾ ਇੱਕ ਸੋਰਸ ਆ, ਸੋਰਸ ਆਫ ਇਨਫੋਰਮੇਸ਼ਨ, ਸੋਰਸ ਆਫ ਲਾਈਟ ਕਹਿ ਲਓ, ਸੋਰਸ ਆਫ ਕੁਛ ਕਹਿ ਲਓ, ਹੈ ਨਾ, ਸੋਰਸ ਆਫ ਕਲੈਰਿਟੀ, ਸੋਰਸ ਆਫ ਨੌਲੇਜ, ਸੋਰਸ ਆਫ ਵਿਜ਼ਡਮ, ਸੋਰਸ ਆਫ ਐਵਰੀਥਿੰਗ। ਜੇ ਤੁਸੀਂ ਲੋਕਲ ਲੈਵਲ 'ਤੇ, ਹਰ ਇੱਕ ਬੰਦੇ ਦਾ ਕੋਈ ਨਾ ਕੋਈ ਰੱਬ ਹੁੰਦਾ, ਨਾਸਤਿਕਾਂ ਦਾ ਵੀ ਹੁੰਦਾ, ਉਹ ਵੀ ਕਿਸੇ ਕੰਸੈਪਟ ਨਾਲ ਜੁੜੇ ਹੁੰਦੇ ਆ। ਇੱਕ ਹਰ ਇੱਕ ਬੰਦੇ ਦਾ, ਕਿਸੇ ਵੀ ਮਨੁੱਖ ਦਾ ਜਿਹੜਾ ਤੁਰਿਆ ਫਿਰਦਾ, ਉਹਦਾ ਇੱਕ ਫੋਕਲ ਪੁਆਇੰਟ, ਕੇਂਦਰ ਬਿੰਦੂ ਹੁੰਦਾ ਉਹਦਾ ਮਨ ਦਾ, ਕਿਤੇ ਨਾ ਕਿਤੇ ਸੈੱਟ ਹੁੰਦਾ। ਉਹ ਉਸ ਨੂੰ ਦਸਮ ਦੁਆਰ ਕਰਦੇ ਕਹਿੰਦੇ ਆ ਅਸੀਂ, ਜਿਹੜਾ ਉਹ ਹਰ ਇੱਕ ਦਾ ਕਿਤੇ ਨਾ ਕਿਤੇ ਖੁੱਲ੍ਹਾ ਹੋਇਆ ਵਾ। ਜੇ ਉਹ ਅਸਲ ਫਾਈਨਲ 'ਤੇ ਨਹੀਂ ਖੁੱਲ੍ਹਾ, ਉਹ ਤਾਂ ਰਸਤੇ 'ਚ ਖੁੱਲ੍ਹਾ ਹੋਇਆ, ਤਾਂ ਮਾਇਆ 'ਚ ਖੁੱਲ੍ਹਾ ਹੋਇਆ ਉਹਦਾ ਦਸਮ ਦੁਆਰ। ਉਹ ਜਿੰਨੇ ਵੀ ਲੋਕਲ ਹੋਣਗੇ ਨਾ ਫੋਕਲ ਪੁਆਇੰਟ, ਤੁਹਾਡੇ ਕੇਂਦਰ ਬਿੰਦੂ, ਫੋਕਲ ਪੁਆਇੰਟ 'ਚ ਇੱਕ ਪਰਸਪੈਕਟਿਵ ਡਰਾਈਵ ਹੁੰਦਾ, ਜਿਹੜਾ ਜਿਹਨੂੰ ਆਪਾਂ ਕਹਿੰਦੇ ਆ ਨਜ਼ਰੀਆ, ਹੈ ਨਾ, ਦ੍ਰਿਸ਼ਟੀਕੋਣ। ਕੋਣ ਆ ਗਿਆ ਸ਼ਬਦ ਵੀ ਉਹਦੇ ਵਿੱਚ ਉਹ ਸ਼ੈਲੋ ਆ, ਇੱਕ ਕੋਨੀਕਲ ਆ ਨਾ, ਉਹ ਜਿਹੜਾ ਪਰਸਪੈਕਟਿਵ ਆ। ਅਤੇ ਜਦੋਂ ਤੁਹਾਡਾ ਫੋਕਲ ਪੁਆਇੰਟ ਲੋਕਲ ਹੋਊਗਾ, ਦਸਮ ਦੁਆਰ ਤੁਹਾਡਾ ਕਿਤੇ ਰਸਤੇ 'ਚ ਹੀ ਖੁੱਲ੍ਹਾ ਹੋਇਆ ਵਾ, ਉੱਥੋਂ ਤੁਹਾਨੂੰ ਉਹ ਚੀਜ਼ਾਂ ਨਾ ਸਾਰਾ ਕੁਛ ਨਹੀਂ ਦਿਖਾ ਪਊਗਾ। ਉਹ ਕੁਛ ਚੀਜ਼ਾਂ ਦਿਖਾਊਗਾ, ਕੁਛ ਨਹੀਂ ਦਿਖਾਊਗਾ, ਅਤੇ ਉਹਦੇ ਕਰਕੇ ਤੁਹਾਡੇ 'ਚ ਡਾਊਟ ਹੋਊਗਾ। ਕੁਛ ਚੀਜ਼ਾਂ ਤੁਹਾਨੂੰ ਇੰਚੈਂਟ ਕਰਨਗੀਆਂ, ਧੋਖਾ ਵੀ ਦੇ ਸਕਦਾ, ਮਿਸਲੀਡ, ਕੁਛ ਹੋਰ ਵੀ ਦਿਖਾ ਸਕਦਾ। ਉਹ 'ਚ ਫਿਲਟਰ ਲੱਗਾ ਹੋਇਆ ਹੈ ਨਹੀਂ ਗੀ ਅਸਲ। ਉਹ ਤੁਹਾਨੂੰ ਪਾਨ ਦਾ ਥੁੱਕ ਐਂ ਦਿਖਾਊਗਾ ਵੀ ਇੱਥੇ ਪੰਨਾ ਲਾਲ ਪਿਆ ਵਾ, ਰੂਬੀ ਪਈ ਆ, ਹੈ ਨਾ, ਹੱਥ ਮਾਰੋਗੇ ਤੇ ਪਹਿਲਾਂ ਪਤਾ ਨਹੀਂ ਲੱਗਣਾ। ਜਿਵੇਂ ਮਿਰਾਜ ਹੁੰਦਾ ਰੇਗਿਸਤਾਨ 'ਚ, ਲੋਕ ਕਹਿੰਦੇ ਪਾਣੀ ਆ, ਤੁਰੇ ਜਾਂਦੇ, ਅਗਾਂਹ ਤੁਰਿਆ ਜਾਂਦਾ, ਉਹ ਹੁੰਦਾ ਹੀ ਨਹੀਂ ਪਾਣੀ। ਸੋ ਜਦੋਂ ਤੁਸੀਂ ਦੀ ਸੋਰਸ ਨਾਲ ਜੁੜ ਗਏ, ਉੱਥੇ ਤੁਹਾਡਾ ਦ੍ਰਿਸ਼ਟੀਕੋਣ, ਪਰਸਪੈਕਟਿਵ 360 ਆ। 360 ਤੋਂ ਵੀ ਜ਼ਿਆਦਾ ਵਾ, 360 ਬਾਏ 360 ਆ, ਬਸ ਸਫੀਰੀਕਲ ਆ, ਹੈ ਨਾ। ਸੋ ਉੱਥੇ ਫਿਰ ਮਾਇਆ ਛੁਪ ਕੇ ਤੁਹਾਨੂੰ ਧੋਖਾ ਨਹੀਂ ਦੇ ਸਕਦੀ, ਤੁਸੀਂ ਟਰੈਪ ਨਹੀਂ ਹੋਗੇ, ਫਸੋਗੇ ਨਹੀਂ। ਅਤੇ ਉਹ ਜਿਹੜਾ ਵਾ ਉੱਦਾਂ ਦੀ ਸੋਝੀ ਹੋ ਜਾਣੀ ਹੈ ਨਾ, ਵੀ ਜੋ ਵੀ ਤੁਹਾਨੂੰ ਲੋੜ ਆ, ਜਿੱਥੇ ਵੀ ਤੁਸੀਂ ਹੈਗੇ ਜੇ, ਤੁਸੀਂ ਤੁਰੇ ਜਾਂਦੇ ਜੇ। ਹੁਣ ਜਿਹੜੇ ਜ਼ਿਆਦਾ ਅਲਰਟ ਬੰਦੇ ਹੁੰਦੇ ਆ, ਉਹ ਅੱਗੇ ਦੇਖ ਰਿਹਾ, ਪਰ ਉਹਨਾਂ ਦੇ ਕੰਨ ਵਗੈਰਾ ਪਿੱਛੇ ਵੀ ਸੈਂਸ ਕਰ ਰਿਹਾ, ਮੇਰੇ ਪਿੱਛੇ ਤਾਂ ਨਹੀਂ ਆ ਰਿਹਾ। ਜਿਹੜੇ ਸਿੱਧਰ ਉਹਨਾਂ ਨੂੰ ਪਤਾ ਨਹੀਂ ਲੱਗਦਾ, ਬੰਦਾ ਆ ਕੇ ਪਿੱਛੋਂ ਮਾਰ ਜਾਂਦਾ। ਪਰ ਜਿਹੜੇ ਹਾਈਲੀ ਐਕਟਿਵ ਹੁੰਦੇ ਆ, ਉਹ ਬੜੇ ਅਲਰਟ ਹੁੰਦੇ ਆ, ਹੈ ਨਾ, ਮਾਈਂਡਫੁਲ ਹੁੰਦੇ ਆ ਵੀ ਵਾਟਸ ਹੈਪਨਿੰਗ ਅਰਾਊਂਡ। ਇੱਦਾਂ ਹੀ ਇਹ ਜਦੋਂ ਅਸੀਂ ਸੋਝੀ ਦੀ ਗੱਲ ਕਰਦੇ ਹਾਂ, ਮਨ ਦੀ ਗੱਲ ਕਰਦੇ ਹਾਂ, ਅਤੇ ਇਹ ਤੁਹਾਨੂੰ ਸੁਚੇਤ, ਸਾਵਧਾਨ, ਇਕਾਗਰ ਚੀਤ ਹੋ ਜਾਂਦਾ। ਸੋ ਵਿਵੇਕ ਬੁੱਧ ਆ ਜਾਂਦੀ ਹੈ।
ਆਤਮ ਪ੍ਰਕਾਸ਼, ਤੁਹਾਡੇ ਡੀਪ ਡਾਊਨ, ਤੁਹਾਡੀ ਜਿੱਥੇ ਅੰਦਰ ਦੀ ਯਾਤਰਾ ਸਿਰੇ ਪਹੁੰਚ ਗਈ, ਐਂਡ 'ਤੇ ਪਹੁੰਚ ਗਈ, ਉਸ ਤੋਂ ਅੱਗੇ ਨਹੀਂ ਹੈਗਾ, ਉਸ ਓਰੀਜਨਲ ਸੋਰਸ 'ਤੇ ਪਹੁੰਚ ਗਈ, ਉੱਥੋਂ ਜਿਹੜੀ ਸੂਝੀ ਹੋਣੀ ਹੈ ਉਹ ਅਸਲ ਆ। ਹੁਣ ਦੇਖੋ ਗਿਆਨ ਕਾ ਵਧਾ ਮਨ ਰੇ, ਮਨ ਹਰ ਇੱਕ ਦਾ ਕੋਈ ਨਾ ਕੋਈ ਗਿਆਨ ਨਾਲ ਬੱਝਾ ਹੋਇਆ ਵਾ, ਪਰ ਇਹ ਗਿਆਨ ਫਿਲਟਰਡ ਆ ਅਤੇ ਇਹ ਸਾਨੂੰ ਉਲਝਾਈ ਬੈਠਾ। ਗੁਰਬਿਨ ਗਿਆਨ ਜਿਹੜਾ ਅਸਲ ਗਿਆਨ ਆ 360, ਜਿਹੜਾ ਕੰਪਲੀਟ ਪਿਓਰ ਗਿਆਨ ਆ, ਉਹ ਸਤਿਗੁਰ ਤੋਂ ਬਿਨਾਂ ਨਹੀਂ ਆਉਂਦਾ। ਜਦੋਂ ਤੱਕ ਸੱਚ ਗੁਰਬਾਣੀ ਸ਼ਬਦ ਆਉਂਦਾ, ਉਹ ਬੇਸਿਕਲੀ ਸਤਿਗੁਰ ਹੀ ਹੁੰਦਾ। ਉਹਦਾ ਮਤਲਬ ਉਹ ਤਬਲੇ ਦੇ ਗੁਰ ਤੇ ਦਿੱਤੇ ਨਹੀਂ ਗਏ, ਉੱਥੇ ਸੱਤ ਦੀ ਗੱਲ ਹੋ ਰਹੀ ਹੈ, ਸਦੀਵੀ ਸੱਚ ਦੀ। ਉਹ ਜਦੋਂ ਤੱਕ ਭੇਦ ਨਹੀਂ ਖੁੱਲ੍ਹਦਾ, ਉਹ ਜਦੋਂ ਖੁੱਲ੍ਹ ਜਾਂਦਾ ਵਾ ਅਤੇ ਫਿਰ ਤੁਹਾਨੂੰ ਬੜਾ ਬਿਲਕੁਲ ਪਿਓਰ ਫਲॉलेस ਉੱਤੋਂ ਅੰਡਰਸਟੈਂਡਿੰਗ ਕਲੈਰਿਟੀ ਵੀ ਪੂਰੀ ਆ ਜਾਂਦੀ ਹੈ। ਹਾਂਜੀ, ਫਿਰ ਫਰੀਜ਼ ਜੀ ਕਰ ਗਈ ਆ ਅਤੇ ਹੁਣ ਇਹ ਥੋੜ੍ਹੀ ਦੇਰ ਬਾਅਦ ਬੰਦ ਹੋਊਗੀ ਐਪ। ਮੈਂ ਕੁਛ ਕਰ ਨਹੀਂ ਪਾ ਰਿਹਾ ਅਤੇ ਫਿਰ ਦੁਬਾਰਾ ਮੈਂ ਆਉਣਾ। ਬਚ ਗਈ, ਆਈ ਡੋਂਟ ਨੋ। ਵੀ ਆਰ ਔਨ ਦਾ ਰਾਈਟ ਪਾਥ। ਹਾਊ ਡੂ ਵੀ ਨੋ ਵੀ ਆਰ ਔਨ ਦਾ ਰਾਈਟ ਪਾਥ? ਆਈ ਹੋਪ ਤੁਸੀਂ ਮੈਨੂੰ ਸੁਣ ਰਹੇ ਜੇ। ਅਤੇ ਉਹ ਮੈਂ ਤੁਹਾਨੂੰ ਦੱਸਿਆ ਵੀ ਉਹ ਕੰਡੀਸ਼ਨ ਤਾਂ ਰੱਖੋ ਨਾ ਨੋਨ ਰਿਲੇਟਿਵ ਦੀ। ਨੋਨ ਰਿਲੇਟਿਵ ਮੀਨ ਨੋਨ ਪਰਸਨ, ਨੋਨ ਪਰਸਨਲ, literally eternal, transcend of all phenomena like consciousness, energy, space time ਵਗੈਰਾ। ਜਿਹੜੀ ਜਦੋਂ ਤੁਹਾਡਾ ਗੋਲ ਇਹ ਆ ਵੀ ਮੈਨੂੰ ਉਹ ਚੀਜ਼ ਜਿਹੜੀ ਇਸ ਫਿਲਿੰਗ ਦੀ ਬਲੈਂਕਸ, ਇਸ ਗੈਪ ਨੂੰ ਫਿਲ ਕਰੂਗੀ, ਉਦੋਂ ਤੱਕ ਮੈਂ ਇੱਧਰ ਨੂੰ ਜਾਣਾ। ਯੂ ਆਰ ਔਨ ਦ ਰਾਈਟ ਟਰੈਕ, ਰਾਈਟ ਪਾਥ। ਦਿਸ ਇਜ਼ ਅ ਪਾਥ। ਦੇਰ ਆਰ 2 ਟਾਈਪ ਆਫ ਪਾਥ। ਇੱਕ ਹੈਗਾ ਸੀਕਰ ਦਾ ਪਾਥ, ਉਹ ਸੋਰਸ ਆਫ ਵਿਜ਼ਡਮ ਲੱਭ ਰਿਹਾ। ਇਹ ਹੈਗਾ ਜਿਗਿਆਸੂ ਦਾ, ਖੋਜੀ ਦਾ, ਕਿਊਰੀਅਸ ਪਰਸਨ ਦਾ। ਇੱਕ ਹੈਗਾ ਜਦੋਂ ਤੁਸੀਂ ਸੋਰਸ ਨਾਲ ਜੁੜ ਗਏ, ਹੁਣ ਉੱਥੋਂ ਜਿਹੜੀ ਗਾਈਡੈਂਸ ਮਿਲ ਰਹੀ ਹੈ, ਡਾਇਰੈਕਸ਼ਨ ਮਿਲ ਰਹੀ ਹੈ, ਉਹਦੇ ਨਾਲ ਇਸ ਜੀਵਨ 'ਚ ਵਿਚਰਦਾ, ਉਹ ਵੀ ਪਾਥ ਆ, ਉਹ ਗੁਰਪੰਥ ਆ, ਉਹ ਵੀ ਸਤਿਗੁਰੂ ਪੰਥ ਆ ਨਾ। ਉਹ ਹੁਣ ਤੁਸੀਂ ਮਾਰਗਦਰਸ਼ਨ, ਜਿਹੜੀ ਤੁਹਾਨੂੰ ਗਾਈਡੈਂਸ ਡਾਇਰੈਕਸ਼ਨ ਮਿਲ ਰਹੀ ਹੈ, ਉਹਦੇ ਅਕੋਰਡਿੰਗ ਚੱਲ ਰਹੇ ਜੇ। ਸੋ ਇੱਕ ਉਹ ਪਾਥ। ਸੋ ਪਾਥ ਵੀ 2 ਤਰੀਕੇ ਦੇ ਹੁੰਦੇ ਆ। ਇੱਕ ਤਾਂ ਪਾਥ ਲੱਭ ਰਹੇ ਜੇ, ਇੱਕ ਤੁਸੀਂ ਪਹੁੰਚ ਗਏ ਜੇ ਘਰੇ। ਹੁਣ ਉੱਥੋਂ ਤੁਸੀਂ ਘੁੰਮਣ ਸੈਰ ਕਰਨ ਆਉਂਦੇ ਜੇ, ਉੱਥੋਂ ਤੁਸੀਂ ਆਪਣਾ ਡਰਾਈਵ ਹੋ ਰਹੇ ਜੇ, ਕੰਟਰੋਲ ਹੋ ਰਹੇ ਜੇ, ਅਤੇ ਇੱਥੇ ਚੱਲ ਰਹੇ ਜੇ, ਡਾਇਰੈਕਟ ਹੋ ਰਹੇ ਜੇ। ਤੋ ਹਾਂਜੀ, ਇਹ ਹੁਣ ਮੈਨੂੰ ਪਤਾ ਨਹੀਂ, ਆਵਾਜ਼ ਮੈਂ ਆ ਕੇ ਕਨਫਰਮ ਕਰੂੰਗਾ ਵੀ ਮੈਂ ਇਹਨੂੰ ਬੰਦ ਕਰਕੇ ਆਪ ਹੀ ਆਉਣਾ ਐਪ ਨੂੰ। ਆਈ ਕੈਨ ਮੂਵ ਇਟ। ਹੁਣ ਪਤਾ ਲੱਗ ਗਿਆ ਵੀ ਇਸ ਫੋਨ 'ਤੇ ਪੰਗਾ ਕਰਨੀ। ਵਰਡ ਕਿਹੜੇ ਲਿਖੇ ਕਹੇ ਸੀਗੇ? ਸਵੇਰੀ ਫਰੀਜ਼ ਹੋਈ ਆ, ਥੱਲੇ ਲਿਖ ਕੇ ਕੋਈ ਜਾਣਾ। ਹਾਊ ਡੂ ਵੀ ਨੋ ਵੀ ਆਰ ਔਨ ਰਾਈਟ ਪਾਥ? ਸੋ ਰਾਈਟ ਪਾਥ ਦਾ ਮੈਂ ਆਨਸਰ ਦੇਤਾ। ਸੋ ਉਹ ਹੋ ਗਿਆ। So did you listen this last thing I talk about right path? ਮੈਂ ਜਨਮ ਦੀ ਪਿਆਸ ਹਾਂ, ਇੱਕ ਤੁਰਦੀ ਫਿਰਦੀ ਲਾਸ਼ ਹਾਂ, ਇਸ ਜਨਮ 'ਚ ਕਰ ਲਓ ਪੂਰੀ। How infinite exist? ਅੱਛਾ, ਇਨਫਿਨਾਈਟ ਨੂੰ ਪੁੱਛੀ ਜਾਂਦਾ, ਇਨਫਿਨਾਈਟ ਗੋਡੈਸ ਨੂੰ ਪੁੱਛ ਰਿਹਾ ਜਦੋਂ ਹਾਓ ਇਨਫਿਨਾਈਟ ਐਗਜ਼ਿਸਟ। ਮੇਰਾ ਗਮ ਹੀ ਅਖੀਰ ਮੇਰੇ ਕੰਮ ਆਇਆ, ਅੱਜ ਬਹੁਤ ਰੋਇਆ ਕਿ ਆਰਾਮ ਆਇਆ। Not I got a call. Okay, so I will put it on YouTube. So ਮੈਂ ਕੱਲ੍ਹ ਪਰਸੋਂ ਵਾਲੀ ਵੀ ਹੁਣੇ ਪਾ ਕੇ ਹਟਿਆ, ਅੱਜ ਪਹਿਲਾਂ, ਅੱਜ ਪਾ ਦੂੰਗਾ ਮੈਂ। ਅਤੇ ਹਾਂਜੀ ਐਮ ਕਰਨ ਜੀ, ਤੁਸੀਂ ਆਏ ਕਰੋ ਗੱਲ ਹੁਣ ਨੈਕਸਟ ਕੋਈ। ਹਾਂਜੀ ਭਾਜੀ, ਸਤਿ ਸ੍ਰੀ ਅਕਾਲ ਭਾਜੀ। ਮੈਂ ਤਾਂ ਭਾਜੀ ਉਹ ਸਵਾਲ ਜਿਹਾ ਪੁੱਛਣਾ ਹੈ ਕਿ ਛੋਟਾ ਜਿਹਾ, ਤੁਹਾਡੀ ਮਤਲਬ ਰਾਏ। ਭਾਜੀ ਮਨ ਤੇ ਆਤਮਾ ਜਿਹੜਾ ਕਹਿੰਦੇ ਨੇ, ਇਹ ਕੀ ਅਲੱਗ-ਅਲੱਗ ਚੀਜ਼ਾਂ ਜਾਂ ਇੱਕ ਹੀ ਆ, ਜਾਂ ਕੀ ਆ ਇਹ? ਮਤਲਬ ਨਹੀਂ, ਮੇਰੀ ਇਕੁਏਸ਼ਨ 'ਚ ਤਾਂ ਮੈਂ ਕਹਿੰਦਾ ਗੁਰਸਿੱਖੀ 'ਚ ਆਤਮਾ ਕੋਈ ਸੈਪਰੇਟ ਚੀਜ਼ ਹੈ ਨਹੀਂ ਗੀ। ਉਹ ਇਹ ਮਾਇਆ ਦਾ ਪਾਇਆ ਹੋਇਆ ਭੁਲੇਖਾ, ਇਹਦੇ ਕਰਕੇ ਲੋਕ ਫਸੇ ਹੋਏ ਆ।
ਇਹ ਮਾਇਆ ਨੇ ਝੂਠਾ ਪ੍ਰਲੋਭਨ ਦਿੱਤਾ ਹੋਇਆ, ਇਹ ਹਉਮੈ ਦੀ ਫੂਡ ਆ ਵੀ ਮੈਂ ਕਦੀ ਮਰਨਾ ਨਹੀਂ, ਤੇ ਉਹਨੇ ਕਿਹਾ ਵੀ ਤੇਰੀ ਆਤਮਾ ਕਦੀ ਮਰੂਗੀ ਨਹੀਂ, ਹਰ ਇੱਕ ਦੀ ਆਤਮਾ ਵਾ। ਅਸਲ 'ਚ ਮਨ ਵਾ, ਮਨ ਦੇ ਵਿੱਚ ਸਾਰਾ ਕੁਛ ਹੈ। ਤੇ ਮਨ ਨੇ ਸਰੀਰ ਧਾਰਨ ਕੀਤਾ ਤੇ ਮਨ ਪੈਦਾ ਹੋਇਆ ਵਾ ਕਰਤੇ 'ਚੋਂ, ਤੇ ਮਨ ਇੱਕ ਸਾਗਰ ਜਿਹੜਾ ਤਰੰਗਾਂ ਦਾ ਸਾਗਰ ਆ, ਫੀਲਡ ਆ, ਉਹਦੇ ਵਿੱਚ ਤੈਰਦਾ ਵਾ। ਜਦੋਂ ਤੱਕ ਇਹ ਵਾਪਸ ਸਿਰੇ ਨਹੀਂ ਲੱਗਦਾ ਜਿੱਥੋਂ ਪੁੱਜਿਆ ਵਾ, ਤੇ ਉਦੋਂ ਤੱਕ ਇਹ ਕਿਤੇ ਨਾ ਕਿਤੇ ਤੁਰਦਾ ਫਿਰਦਾ ਰਹਿੰਦਾ। ਆਤਮਾ, ਜੇ ਤੁਸੀਂ ਅਵੇਅਰਨੈਸ ਨੂੰ, ਤੁਹਾਡੀ ਜਿਹੜੀ ਅਵੇਅਰਨੈਸ ਆ ਉਹਨੂੰ ਕਹਿਣਾ ਵਾ, ਉਹ ਮਨ ਦਾ ਹਿੱਸਾ, ਉਹਨੂੰ ਆਤਮਾ ਕਹਿ ਸਕਦੇ। ਜਾਂ ਤੁਸੀਂ ਜੇ ਪ੍ਰਾਣ, ਉਹਨੂੰ ਸਪਿਰਿਟ ਕਹਿ ਦਿੰਦੇ ਆ ਉੱਦਾਂ, ਵੀ ਜੇ ਤੁਹਾਡੇ ਅੰਦਰ ਜਿਹੜੀ ਐਨਰਜੀ ਆ, ਸ਼ਕਤੀ ਆ, ਊਰਜਾ ਵਾ, ਉਹਨੂੰ ਕਹਿਣਾ ਤਾਂ ਕਹਿ ਦਿਓ। ਪਰ ਉਹ ਜਿਹੜੀ ਪਰ ਜਿਹੜਾ ਇੱਕ ਕਾਮਨ ਆ ਨਾ ਵੀ ਆਤਮਾ ਕਦੀ ਮਰਦੀ ਨਹੀਂ ਗੀ, ਉਹ ਝੂਠ ਆ। ਇਹ ਮਾਇਆ ਨੇ ਝੂਠ ਮਾਰਿਆ ਹੋਇਆ ਵਾ ਲੋਕਾਂ ਸੰਸਾਰ ਨਾਲ, ਅਤੇ ਲੋਕੀ ਉਹਨੂੰ ਮੰਨ ਕੇ ਉਹ ਹੰਕਾਰ ਜਿਹੜਾ ਈਗੋ ਆ, ਅਹਮ ਆ, ਉਹ ਬੜਾ ਖੁਸ਼ ਹੁੰਦਾ ਹੈ ਇਹ ਗੱਲ ਸੁਣ ਕੇ। ਤੇ ਜਦੋਂ ਸਰੀਰ ਤਜਦੇ ਨੇ ਆਪਾਂ, ਤੇ ਫਿਰ ਮਨ ਹੀ ਆ, ਮਤਲਬ ਉਹਨੇ ਮੰਨ ਲਿਆ ਸਰੀਰ ਧਾਰਿਆ ਹੋਇਆ, ਤੇ ਬਾਅਦ ਚ ਇਕੱਲਾ ਮਨ ਹੀ ਰਹਿ ਜਾਂਦਾ। ਮਨ ਹੀ ਆ, ਮਨ ਜੇ ਸਿਰੇ ਨਹੀਂ ਲੱਗਾ ਤਾਂ ਉਹੀ ਭਟਕ ਰਿਹਾ ਵਾ। ਪਰ ਉਹ ਜੇ ਸਦਾ ਤੇ ਸੰਸਾਰ ਨਹੀਂ ਰਹਿਣਾ, ਤੇ ਆਤਮਾਵਾਂ ਕਿੱਥੇ ਰਹਿਣਗੀਆਂ ਜਾ ਕੇ? ਹਾਂਜੀ ਇੰਨੀਆਂ ਸਾਰੀਆਂ। ਠੀਕ। ਹੋਰ ਮੈਂ ਇੱਕ ਪੁੱਛਣਾ ਸੀ ਭਾਈ, ਪ੍ਰੇਮ ਤੇ ਸ਼ਰਧਾ ਦੇ ਵਿੱਚ ਤੁਸੀਂ ਕੋਈ ਅੰਤਰ ਰੱਖਦੇ ਹੋ, ਜਾਂ ਇੱਕੋ ਚੀਜ਼ ਹੈ, ਜਾਂ ਕੀ ਹਿਸਾਬ ਕਿਤਾਬ? ਪ੍ਰੇਮ ਤੇ ਸ਼ਰਧਾ ਦੋ ਜਿਹੜੇ ਆਪਾਂ ਵੱਖਰੇ ਰਲਦੇ ਮਿਲਦੇ, ਦੇਖੋ ਹੈ ਦੋ ਇਮੋਸ਼ਨ। ਸ਼ਰਧਾ ਜਿਹੜੀ ਆ ਵੀ, ਸ਼ਰਧਾ ਦੇ ਵਿੱਚ ਇੱਕ ਐਲੀਮੈਂਟ ਹੁੰਦਾ ਵੀ ਰਿਸੀਵਿੰਗ, ਤੁਸੀਂ ਕੁਛ ਕਿਸੇ ਚੀਜ਼ 'ਚ ਯਕੀਨ ਕਰੇ ਜੇ ਵੀ ਇਹ ਮੈਨੂੰ ਸਹੀ ਰਾਹ ਤੇ ਰੱਖੂਗੀ, ਜਾਂ ਮੈਨੂੰ ਡਾਇਰੈਕਸ਼ਨ ਦਊਗੀ, ਹੈ ਨਾ, ਇੱਥੋਂ ਮੇਰੇ ਨਾਲ ਧੋਖਾ ਨਹੀਂ। ਪ੍ਰੇਮ ਆ, ਉਹਦੇ ਵਿੱਚ ਤੁਸੀਂ ਉਹ ਪ੍ਰੇਮ ਇੱਕ ਭਾਵ ਆ, ਉਹ ਵੀ ਇਮੋਸ਼ਨ ਹੈ, ਉਹ ਵੀ ਇਮੋਸ਼ਨ ਹੀ ਆ। ਲੋਕੀ ਕਹਿੰਦੇ ਨੇ ਲਵ ਇਜ਼ ਗੋਡ ਤੇ ਨਹੀਂ ਹੁੰਦਾ, ਲਵ ਇਮੋਸ਼ਨ ਹੁੰਦਾ। ਉਹ ਕਿਸੇ ਦੂਸਰੀ ਉਹ ਸੰਬੰਧ, ਉਹ ਵੀ ਸਬਜੈਕਟਿਵ ਆ, ਦੋ ਚੀਜ਼ਾਂ ਜਾਂ ਵੱਧ ਚੀਜ਼ਾਂ 'ਚ ਹੀ ਹੋ ਸਕਦਾ, ਅਦਰਵਾਈਜ਼ ਉਹ ਐਗਜ਼ਿਸਟ ਨਹੀਂ ਕਰਦਾ। ਅਤੇ ਅਸੀਂ ਵੀ ਜੇ ਰੱਬ ਨਾਲ ਵੀ ਅਸੀਂ ਆਪਣੇ ਆਪ ਨੂੰ ਤੂੰ ਤੇ ਮੈਂ ਮੰਨਦੇ ਹਾਂ ਤਾਂ ਹੀ ਪ੍ਰੇਮ ਆ, ਨਹੀਂ ਤੇ ਅਦਰਵਾਈਜ਼ ਕਿੱਦਾਂ। ਸ਼ਰਧਾ ਦੇ ਵਿੱਚ ਵੀ ਅਸੀਂ ਦੋ ਚੀਜ਼ਾਂ ਤਾਂ ਹੋਣਗੀਆਂ ਮਿਨੀਮਮ, ਪਰ ਸ਼ਰਧਾ ਦੇ ਵਿੱਚ ਥੋੜ੍ਹਾ ਜਿਹਾ ਡਿਵੋਸ਼ਨ ਆ ਜਾਂਦੀ ਆ ਵੀ ਤੁਸੀਂ ਕਿਤੇ ਫੇਥ ਆ ਤੁਹਾਡਾ, ਅਤੇ ਤੁਹਾਨੂੰ ਉੱਤੇ ਯਕੀਨ ਆ ਵੀ ਉਹ ਮੇਰੇ ਲਈ ਹੈਲਪ ਕਰੂਗੀ, ਮੈਨੂੰ ਸਹੀ ਰੱਖੂਗੀ, ਮੇਰੀ ਦੇਖ ਭੇਲ, ਜਾਂ ਮੇਰੇ ਲਈ ਜੋ ਵੀ ਸਹੀ ਆ ਉਹ ਉਸ ਡਾਇਰੈਕਸ਼ਨ 'ਚ ਰੱਖੂ ਮੈਨੂੰ, ਉਹ ਮੇਰੇ ਲਈ ਕਰੂ। ਮਤਲਬ ਉਹਦੇ ਵਿੱਚ ਲੈਣ ਦੇਣ ਹੋ ਸਕਦਾ, ਪਰ ਪ੍ਰੇਮ ਦੇ ਵਿੱਚ ਲੈਣ ਦੇਣ ਦਾ ਕੋਈ ਸੰਬੰਧ ਨਹੀਂ ਹੈਗਾ, ਉਹ ਬਸ ਹੈਗਾ ਆ, ਇਦਾਂ ਕਹਿ ਸਕਦੇ। ਪ੍ਰੇਮ ਵੀ ਪ੍ਰੇਮ ਦੇ ਵਿੱਚ ਖਿੱਚ ਆ, ਪ੍ਰੇਮ ਦੇ ਵਿੱਚ ਜਿਹੜੀ ਪਿਆਸ ਆ ਨਾ ਤੁਹਾਡੀ। ਸ਼ਰਧਾ ਤੇ ਉਦੋਂ ਆ ਜਦੋਂ ਤੁਸੀਂ ਮਿਲ ਗਿਆ, ਪ੍ਰੇਮ ਆ ਵੀ ਤੁਹਾਨੂੰ ਅਜੇ ਮਿਲਿਆ ਨਹੀਂ ਗਾ, ਤੇ ਤੁਸੀਂ ਜਿਹੜੀ ਖਿੱਚ ਆ ਨਾ ਤੁਹਾਡੇ ਅੰਦਰ, ਆਸ ਆ ਜਿਹੜੀ, ਉਹੀ ਪ੍ਰੇਮ ਦਾ ਇੱਕ ਅੱਡ ਤਰੀਕਾ ਦੇਖਣ ਨੂੰ ਉਸੇ ਨੂੰ, ਵੀ ਤੁਹਾਨੂੰ ਜਿਹੜੀ ਪ੍ਰਭ ਮਿਲਣੇ ਕਾ ਚਾਹੋ, ਜਾਂ ਪ੍ਰੇਮ ਜਿਹੜੀ ਪ੍ਰੇਮ ਕਹਿੰਦੇ ਆ ਡੋਰ ਆ, ਮਤਲਬ ਖਿੱਚ ਵਾ, ਇੱਕ ਇਮੋਸ਼ਨ ਆ ਜਿਹੜਾ ਅਟਰੈਕਸ਼ਨ ਵਾਲਾ ਇਮੋਸ਼ਨ ਆ, ਇਮੋਸ਼ਨ ਭਾਵਨਾ, ਠੀਕ ਹੈ ਜੀ, ਸੰਬੰਧ ਖਿੱਚ ਵਾਲੀ। ਜਾਂ ਹਾਂ ਮਤਲਬ ਜਿਹਦੇ ਵਿੱਚ ਜਿਵੇਂ ਵਿਰਾਗ ਆ, ਵਿਰਾਗ ਦੇ ਵਿੱਚ ਵੀ ਆ ਵੀ ਤੁਸੀਂ ਉਹ 'ਚ ਵੀ ਆਸ ਆ ਨਾ ਵੀ ਤੁਸੀਂ ਤੁਹਾਡੇ ਅੰਦਰ, ਆਪਾਂ ਕਹਿੰਦੇ ਬਿਰਹੋਂ, ਜਾਂ ਜਿਹਨੂੰ ਲੌਂਗਿੰਗ ਕਹਿ ਦਿੰਦੇ ਅੰਗਰੇਜ਼ੀ 'ਚ, ਲੌਂਗ ਕਰਨਾ, ਕਿਸੇ ਚੀਜ਼ ਦੀ ਪਿਆਸ ਹੋਣੀ, ਵੀ ਤੜਫ ਹੋਣੀ। ਸੋ ਪ੍ਰੇਮ 'ਚ ਵੀ ਤੜਪ ਆ। ਵੈਸੇ ਉਹਦੇ ਵਿੱਚ ਵੀ ਜਿਹੜੀ ਸ਼ਰਧਾ 'ਚ ਵੀ, ਸ਼ਰਧਾ ਦੋ ਰੂਪ ਦੀ ਆ। ਇੱਕ ਤੇ ਤੁਹਾਡੀ ਇੱਕ ਸ਼ਰਧਾ ਪ੍ਰੇਮ ਨੂੰ ਵੀ ਕਹਿੰਦੇ ਵੀ ਤੁਹਾਡੀ ਆਸ ਆ, ਮੇਰੀ ਸ਼ਰਧਾ ਵਾ ਵੀ ਮੈਨੂੰ ਇੱਦਾਂ ਦਾ ਕੁਛ ਮਿਲ ਜੇ, ਹੈ ਨਾ, ਅਤੇ ਮੈਂ ਉੱਥੋਂ ਮੈਂ ਫਿਰ ਮੇਰੀ ਨਿਸ਼ਾ ਹੋ ਜੂਗੀ, ਤ੍ਰਿਪਤੀ ਹੋ ਜੂਗੀ। ਅਤੇ ਇੱਕ ਆ ਵੀ ਜਦੋਂ ਮਿਲ ਗਿਆ ਫਿਰ ਉਹ ਬੇਸਿਕਲੀ ਮੈਨੂੰ ਲੱਗਦਾ ਇਕੱਠੇ ਵੀ ਰੱਖ ਸਕਦੇ ਹਾਂ ਆਪਾਂ ਨੂੰ, 19-21 ਦਾ ਹੀ ਫਰਕ ਆ, ਸੇਮ ਹੀ ਆ। ਜੇ ਮਿਲ ਗਿਆ ਫਿਰ ਤੁਸੀਂ ਉਹ ਤੋਂ ਦਿਸ਼ਾ ਲੈ ਰਹੇ ਜੇ, ਅਤੇ ਜੇ ਮਿਲ ਗਿਆ ਤਾਂ ਫਿਰ ਤੁਸੀਂ ਉਹਦੇ ਨਾਲ ਜੁੜ ਗਏ ਜੇ, ਉਹ ਵਾਲਾ ਪ੍ਰੇਮ ਆ ਵੀ ਹੁਣ ਤੁਸੀਂ ਜੁੜਾਵ 'ਚ, ਸੰਬੰਧ 'ਚ ਆ ਗਏ ਜੇ, ਕਨੈਕਸ਼ਨ, ਯੂਨਿਟੀ 'ਚ ਆ ਗਏ ਜੇ, ਹੈ ਨਾ, ਯੋਗ 'ਚ ਆ ਗਏ ਜੇ। ਸੋ ਅੱਡ ਸੰਦਰਭਾਂ 'ਚ ਮਤਲਬ ਬਦਲ ਜਾਂਦੇ ਆ, ਬਟ ਚੀਜ਼ ਤਾਂ ਮੈਨੂੰ ਲੱਗਦਾ ਸੇਮ ਹੀ ਆ। ਇੰਨਾ ਕੋਈ ਬਹੁਤਾ ਸ਼ਬਦ ਭਾਸ਼ਾਈ ਚੱਕਰਾਂ 'ਚ ਪੈ ਗਏ ਅਤੇ ਫਿਰ ਤਾਂ ਉੱਦਾਂ ਕੋਈ ਫਰਕ ਦਿਖਦਾ ਨਹੀਂ। ਹਾਂਜੀ ਸਮਝ ਗਿਆ ਸਾਹਿਬ ਜੀ, ਉਹੀ ਮੈਨੂੰ ਵੀ ਕੋਈ ਡਰ ਨਹੀਂ ਲੱਗਦਾ। ਵੈਸੇ ਮੈਂ ਪੁੱਛਿਆ ਹੈਗਾ ਵੀ ਸ਼ਾਇਦ ਕੋਈ ਨਹੀਂ ਤੁਸੀਂ। ਹਾਂਜੀ,
ਭਾਜੀ ਆ ਜਿੱਦਾਂ ਚੇਤਨਾ ਵਗੈਰਾ ਜਾਂ ਮਨ ਚਿੱਤ ਬੁੱਧ ਵਗੈਰਾ ਇਹ ਸਾਰਾ ਕੁਝ ਮਨ ਦੇ ਵਿੱਚ ਹੀ ਆ ਜਾਂਦਾ ਹੈ ਨਾ, ਸਾਰਾ ਜੋ ਕੁਝ ਵੀ ਹਾਂ ਆਪਾਂ ਕਹਿੰਦੇ ਹਾਂ, ਇੱਥੇ ਹੀ ਆ ਜਾਂਦਾ, ਮਨ ਕਿੱਥੇ ਦੇ ਆ ਜਾਂਦਾ ਇਹ ਵੱਖਰੇ ਵੱਖਰੇ। ਮਨ ਦੇ ਹਿੱਸੇ। ਠੀਕ ਉਹ ਜੇ ਤੁਸੀਂ ਅੱਡ-ਅੱਡ ਕੈਟੇਗਰਾਈਜ਼ ਕਰਕੇ ਅੱਡ-ਅੱਡ ਕਰੋ ਐ ਤਾਂ ਫਿਰ ਉਹਦੀ ਤਾਂ ਕੋਈ ਹੱਦ ਨਹੀਂ, ਕੋਈ 6 ਬਣਾ ਦੋ, ਕੋਈ 8 ਬਣਾਓ, ਕੋਈ 8000 ਕੈਟੇਗਰਾਈਜੇਸ਼ਨ ਕਰ ਜੋ, ਡਿਵੀਜ਼ਨਾਂ ਤੇ ਜਿੰਨੀਆਂ ਮਰਜ਼ੀ ਕਰੀ ਜਾਓ। ਹਾਂਜੀ ਗੁਣ ਜਿੱਦਾਂ ਹੁਣ ਹੁੰਦੇ ਕੋਈ ਸੈਂਸਿਸ ਚੀਜ਼ ਆ, ਦੇ ਵਿੱਚ। ਕੋਈ ਕਹਿੰਦੇ ਆ ਵੀ 5 ਇੰਦਰੀਆਂ, ਕੋਈ ਕਹਿੰਦਾ 8 ਆ, ਕੋਈ ਕਹਿੰਦਾ 6 ਆ, ਅੱਜ ਸਾਇੰਸ ਵਾਲੇ ਵੱਧਦਾ ਹਨਾ, ਤੱਤਵ ਆ, ਕੋਈ ਕਹਿੰਦੇ 5 ਤੱਤ ਆ। ਹੁਣ ਐਲੀਮੈਂਟਰੀ ਕੀ ਹੈ ਤੁਹਾਡੇ ਟੇਬਲ ਜਿਹੜਾ ਹੁੰਦਾ ਪੀਰੀਓਡਿਕ ਟੇਬਲ ਜਾਂ ਕੀ ਆ, ਉਹ 'ਚ ਕਿੰਨੇ ਆ, ਕਿਸੇ ਹੋਰ ਤਰੀਕੇ ਨਾਲ ਦੇਖੋਗੇ ਤਾਂ ਵੱਧ ਹੋ ਜਾਣਗੇ। ਇਹ ਪਹਿਲਾਂ ਤੁਸੀਂ ਡਿਸਾਈਡ ਕਰਦੇ ਜੇ ਵੀ ਮੈਂ ਖਾਨੇ ਕਿਹੜੇ ਬਣਾਉਣੇ ਆ, ਉਹ ਤੁਸੀਂ ਜਿਹੜਾ ਖਾਨਾ ਡਿਸਾਈਡ ਕਰਦੇ ਉਹਦੇ ਮੁਤਾਬਕ ਵੱਧ ਘੱਟ ਹਿੱਸੇ। ਪਰ ਉਹ ਜਿਹੜਾ ਆਤਮਾ ਇੱਕ ਅੱਡ ਆ, ਤੇ ਜਿਹੜੀ ਉਹ ਵਾਲੀ ਆਤਮਾ ਜਿਹੜੀ ਕਦੀ ਮਰਦੀ ਨਹੀਂ ਗੀ, ਉਹ ਮੈਂ ਉਹ ਲੌਜਿਕ ਹੀ ਨਹੀਂ ਮੇਕ ਕਰਦੀ ਨਾ ਉਹ ਵਾਲਾ ਕੰਸੈਪਟ ਦੇ ਪਰਮਾਤਮਾ ਤੇ ਆਤਮਾਵਾਂ ਵਾਲਾ, ਸੁਪਰੀਮ ਸੋਲ ਤੇ ਸੋਲ ਵਾਲਾ, ਵੀ ਜਿਹੜੀਆਂ ਮਰਦੀਆਂ ਨਹੀਂ। ਤੇ ਜਿਹੜੇ ਇਹ ਹੁਣ ਆ ਵੀ ਹੁਣ ਇੱਕੋ ਹੀ ਚੀਜ਼ ਆ, ਮਨ ਆ, ਉਹਦੇ ਹਿੱਸੇ ਆ, ਤੁਸੀਂ ਉਹਨਾਂ ਨੂੰ ਸਮਝਣ ਲਈ ਅੱਡ ਅੱਡ ਕਰ ਦਿਓ, ਤੁਹਾਨੂੰ ਸੈਪਰੇਟ ਲੱਗਣਗੇ। ਜਿਵੇਂ ਇੱਕ ਮਸ਼ੀਨ ਆ, ਉਹ ਮਸ਼ੀਨ ਇਕੱਠੀ ਚੱਲਦੀ ਆ, ਪਰ ਤੁਸੀਂ ਖੋਲ ਕੇ ਪੁਰਜੇ ਡਾਇਸੈਕਟ ਕਰਕੇ ਉਹਦੇ ਨਟ ਬੋਲਟ ਖੋਲ ਟੇਬਲ ਤੇ ਕਰਕੇ ਰੱਖਦੇ, ਤੁਸੀਂ ਕਹੋਗੇ ਅੱਡ ਅੱਡ ਚੀਜ਼ਾਂ, ਪਰ ਉਹ ਅੱਡ ਅੱਡ ਕੇ ਕੰਮ, ਉਹ ਕੰਮ ਇਕੱਠੀਆਂ ਹੀ ਕਰ ਜਾਂਦੀਆਂ ਐਜ਼ ਏ ਹਾਂਜੀ ਵਨ ਹਾਂਜੀ, ਜਦੋਂ ਮਸ਼ੀਨ ਹੈ ਨਾ। ਹਰਕਤ ਦੇ ਵਿੱਚ ਨੇ ਉਹ ਇਕੱਠੀਆਂ ਹੀ ਹੋਣਗੀਆਂ। ਹਾਂ, ਤੋ ਇਹਦਾ ਮੈਂ ਜਿਹੜਾ ਵਾ ਮਨ ਨੂੰ ਪੂਰੇ ਪੈਕੇਟ ਨੂੰ ਜਿਹੜਾ ਵਾ ਇਹ ਸਾਰਿਆਂ ਦੇ ਸਮੂਹ ਨੂੰ ਜਿਹੜੀਆਂ ਦਾ ਇਹਨੂੰ ਉਹਨੂੰ ਮਨ ਕਹਿੰਦਾ। ਤੇ ਮੈਨੂੰ ਲੱਗਦਾ ਵੀ ਗੁਰਬਾਣੀ 'ਚ ਵੀ ਇਦਾਂ ਹੀ ਮਨ ਤੇ ਹੀ ਜ਼ੋਰ ਆ, ਉੱਥੇ ਹੋਰ ਆ ਆਤਮਾ ਉਤਮਾ ਰੂਹਾਂ ਦੀ ਗੱਲ ਕੁੱਲ। ਰੂਹ ਕਿਹੜਾ ਕੋਈ ਉੱਥੇ ਸ਼ਬਦ ਸੀਗਾ, ਉਹ ਰੂਹ ਰੂਹਾਨੀਅਤ ਸਪਿਰਿਚੁਅਲਿਟੀ ਨੂੰ ਰੂਹਾਨੀਅਤ ਕਹਿੰਦੇ, ਆਪਣੀ ਗੁਰਬਾਣੀ 'ਚ ਨਹੀਂ ਆਉਂਦਾ ਰੂਹਾਨੀਅਤ ਸ਼ਬਦ, ਸਪਿਰਿਚੁਅਲਿਟੀ ਵਾਲਾ। ਰੂਹ ਦਾ ਵੀ ਵੈਸੇ ਮਤਲਬ ਮੇਰੇ ਖਿਆਲ ਉਹੀ ਹੁੰਦਾ ਵੀ ਪ੍ਰਕਾਸ਼ ਜਾਂ ਕਿਸੇ ਚੀਜ਼ ਦਾ ਗਿਆਨ ਹੋ ਜਾਣਾ ਜਾਂ ਇਦਾਂ ਕਦੇ ਹਾਂ, ਪਰ ਉਹ ਰੂਹ ਬੇਸਿਕਲੀ ਉਹ ਹੈਗਾ, ਪਰ ਉਹ ਜ਼ਿਆਦਾਤਰ ਇਹਨੂੰ ਸੋਲ ਆਤਮਾ ਵਾਲਾ ਹੀ ਮੰਨਦੇ ਆ ਨਾ, ਸੋਲ ਜਿਹੜੀ ਆ ਮਰਦੀ ਨਹੀਂ ਤੁਹਾਡੀ ਕਿਸੇ ਦੀ। ਰੂਹਾਂ ਨੇ ਉੱਠ ਜਾਣਾ, ਤੁਹਾਡੀਆਂ ਰੂਹਾਂ ਨੂੰ ਫਿਰ ਚਮੜੀ ਚੜ੍ਹ ਜੂਗੀ, ਸਰੀਰ ਤੁਹਾਡੇ ਹੱਡ ਇਕੱਠੇ ਹੋ ਜਾਣਗੇ, ਫਿਰ ਇਹ ਜੱਜਮੈਂਟ ਹੋਊਗੀ। ਮਤਲਬ ਉਹਨਾਂ ਦੀ ਜਿਹੜੀ ਕਨਸੈਪਟ ਆ, ਜਿੱਥੋਂ ਇਹ ਸ਼ਬਦ ਜ਼ਿਆਦਾ ਵਰਤਦੇ ਆ ਜਿਹੜੇ। ਪਰ ਹਾਂ, ਮੇਰਾ ਇਹ ਸੀਗਾ ਜੀ ਸੋਚ, ਜਿੱਦਾਂ ਬਾਕੀ ਮੇਰਾ ਵੀ ਤੁਹਾਡੇ ਨਾਲ ਰਲਦਾ ਹੀ ਆ ਮਨ ਵਾਲਾ ਕੰਸੈਪਟ, ਮੈਂ ਵੀ ਇਹਨਾਂ ਨੂੰ ਵੱਖਰਾ ਨਹੀਂ ਮੰਨਦਾ। ਪਰ ਮੈਂ ਇਹ ਸੀਗਾ ਵੀ ਜਦੋਂ ਜਿਹੜਾ ਮਨ ਨਿਰਮਲ ਹੋ ਜਾਂਦਾ ਜਾਂ ਉਹਦੇ ਲਈ ਆਤਮਾ ਸ਼ਬਦ ਜਦੋਂ ਮਿਲ ਗਿਆ, ਜਾਂ ਕਹਿ ਲਓ ਦੂਜਾ ਨਹੀਂ, ਆਤਮਾ ਵੈਸੇ ਸਾਰੀ ਦੁਨੀਆ 'ਚ ਉਹ ਜੇ ਉਹ ਵਾਲਾ ਪਾਰਟ ਕੱਢ ਦੋ ਵੀ ਕਦੀ ਮਰਦੀ ਨਹੀਂ, ਤੇ ਉਦਾਂ ਅਵੇਅਰਨੈਸ ਤੇ ਸਾਰੇ ਮੰਨਦੇ ਆ ਵੀ ਆਤਮਾ ਆਪ ਕੀ ਚੇਤਨਾ ਅਵੇਅਰ ਆ, ਆਤਮਾ ਹੀ ਅਵੇਅਰ ਹੁੰਦੀ ਆ ਨਾ। ਤੇ ਉਹ ਮੈਂ ਕਹਿੰਦਾ ਵੀ ਅਵੇਅਰਨੈਸ ਜਿਹੜਾ ਕੌਨਸ਼ੀਅਸਨੈਸ ਹੈ, ਮਨ ਦਾ ਇੱਕ ਹਿੱਸਾ, ਇੱਕ ਸਕਰੀਨ ਆ, ਜਿਵੇਂ ਪਰਦਾ ਪ੍ਰੋਜੈਕਟਰ ਤੇ ਲੱਗੀ ਹੁੰਦੀ, ਵੀ ਇੱਕ ਮਨ ਦੇ ਇੱਕ ਸਿਰੇ ਇੱਕ ਪਾਸੇ ਇੱਕ ਲੱਗੀ ਹੋਈ ਕੰਧ ਵਾ, ਇਹ ਸਕਰੀਨ ਆ ਜਿਹਦੇ ਉੱਤੇ ਤੁਹਾਡੇ ਚਿੱਤਰ ਬਣਦੇ ਆ, ਜਿੱਥੇ ਫਿਰ ਮੈਮਰੀ ਸਟੋਰ ਹੁੰਦੀ ਹੈ ਨਾ। ਜਿਹੜੀ ਚੀਜ਼ ਜਦੋਂ ਅਸੀਂ ਅੱਖਾਂ ਮੀਚ ਕੇ ਤੁਸੀਂ ਆਪਣੇ ਵਿਚਾਰਾਂ ਨੂੰ ਵੀ ਮੰਥਨ ਕਰਦੇ, ਤੇ ਉਹਨਾਂ ਨੂੰ ਦੇਖ ਰਹੇ ਹੁੰਦੇ ਵੀ ਮੈਂ ਕੀ ਸੋਚਦਾ, ਮੈਂ ਕੀ ਕਰਦਾ ਵਾਂ, ਤੇ ਉਹਨਾਂ ਨੂੰ ਤੁਸੀਂ ਰੀਕਨਸਟਰਕਟ ਵੀ ਕਰ ਸਕਦੇ ਜੇ। ਸੋ ਉਹ ਬੇਸਿਕਲੀ ਸਕਰੀਨ ਹੀ ਆ ਗਈ, ਅਵੇਅਰਨੈਸ ਵਾਲਾ ਪਾਰਟ ਆ ਜਿਹੜਾ। ਭਾਜੀ ਇੱਕ ਹੋਰ ਮੈਂ ਤੁਹਾਨੂੰ ਗੱਲ ਪੁੱਛਣੀ ਸੀਗੀ, ਤੁਹਾਡੀ ਕੀ ਆ ਮਤਲਬ ਰਾਏ। ਇੱਕ ਨਾ ਜਿੱਦਾਂ ਆਪਣੇ ਕਈ ਬੰਦੇ ਉਹ ਉੱਚ ਆਦਰਸ਼ ਲਈ ਕੋਈ ਬੰਦਾ ਸ਼ਹੀਦੀ ਦੇ ਦਿੰਦਾ ਹੈ ਨਾ, ਆਪਣੇ ਸਰੀਰ ਦਾ ਮਤਲਬ ਤਿਆਗ ਵਾਰ ਦਿੰਦਾ, ਤੇ ਉਹ ਕਈ ਕਹਿੰਦੇ ਵੀ ਉਹਨਾਂ ਨੂੰ ਫਿਰ ਮੁਕਤੀ ਮਿਲਦੀ ਆ, ਜਾਂ ਮੁਕਤੀ ਦੇ ਲਈ ਧਾਰਮਿਕ ਕਾਰਜ ਜਾਂ ਜਿੱਦਾਂ ਆਪਾਂ ਕਰਦੇ ਹਾਂ ਉਹੀ ਕਰਨਾ ਪਏਗਾ। ਕਾਰਜ ਤੇ ਕੋਈ ਵੀ ਨਹੀਂ ਹੁੰਦਾ। ਦੇਖੋ, ਜਿਹੜੀ ਮੁਕਤੀ ਜਿਹੜੀ ਹੈਗੀ ਆ ਗੁਰਮਤ ਦੀ, ਉਹ ਤੇ ਗੁਰਮੁਖ ਹੋਣਾ, ਉਹ ਅੰਦਰ ਦੀ ਯਾਤਰਾ ਵਾ। ਜੇ ਕਿਸੇ ਦੀ ਉਹ ਹੋਈ ਆ, ਤੇ ਬਾਅਦ ਉਹਦੀ ਸ਼ਹੀਦੀ ਵੀ ਵਰਤ ਰਿਹਾ ਤੁਸੀਂ ਆਪਣੇ ਹਿਸਾਬ ਨਾਲ ਮਤਲਬ ਲਿਓ। ਮਤਲਬ ਜੋ ਵੀ ਆ ਵੀ ਤੁਸੀਂ ਕਹਿ ਦੋ ਵੀ ਉਹ ਸਮਾ ਗਿਆ, ਉਹਦੀ ਜਰਨੀ ਖਤਮ ਹੋ ਗਈ, ਉਹ ਜਿਹੜੀ ਯਾਤਰਾ ਖਤਮ ਹੋ ਗਈ ਹੈ ਨਾ, ਉਹ ਤੇ ਉਹ ਕਿਸੇ ਦੀ ਹੋ ਗਈ, ਬਾਅਦ ਚ ਉਹਦੀ ਫਿਜ਼ੀਕਲ ਸ਼ਹੀਦੀ ਹੋ ਗਈ, ਉਹ ਤੇ ਉਹ ਹੋ ਗਿਆ। ਪਰ ਜੇ ਕਿਸੇ ਦੀ ਉਹ ਅੰਦਰਲੀ ਨਹੀਂ ਹੋਈ, ਪਰ ਉਹਨੇ ਆਪਣੇ ਨਿੱਜ ਤੋਂ ਉੱਠ ਕੇ ਕੋਈ ਚੰਗਾ ਭਲੇ ਦਾ ਕੰਮ ਆ ਸਮਾਜ ਦਾ, ਜਿਹੜਾ ਜਸਟਿਸ ਲਈ ਕਿਤੇ ਉਹਨੇ ਆਪਣੀ ਲਾਈਫ ਦੇਤੀ ਹੈ ਨਾ, ਰਾਈਟ ਕਾਜ਼ ਲਈ, ਆਪਣੇ ਨਿੱਜ ਤੋਂ, ਉਹਨੂੰ ਏਦਾਂ ਨਾ ਆਪਾਂ ਕਹਿੰਦੇ ਵੀ ਸਾਰਾ ਸੰਸਾਰ ਖੇਡਦੇ ਅੱਡ ਅੱਡ ਅਸੀਂ ਬਣਾਈਆਂ। ਉਹ ਜਿਵੇਂ ਆਪਣੇ ਕਹਿ ਲਓ ਵੀ ਉਹਨੂੰ ਇੱਕ ਬੋਨਸ ਚਾਂਸ ਮਿਲ ਜਾਂਦਾ ਹੋਰ ਨੈਕਸਟ ਵੀ ਈਜ਼ੀ, ਵੀ ਜਿਵੇਂ ਫੁੱਟਬਾਲ ਖੇਡਦੇ ਜੇ, ਉਹ 'ਚ ਤੁਹਾਨੂੰ ਪੈਨਲਟੀ ਮਿਲ ਜਾਂਦੀ ਹੈ। ਪੈਨਲਟੀ ਸੌਖਾ ਹੋ ਜਾਣਾ ਗੋਲ ਕਰਨਾ ਪਹਿਲਾਂ ਨਾਲੋਂ, ਚਾਂਸ ਵੀ ਮਿਲ ਗਿਆ, ਪਰ ਗਰੰਟਡ ਨਹੀਂ ਗਾ
ਬੜਾ ਸੌਖਾ ਹੋ ਜਾਂਦਾ। ਸੋ ਉਹ ਇੱਕ ਪੈਨਲਟੀ ਮਿਲ ਜਾਂਦੀ ਹੈ ਵੀ ਨੈਕਸਟ ਵੀ ਲੱਕ ਬੋਨਸ ਜਿਹੜੀ ਆ ਵੀ ਈਜ਼ੀ ਗੋਲ ਕਰਨ ਦੀ। ਹਾਂਜੀ ਅਗਲਾ ਕਰ ਜੂਗਾ ਸਮਝ ਉਹ ਗਿਆ। ਤੇ ਕਰ ਜੂਗਾ, ਪਰ ਹਾਂ ਉਹ ਇਹੀ ਆ ਉਹਦਾ ਰਿਵਾਰਡ। ਪਰ ਉਹ ਅਸਲ ਮੁਕਤ ਜਿਹੜਾ ਵਾ ਉਹ ਮੰਡਲ ਤੋਂ ਫ੍ਰੀ ਨਹੀਂ ਹੁੰਦਾ ਉਦੋਂ ਤੱਕ ਜਦੋਂ ਤੱਕ ਉਹ ਅੰਦਰ ਵਾਲੀ ਜਿਹੜੀ ਆ ਗੁਰਮੁਖੀ ਯਾਤਰਾ ਜਿਹੜੀ ਆ ਉਹ ਨਹੀਂ ਪੂਰੀ ਹੁੰਦੀ ਉਹਦੀ। ਭਾਜੀ ਇੱਕ ਕੁਐਸਚਨ ਸੀਗਾ, ਹਾਂਜੀ ਜਿਹੜਾ ਮਨ ਆ ਜੇ ਮਤਲਬ ਇਹ ਨਹੀਂ ਮਤਲਬ ਪਾਰ ਹੋਇਆ ਹਨਾ, ਆਪਾਂ ਨਹੀਂ ਜੁੜੇ ਹਾਂ। ਤੇ ਬੋਡੀ ਮਤਲਬ ਖਤਮ ਹੋ ਗਈ, ਫਿਰ ਮਨ ਇਹ ਮਰਦਾ ਆ ਕਿ ਨਹੀਂ ਮਰਦਾ, ਜਾਂ ਫਿਰ ਇਹ ਦੁਬਾਰਾ 84 ਚ ਆਉਂਦਾ ਆ? ਨਹੀਂ ਮਰਦਾ ਤੇ ਚੱਕਰ 'ਚ ਰਹਿੰਦਾ ਵਾ। ਉਹਨੂੰ ਤੁਸੀਂ 84 ਐਜ਼ ਏ ਗਿਣਤ ਨੰਬਰ ਲੈਂਦੇ ਹੋ, ਜਿੱਦਾਂ ਲੈਂਦੇ ਹੋ ਤੁਹਾਡੀ ਮਰਜ਼ੀ ਆ। ਮਤਲਬ ਫਿਰ ਹਾਂ ਇਹ ਜਦੋਂ ਤੱਕ ਜਿੱਥੋਂ ਉਪਜਿਆ ਵਾ ਜਿਹੜਾ ਇਹਦਾ ਮੂਲ ਆ ਉੱਥੇ ਜਾ ਕੇ ਜੁੜਿਆ, ਇਸ ਜ਼ਿੰਦਗੀ ਪਹਿਲਾਂ ਜੁੜੂਗਾ, ਜੁੜ ਗਿਆ, ਦੁਆਰ ਖੁੱਲ੍ਹ ਗਿਆ ਵਾ। ਪਰ ਤੁਸੀਂ ਇਸ ਪਾਸੇ ਹੀ ਦੁਆਰ ਖੁੱਲ੍ਹ ਗਿਆ, ਦਰਬਾਰ ਤੁਹਾਨੂੰ ਉੱਥੋਂ ਨਿਰਦੇਸ਼ ਆਉਣ ਲੱਗ ਪਿਆ ਵਾ, ਹੁਕਮ ਆ ਗਿਆ ਹਨ। ਹੁਣ ਤੁਹਾਡਾ ਜਿਹੜਾ ਵੀ ਕਾਰਜ ਇੱਥੇ ਕਰਕੇ ਤੇ ਜਦੋਂ ਤੁਹਾਡਾ ਕਾਰਜ ਪੂਰਾ ਹੋ ਗਿਆ ਤਾਂ ਫਿਰ ਇਹ ਉੱਚ ਸਮਾ ਜੂਗਾ, ਖਿੱਚਿਆ ਜਾਊਗਾ, ਖਤਮ ਹੋ ਜੂਗਾ। ਤੇ ਪਰ ਜੇ ਨਹੀਂ ਉੱਥੇ ਪਹੁੰਚਾ ਤੇ ਰਸਤੇ 'ਚ ਹੀ ਕਿਤੇ ਜੁੜਿਆ ਹੋਇਆ ਵਾ ਤੇ ਫਿਰ ਇਹ ਮਨ ਫਲੋਟ ਕਰਦਾ ਰਹੂਗਾ, ਤਰਦਾ ਰਹੂਗਾ ਇੱਧਰ ਉੱਧਰ। ਫਿਰ ਜਿਹੜਾ ਚਲੋ 84 ਜੂਨ ਆ ਜੋ ਵੀ ਆ ਸਾਰੇ ਹਨਾ, ਫਿਰ ਇਹ ਸਾਰਾ ਕਰਮਾਂ ਦੇ ਹਿਸਾਬ ਨਾਲ ਹੀ ਆ? ਜਦੋਂ ਤੱਕ ਤੁਸੀਂ ਧੁਰ ਕਰਤੇ ਨਾਲ ਨਹੀਂ ਜੁੜਦੇ ਉਦੋਂ ਤੱਕ ਕਰਮਾ, ਕਿਉਂਕਿ ਫਿਰ ਉੱਤੇ ਜਦੋਂ ਤੁਸੀਂ ਜਿਹੜਾ ਇਸ ਤੋਂ ਵੀ ਪਰਾ ਵਾ ਯੂਨੀਵਰਸ, ਆਪਾਂ ਕਹਿੰਦੇ ਨਾ ਕੁਦਰਤ ਕਾ ਕਾਨੂੰਨ, ਯੂਨੀਵਰਸਲ ਲਾ, ਜਦੋਂ ਤੁਸੀਂ ਯੂਨੀਵਰਸ ਦੇ ਪਿੱਛੇ ਵਾਲੇ ਕਰਤੇ ਨਾਲ ਜੁੜ ਗਏ ਫਿਰ ਤੇ ਤੁਸੀਂ ਹੁਕਮ 'ਚ ਆ ਗਏ, ਫਿਰ ਤੇ ਤੁਸੀਂ ਮੁਲਾਜ਼ਮ ਹੋ ਗਏ ਨਾ ਤੁਹਾਡੀ ਲਾਇਬਿਲਿਟੀ ਨਹੀਂ। ਜਦੋਂ ਤੁਸੀਂ ਉੱਥੇ ਨਹੀਂ ਜੁੜੇ ਫਿਰ ਤੁਸੀਂ ਮਾਇਆ ਤੁਹਾਡੇ 'ਚ ਹੰਕਾਰ ਯੂਨੀਵਰਸ ਪੈਦਾ ਕਰਦਾ ਤੇ ਤੁਸੀਂ ਆਪ ਫ੍ਰੀ ਵਿਲ 'ਚ ਡਿਸੀਜਨ ਲੈ ਰਹੇ ਜੇ। ਫਿਰ ਉਦੋਂ ਤੱਕ ਤੁਹਾਡੇ ਕਰਮਾਂ ਦਾ ਜਿਹੜਾ ਸਾਈਕਲ ਆ ਲੱਗਦਾ, ਗੁਰਸਿੱਖਾਂ 'ਤੇ ਨਹੀਂ ਲਾਗੂ ਹੁੰਦਾ ਕਰਮ ਦਾ, ਕਿਉਂਕਿ ਕਰਮਕਾਰੀ ਨਹੀਂ ਰਹੇ ਆਪਣੇ ਵੱਲ। ਉਹ ਤੇ ਜੋ ਉਹਨਾਂ ਨੂੰ ਵਿਜ਼ਨ ਮਿਲਿਆ ਉਹਦੇ ਮੁਤਾਬਕ ਜਿੰਨਾ ਉਹਨਾਂ ਕੋਲ ਉੱਦਮ ਹੁੰਦਾ ਉਹ ਕਰ ਰਹੇ ਨੇ, ਉਹਦੇ ਅਕੋਰਡਿੰਗ ਉਹਨਾਂ ਦਾ ਪਲਾਨ ਆਪਣਾ ਨਹੀਂ ਗਾ, ਡਿਸੀਜਨ ਆਪਣਾ ਨਹੀਂ ਗਾ, ਮੇਨ ਡਿਸੀਜਨ ਵੀ ਕਿਹੜੀ ਦਿਸ਼ਾ ਜਾਣਾ ਉਹ ਉਹਨਾਂ ਨੂੰ ਮਿਲ ਗਿਆ ਵਾ। ਤੇ ਬਟ ਜੇ ਨਹੀਂ ਹੈਗਾ, ਉਹ ਜਿਹੜੇ ਵਿੱਚ ਫਸੇ ਹੋਏ ਆ ਉਹ ਫਿਰ ਕਰਮਾਂ 'ਚ ਉਹ ਲੂਪ 'ਚ ਹੀ ਰਹਿੰਦੇ ਉਹਦਾ ਚਿਰ ਸਰਕਲ 'ਚ, ਕਦੀ ਥੋੜ੍ਹਾ ਅੱਗੇ ਵੱਧ ਕੇ ਪਿੱਛੇ ਆ ਗਏ, ਕਦੀ ਥੋੜ੍ਹਾ ਚੰਗਾ ਹੋ ਗਿਆ, ਫਿਰ ਨੈਕਸਟ ਟਾਈਮ ਮਾੜਾ ਹੋ ਗਿਆ, ਚੰਗਾ ਹੋ ਗਿਆ, ਮਾੜਾ ਹੋ ਗਿਆ, ਇਸੇ ਗਦੀ ਗੇੜ 'ਚ ਉਹ ਘੁੰਮਣ ਘੇਰੀ 'ਚ ਫਸੇ ਰਹਿੰਦੇ ਆ ਉਹਨਾਂ 'ਤੇ ਲੱਗਦਾ। ਤੇ ਇੱਕ ਐਂ ਕਹਿ ਲਓ ਵੀ ਹਿੰਦੂਆਂ ਤੇ ਮੁਸਲਮਾਨਾਂ ਦੇ ਸਭ ਤੇ ਹੋਰ ਜਿੰਨੇ ਵੀ ਹੋਰ ਰਾਹ ਜਿਹੜੇ ਸਿਰੇ ਨਹੀਂ ਪਹੁੰਚਣ ਦੇ, ਸਿਰੇ 'ਤੇ ਇੱਕੋ ਰਾਹ ਪਹੁੰਚਦਾ, ਉਹ ਸਾਰਿਆਂ 'ਤੇ ਲਾਗੂ ਹੁੰਦਾ। ਜਦੋਂ ਤੁਸੀਂ ਸਿਰੇ ਵਾਲੇ 'ਤੇ ਪਹੁੰਚ ਕੇ ਜੁੜ ਗਏ ਜੇ ਫਿਰ ਤੁਸੀਂ ਉਸ ਕਰਮ ਸਾਈਕਲ ਤੋਂ ਬਾਹਰ ਹੋ ਗਏ ਜੇ, ਤੁਹਾਡੇ 'ਤੇ ਫਿਰ ਅਪਲਾਈ ਨਹੀਂ ਹੁੰਦਾ, ਉਹ ਤੁਸੀਂ ਫ੍ਰੀ ਹੋ ਗਏ ਉੱਤੋਂ। ਫਿਰ ਇੱਕ ਹੋਰ ਦੱਸਿਓ, ਜੇ ਇੱਕ ਆਪਾਂ ਕਹਿ ਦਿੰਦੇ ਧਿਆਨ ਬਹਿ ਕੇ ਜਾਂ ਜੋ ਵੀ ਧਿਆਨ ਲਾਓ ਨਾ ਜਾਂ ਨਾ ਜਪੋ, ਧਿਆਨ ਤੇ ਜਿਹੜਾ ਚਿੱਤ 'ਚ ਆਪਣੇ ਚਿੱਤ ਵਿੱਚ ਆ ਤੁਰਦੇ ਫਿਰਦੇ ਵੀ ਆ, ਉਹ ਸੇਮ ਚੀਜ਼ ਆ? ਨਹੀਂ, ਮੈਂ ਤੇ ਅੱਗੇ ਕਹਿੰਦਾ ਨਾ ਵੀ ਧਿਆਨ ਤੇ ਤੁਸੀਂ ਧਿਆਨ ਤੇ ਉਦੋਂ ਲਾਓਗੇ ਜਦੋਂ ਪਤਾ ਲੱਗ ਗਿਆ ਵੀ ਕੀ ਆ, ਫੇਰ ਹੀ ਧਿਆਨ। ਹਾਂ, ਉਦੋਂ ਪਹਿਲਾਂ ਤੇ ਤੁਸੀਂ ਵਿਚਾਰ ਕਰ ਸਕਦੇ ਜੇ, ਤੁਸੀਂ ਵਿਚਾਰੇ ਜੇ ਚੀਜ਼ਾਂ ਨੂੰ ਵੀ ਇਹ ਸੱਚ ਹੈ ਕਿ ਨਹੀਂ, ਇਹ ਕਿਵੇਂ ਆ, ਤੁਰਦੇ ਜਾ ਰਹੇ ਜੇ। ਵਿਚਾਰ ਦਾ ਮਤਲਬ ਹੁੰਦਾ ਚੀਜ਼ਾਂ ਨੂੰ ਨਖੇੜੀ ਜਾਣਾ, ਅੱਗੇ ਵਧੀ ਜਾਣਾ, ਹੈ ਨਾ, ਫਿਲਟਰ ਆਊਟ ਕਰੀ ਜਾਣਾ। ਉਸ ਤੋਂ ਧਿਆਨ ਤੁਹਾਡਾ ਉਦੋਂ ਹੀ ਮਿਲਣਾ ਜਿੱਦਣ ਤੁਹਾਨੂੰ ਸਤਿਨਾਮ ਕਲੀਅਰ ਹੋ ਗਿਆ, ਉਹ ਪ੍ਰਗਟ ਹੋ ਗਿਆ, ਉਹ ਸਭ ਪਤਾ ਲੱਗ ਗਿਆ ਵੀ ਆਹ ਵਾ। ਉਸ ਤੋਂ ਪਹਿਲਾਂ ਤੇ ਤੁਸੀਂ ਇੱਕ ਜਿਹੜੀ ਆ ਇੱਥੇ ਗੱਲ ਕੀਤੀ ਸੀ ਵੀਰ ਨੇ ਸ਼ਰਧਾ ਦੀ, ਕਾਹਦੀ, ਇੱਕ ਤੁਸੀਂ ਆਸ ਰੱਖ ਸਕਦੇ ਜੇ, ਅਰਦਾਸ ਰੱਖ ਸਕਦੇ ਜੇ, ਤੇ ਵਿਚਾਰ ਕਰ ਸਕਦੇ ਜੇ। ਵਿਚਾਰ ਜੇ ਚੀਜ਼ਾਂ ਘੱਟੋ ਘੱਟ ਜਿਹੜੀਆਂ ਚੀਜ਼ਾਂ ਨਹੀਂ ਹੈਗੀਆਂ ਉਹਨਾਂ ਨੂੰ ਤੇ ਫਿਲਟਰ ਆਊਟ ਕਰ ਸਕਦੇ ਜੇ, ਮਤਲਬ ਤੇ ਕਿ ਆਪਾਂ ਚੱਪੂ ਹੀ ਮਾਰ ਸਕਦੇ। ਮਾਇਆ ਨੂੰ ਹੀ ਪਿੰਨਣਾ ਆ, ਮਤਲਬ ਪਹਿਲਾਂ ਸ਼ਰਤ। ਹਾਂ, ਤੇ ਆਸ ਰੱਖੋ ਤੇ ਵਿਚਾਰ ਕਰੋ। ਧਿਆਨ ਤੇ ਉਦੋਂ ਹੀ ਲੱਗੂਗਾ ਜਦੋਂ ਧਿਆਨ ਦਾ ਮਤਲਬ ਹੁੰਦਾ ਵੀ ਕਾਹਤੇ ਕੇਂਦਰਿਤ ਹੋਣਾ, ਫੋਕਸ ਹੋਣਾ, ਟੂ ਕੰਸਨਟਰੇਟ ਔਨ ਸਮਥਿੰਗ, ਟੂ ਮੈਡੀਟੇਟ ਔਨ ਸਮਥਿੰਗ। ਉਹ ਜੇ ਤੁਸੀਂ ਪਹਿਲਾਂ ਹੀ ਕਿਤੇ ਬਿੰਦੂਆਂ ਤੇ, ਅੱਗ ਦੀਆਂ ਮੋਮਬੱਤੀਆਂ ਤੇ, ਰੇਨਬੋਆਂ ਤੇ, ਜਾਂ ਆਪਣੇ ਆਪ ਨੂੰ ਦੇਖੀ ਜਾਂਦੇ ਮੈਂ ਬ੍ਰਹਮੰਡ 'ਚ ਚੌਂਕੜਾ ਮਾਰ ਕੇ ਬੈਠਾ ਹੋਇਆ, ਬਹੁਤ ਵੱਡਾ ਵਾਂ ਜਾਂ ਕੀ ਆ, ਹੁਣ ਤੁਸੀਂ ਮਾਇਆ ਦਾ ਧਿਆਨ ਲਾਉਣ ਡੇ ਜੇ। ਠੀਕ ਹੈ, ਥੈਂਕ ਯੂ ਭਾਜੀ। ਹਾਂਜੀ। ਹਾਂ, ਹਉਮੈ ਦੇਖੋ, ਮੈਂ ਸ਼ਬਦ ਨੂੰ ਨਾ ਆਪਾਂ ਕਹਿ ਦਿੰਦੇ ਪਰ ਮੈਂ ਦੇ ਨਾਲ ਜੋੜਦੇ ਕੀ ਜੇ ਉੱਤੇ ਡਿਪੈਂਡ ਕਰਦਾ। ਹਉਮੈ ਹੈਗੀ ਅਥਾਰਟੀ, ਸੈਂਸ ਆਫ ਡਿਊਅਰਸ਼ਿਪ, ਕਰਤਾ ਭਾਵ।
ਜੇ ਤੁਹਾਡੇ 'ਚ ਉਹ ਨਹੀਂ ਹੈਗਾ, ਹੁਣ ਤੁਸੀਂ ਦਾਸ ਜੇ ਇੰਪਲਾਈ ਜੇ ਹੁਣ ਇੱਕ ਲੈਟਸ ਟਾਕ ਅਬਾਊਟ ਵੀ ਆਈਡੀਅਲ ਮਾਸਟਰ ਤੇ ਆਈਡੀਅਲ ਸਲੇਵ। ਜੇ ਅਸੀਂ ਕਹੀਏ ਵੀ ਆਈਡੀਅਲ ਸਲੇਵ ਕੌਣ ਹੋਊਗਾ ਦਾਸ, ਉਹ ਹੋਊਗਾ ਵੀ ਜਿਹੜਾ ਆਪਣਾ, ਉਹ ਕਹਿੰਦਾ ਜੋ ਮੈਨੂੰ ਕਿਹਾ ਮੈਂ ਉਹੀ ਕਰਨਾ, ਮੈਂ ਆਪਣਾ ਨਹੀਂ ਘੋੜਾ ਭਜਾਉਣਾ ਵੀ ਨਹੀਂ ਨਹੀਂ ਇਹ ਪਤਾ ਨਹੀਂ ਸਹੀ ਹੈ ਗਲਤ, ਮੈਂ ਆਪਣੇ ਤਰੀਕੇ ਨਾਲ ਕਰਾਂ, ਮੈਂ ਡਿਸੀਜਨ ਮੇਕਰ। ਉਹ ਵਾਲਾ ਐਲੀਮੈਂਟ ਹੋਮੇ ਆ, ਸੈਂਸ ਆਫ ਅਥਾਰਟੀ, ਸੈਂਸ ਆਫ ਡਿਊਅਰਸ਼ਿਪ, ਕਰਤਾ ਪਾ। ਹੁਣ ਜੇ ਤੁਸੀਂ ਕਹੋ ਵੀ ਤੂੰ ਮਾਲਕ ਆ ਤੇ ਮੈਨੂੰ ਪਤਾ ਨਹੀਂ, ਮੈਂ ਗਿਆਨੀ ਆ, ਤੂੰ ਮੈਨੂੰ ਦੱਸ ਜਿਵੇਂ ਚਲਾਏਂਗਾ, ਤੂੰ ਮੈਨੂੰ ਕਹੋਂਦੇ ਮੈਂ, ਤੁਸੀਂ ਹੁਣ ਤੁਹਾਡੇ 'ਚ ਹੋਮੇ ਨਹੀਂ, ਪਰ ਮੈਂ ਤੇ ਤਾਂ ਵੀ ਰੱਖ ਰਹੀ, ਮੈਂ ਰਿਸੀਵਿੰਗ ਐਂਡ ਤੇ ਆ, ਮੈਂ ਰਿਸੀਵਰ ਆ, ਤੂੰ ਸਰਵਰ ਆ, ਤੂੰ ਦੇ ਰਿਹਾ ਵਾ, ਹੈ ਨਾ, ਤੇ ਤੂੰ ਦਾਤਾ ਵਾ, ਹਮ ਭਿਖਾਰੀ। ਹੁਣ ਮੈਂ ਭਿਖਾਰੀ, ਇੱਥੇ ਮੈਂ ਆ ਗਈ, ਪਰ ਇਹ ਹੋਮੇ ਨਹੀਂ ਗਈ। ਸੋ ਮੈਂ ਸ਼ਬਦ ਹੋਮੇ ਨਹੀਂ ਗਈ, ਹੋਮੇ ਆ ਕਿਉਂਕਿ ਉਹ ਜਿਹੜੇ ਨਾ ਬੈਕ ਮੇਰੇ 'ਚ ਮੈਂ ਨਹੀਂ ਆ ਗਈ ਤੇ ਮੈਂ ਰੱਬ ਹੀ ਆ, ਉਹ ਰੱਬ ਬਣਨ ਵਾਲੇ ਆ। ਜਿਹੜੀ ਮੈਂ ਨਾ ਬੈਕ ਡੋਰ ਤੇ ਰੱਬ ਬਣ ਕੇ ਆਉਂਦੀ ਆ, ਉਹ ਕਹਿੰਦੇ ਹੋਰ ਕੁਛ ਨਹੀਂ ਆ, ਕੋਈ ਇਹ ਡੁਐਲਿਟੀ ਆ ਗਈ ਜੀ, ਆ ਗਿਆ ਜੀ, ਮੈਂ ਹੀ ਬ੍ਰਹਮ ਆ। ਉਹ ਬੇਸਿਕਲੀ ਹੋਮੇ ਮੂਰਖ ਬਣਾ ਰਹੀ ਮਾਇਆ। ਸੋ ਜਿਹੜੀ ਆ ਹੋਮੇ, ਜਿਹੜੀ ਸੈਂਸ ਆਫ ਡਿਊਅਰਸ਼ਿਪ ਆ, ਕਰਤਾ ਭਾਵ ਆ, ਕਿਉਂਕਿ ਕਰਤੇ ਭਾਵ ਦੇ ਨਾਲ ਫਿਰ ਨਾਲ ਆਉਣਾ ਸੈਂਸ ਆਫ ਕੰਟਰੋਲ, ਨਿਯੰਤਰਣ ਕਰਨ ਦਾ ਭਾਵ ਵੀ ਨਾਲ ਹੀ ਪਿੱਛੇ ਹੀ ਆਉਣਾ ਉਹਦੇ। ਫਿਰ ਤੁਹਾਡੇ 'ਚ ਚੀਜ਼ਾਂ ਨਿਯੰਤਰਣ ਨਹੀਂ ਹੋਣੀਆਂ, ਕੰਟਰੋਲ ਨਹੀਂ ਹੋਣੀਆਂ, ਫਿਰ ਤੁਸੀਂ ਕਹਿਣਾ ਵੀ ਮੈਨੂਪਲੇਟ ਕਰਾਂ, ਫਿਰ ਤੁਸੀਂ ਫਰਸਟਰੇਟ ਹੋਣਾ ਵਾ, ਫਿਰ ਤੁਸੀਂ ਉਹ ਹੀ ਨਹੀਂ ਬਣਨੀ, ਫਿਰ ਤੁਸੀਂ ਕਹਿਣਾ ਸਿੱਧਾ ਨਹੀਂ ਕੰਮ ਹੋ ਰਿਹਾ, ਲੋਕ ਬੇਵਕੂਫ ਮੇਰੀ ਗੱਲ ਨਹੀਂ ਮੰਨ ਰਹੇ, ਹੈ ਨਾ, ਇਹ ਸਮਝ ਨਹੀਂ ਰਹੇ, ਹੁਣ ਇਹਨਾਂ ਨੂੰ ਮੈਂ ਹੁਣ ਮੈਨੂਪਲੇਟ ਕਰਾਂ, ਫਿਰ ਤੁਸੀਂ ਠੱਗੀ ਚਲਾਕੀ, ਜੇ ਤੁਹਾਡੇ ਕੋਲ ਤਾਕਤ ਆ ਗਈ ਤੇ ਦਬਾ ਕੇ ਓਪਰੈਸ਼ਨ, ਉਹਨਾਂ ਨੂੰ ਬੁਲੀ ਕਰੋਗੇ, ਕੁਛ ਕਰੋਗੇ। ਸੋ ਉਹ ਤੁਸੀਂ ਕੰਟਰੋਲ ਕਰਨ ਦੀ ਫਿਰ ਬਹੁਤ ਪੁੱਠੇ ਸਿੱਧੇ ਕਿਸੇ ਵੀ ਹੱਦ ਤੱਕ ਡਿੱਗਦੇ ਜਾਓਗੇ। ਸੋ ਉਹ ਚੀਜ਼ ਹੋਮੇ ਆ। ਅਸੀਂ ਆਪਣੇ ਆਪ ਨੂੰ ਟੈਂਪਰੇਰੀ ਮੰਨਦੇ ਹਾਂ, ਟੈਂਪਰੇਰੀ ਐਂਟਿਟੀ ਇੱਕ ਇਕਾਈ ਆ, ਅਤੇ ਉਹ ਇੱਕ ਇਕਾਈ ਕਰਤਾ, ਅਤੇ ਉਹਦੇ ਸੰਬੰਧ 'ਚ ਵੀ ਉਹਦੇ ਹੁਕਮ 'ਚ ਅਸੀਂ ਉਹਦੀ ਐਕਸਟੈਂਸ਼ਨ ਬਣਦੇ ਹਾਂ, ਵੀ ਐਕਸਟੈਂਸ਼ਨ ਨੂੰ ਤੂੰ ਚਲਾ, ਦੱਸ ਵੀ ਮੈਂ ਕੀ ਕਰਾਂ, ਮੈਨੂੰ ਨਹੀਂ ਪਤਾ। ਜਿਵੇਂ ਐਂ ਲੈ ਲਓ ਵੀ ਇੱਕ ਰੋਬੋਟਿਕ ਆਰਮ ਆ, ਹੈ ਨਾ, ਉਹ ਆਪੇ ਨਹੀਂ ਡਿਸੀਜਨ, ਅਤੇ ਇੱਕ ਡਾਕਟਰ ਵਾ ਉਹ ਕੰਟਰੋਲ ਕਰ ਰਿਹਾ ਵਾ, ਅਤੇ ਇੱਕ ਉਹ ਆਪੇ, ਉਹ ਬਸ ਇੰਨਾ ਹੀ ਆ ਵੀ ਸੰਬੰਧ ਵੀ ਤੁਸੀਂ ਲੋਕਲ ਪ੍ਰੋਸੈਸਿੰਗ ਦੀ ਬਜਾਏ ਕੋਰ ਪ੍ਰੋਸੈਸਰ ਜਿਹੜਾ ਵਾ ਸਾਰੇ ਬ੍ਰਹਮੰਡ ਦਾ ਸੁਪਰ ਕੰਪਿਊਟਰ ਕਹਿ ਲਓ ਜਾਂ ਕੁਛ ਕਹਿ ਲਓ, ਕੰਪਿਊਟਰ ਸ਼ਬਦ ਉੱਥੇ ਲਾਗੂ ਹੁੰਦਾ ਨਹੀਂ ਜੇ ਇਹਨੂੰ ਅਸੀਂ ਟੈਕਨੀਕਲੀ ਦੇਖੀਏ, ਅਤੇ ਉੱਥੋਂ ਤੁਸੀਂ ਦਿਸ਼ਾ ਲੈ ਰਹੇ ਜੇ ਅਤੇ ਗਾਈਡੈਂਸ ਲੈ ਰਹੇ ਤੇ। ਸੋ ਇਹ ਚੀਜ਼ ਆ ਵੱਖ-ਵੱਖ। ਹਾਂ, ਸੋ ਮੈਂ ਤੇ ਤੁਹਾਡੀ ਇਕਾਈ ਆ। ਹੁਣ ਤੁਸੀਂ ਜੇ ਉਹਨੂੰ ਇਨਸਿਗਨੀਫੀਕੈਂਟ ਮੰਨਦੇ ਜੇ, ਅਤੇ ਫਿਰ ਉਹ ਹਮੇ ਨਹੀਂ ਗੀ। ਉਹ ਤੇ ਹੁਣ ਲੋਕੀ ਕਹਿੰਦੇ ਦਾਸ ਇਹ ਕਹਿ ਰਿਹਾ, ਜਾਂ ਮੈਂ ਆਪਣਾ ਨਾਂ ਲੈ ਕੇ ਗੱਲ ਕਰਾਂ, ਗੱਲ ਤੇ ਸੇਮ ਹੀ ਆ ਨਾ। ਸੋ ਹਾਂਜੀ, ਓਕੇ, ਫੇਰ ਫਰੀਜ਼ ਹੋ ਗਿਆ, ਫਿਰ ਮੈਂ ਆਪ ਹੀ ਬੰਦ ਕਰਕੇ ਆਉਣਾ ਹੈ। ਸੋ ਹਾਂਜੀ, ਓਕੇ, ਫੇਰ ਫਰੀਜ਼ ਹੋ ਗਿਆ, ਫਿਰ ਮੈਂ ਆਪ ਹੀ ਬੰਦ ਕਰਕੇ ਆਉਣਾ ਹੈ। ਹੁਣ ਜੇ ਜਦੋਂ ਅਗਲੀ ਵਾਰੀ ਹੋ ਗਿਆ ਸ਼ਾਇਦ ਮੈਂ ਨਾ ਆਵਾਂ ਫਿਰ ਵਾਪਸ। ਓਕੇ, ਥੈਂਕ ਯੂ ਭਾਜੀ। ਉਵੇਂ ਇੱਕ ਐਂਟੀਟੀ, ਓਕੇ, ਥੱਲੇ ਉੱਡ ਗਿਆ ਕਾਫੀ ਸਾਰੇ ਮੈਸੇਜ, ਇਹਦੇ ਥੱਲੇ ਹੋਰ ਵੀ ਸੀ। ਉਵੇਂ ਇੱਕ ਐਂਟੀਟੀ, ਹਾਂ, ਵੱਖ-ਵੱਖ ਦੋ ਵੱਖਰੀਆਂ। ਓਕੇ, ਚਲੋ ਹੋ ਗਈ ਆਪਣੀ ਗੱਲਬਾਤ। ਅਤੇ ਐਨੀਥਿੰਗ ਐਲਸ ਮਾਰ ਮਲੋਪੀ ਪੰਜਾਬੀ ਸਮਝ ਲੈਣਾ, ਕਰ ਲੈਣਾ ਗੱਲ ਵਧੀਆ। Okay, so still you understand a little bit what I talk, or not at all? Everything RN or M? I didn't get it, sorry.
What's it mean right now? Okay. Right now, but in Punjabi, do you understand like when I talk in Punjabi at all, or I mean you don't understand it at all, or somewhat? Nothing. I see. Oh, okay. So you know what? Like anytime, if you want to talk, come up or even write. I can talk a little bit English. I guess it's communicable enough. Unless we were taught or basically presented with the connected with the truth, yeah, everything is, and you know, like, but that's a part of Maya. Like, all positives and negatives are part of Maya, and we are part of this play. And in Gursiki, after you connect with the Karta, you still stay that same character, but you have a right script. So you get a right script, you know what to do, so you don't get misleaded or misused. But you will still getting used. Yeah, and gona ugana all my, then you will do guni things better, good for this play, like a right future timeline. So ਮੈਂ ਗੱਲ ਕਰਦਾ ਹੁੰਦਾ ਮੈਂ ਵੀ ਲਾਈਕ ਮੋਸਟ ਜੈਨੂਅਨ ਪੀਪਲ ਜਿਹੜੇ ਆ ਨਾ they want to get used, but their problem is they said I want to get used but I don't want to get misused. I don't want something misuse me. That is their biggest fear. All genuine good people, pious people, so they want to make sure that, oh, if I am getting used, I am getting used for right, in the right direction, or am I getting misused? Nobody want to get misused. That's the problem. Otherwise, that's the misery, or otherwise, yeah. So we are gonna live here. We were sent in this dimension, this world, this physical world. This is our work field. The thing is, what's changed? Change is, you know, you have a clarity. So you know you are not you don't have a doubt that you are getting misused. And how you know? You can never authenticate any guidance that this is a right or wrong. Only thing, how you know what is right guidance, right direction. If the source of guidance or direction is absolute, flawless, and it's established, you know, oh, if source become established, oh, no, this is actually pure, flawless source. Then you know any guidance coming from that source is right direction. You don't have any other option or better option. What else you can have? What other guidance or direction can be same or better than that, other than the which is come? So even I sometimes say my claim is not on the guidance. That's second thing. My primary claim is on the source of guidance. That source is known now, and it is literally actually the source. And so whatever guidance I am getting, because everybody can say, how you know you are not delusional? Maybe you having a delusion. Yeah, I may have a delusion, but how I know? Look, why I trust? Because it's not about my guidance or my experience. Any experience can be made always. It may be delusion. So my claim and my surety is not about my experience. My assurance is about my source, that I can establish that is actually literal, definite, the independent absolute source. And any experience, any direction I am getting from that source, I have no other option, no other better option than that. So my conformity is on the source. That's why I have no other option. I don't think anybody can have any other option than what's the guidance I am taking, clarity I am getting, wisdom I am getting from that source is not the right one. It is the right one. Or which other wisdom can be right one then? How you authenticate any wisdom or any guidance?
You can never authenticate any experience. You can only authenticate the source of experience if it is the right, true one. That's why the problem with the world, everybody say, oh, everybody have their own opinion because nobody know the source, and all say we don't know. It's all personal. Truth is personal, subjective. Opinion is subjective, personal. All are entitled to their own opinion, and everybody opinion is a valid opinion and right and truth, because they have no other option other than saying that. I can't say that, because when you know the source, you can compare the thing with it, and you can know it's coming from Maya, matrix, or source. The people have, all people who are in the Maya, for them all the opinions are right, because what else they can say? They all are personal. So your thought is Maya. Yeah, most of stuff. And still, it's not now. There is even whatever we are being taught, they always have a hint of the truth in it, but there's so much wrap around. What I say, like suppose you have a 20% truth. Person says still good. The problem is 80% empty space is from there the Maya come and confusion. But the person who have 20% truth, they are better because they can realize it's not truth and something else they can be. The problem come when you are near 100% truth, but not 100%. You have 99, 95, 99 point something. Then that distinction is so less that it's very hard to know this is truth or not. But Maya, the matrix, it can come from that even point something percent gap you left there, it can enter there. And those people get trapped very badly. They become a very strong agent of Maya. So, yeah, so like my statement, there is a absolute or 100% truth, and then there is a fractional truth, basically gray area. It can have a very brighter end, very darker end, but not 100% absolute truth. If it's not there, and that is called Maya, the matrix. But the third is there is no absolute or 100% false. Nothing is 100% false. I have a challenge open, like anybody can bring a paper and told me, oh, and tell me something on paper. This thing is 100% false. You cannot establish anything 100% false. And when it's not 100% absolute truth, then it means it's still Maya. It can be very positive Maya or very negative, like a brighter end of the gray or darker end of the gray, but still it's a Maya. Thank you. If I speak okay. Write script, you need to connect with the right author. Like I said, the source. Rehan, you are still writing home. Yeah, what's the difference between you and Muslims or anyone else? I invite you. What do you mean by home? Explain me. How is it different than a Muslim's Allah? Oh, I told you how can, like what you said. What's the step? I know. I told you the steps. So at least start there. See how deeper your longing go, how desperate you become, and then like the desperation is a udasi, the sense of detachment and longing, and it will pure, it will clean your things, and then it will prepare your heart for it. The hope and longing.
Hmm. You know, like I was telling you yesterday somewhere, if somebody really want to achieve or do or somewhere go somewhere, like I want to go in this university or do this, then if it's not happening, the people figure out what's the way, what I need to do, what's the eligibility, what the right channels and stuff. They'll find all the information, how I can approach, find a way there. They figure out. So the people who have, they see, okay, they try different ways, like how. I don't know. Did you listen my those 4 questions yet? You haven't give me answers yet. It's fine if you don't want to tell me in the public. This is your quest. You can find a way to give me those 4 answers. Okay, no worries. Yeah, many people connected with me on a Telegram or FB Messenger. Like my ID is Guryat there, but yeah. Okay, so 16 people. चलो जी ओके मेरे ख्याल अज दा कोटा डन ਮੈਂ ਰੂਮ ਖੋਲਣ ਤੋਂ ਪਹਿਲਾਂ ਦੇਖ ਰਿਹਾ ਸੀ ਤੇ ਆਹ ਦੇਖੋ ਕਿੱਡਾ ਘਟੀਆ ਲਾਇਆ ਹੋਇਆ ਉਹਨੇ ਅੱਲਾ ਨੂਰ ਪਾਇਆ ਉਪਾਇਆ ਨੂੰ ਜਾਣ ਕੇ ਪਾਇਆ ਲਿਖਿਆ ਹੋਇਆ ਨਾਨਕ ਇਸਲਾਮ ਲੈ ਕੇ ਆਇਆ ਪਤਾ ਨਹੀਂ ਕੀ ਹਾਂ ਜੇ ਇਸਲਾਮ ਦੇ ਰਾਈਟ ਡੈਫੀਨੇਸ਼ਨ ਕਰ ਦੋ ਸਾਨੂੰ ਕੋਈ ਪ੍ਰੋਬਲਮ ਨਹੀਂ ਉਹ ਮੁਹੰਮਦ ਵਾਲਾ ਨਹੀਂਗਾ ਬਟ ਇਹ ਦੇਖੋ ਕਿੰਨੇ ਲੋਕਾਂ ਦੇ ਨਾ ਮਨ ਖੋਟੇ ਆ ਦਿਲ ਖੋਟੇ ਚੂੜੀ ਪ੍ਰੇਨ ਮਨ ਖੋਟੇ ਇਹ ਸਭ ਕਹਿੰਦੇ ਕਨਿੰਗ ਮਾइंड विशियस मैं स्क्रीनशॉट ले आया ਜਾਣ ਕੇ ਉਪਾਇਆ ਦਾ ਪਾਇਆ ਬਣਾਤਾ ਜਿਹੜੀ ਹੇਟ ਆ ਅੰਦਰ ਉਹ ਹੇਟ ਕਰਕੇ ਅਸਲੀ ਬਾਬਾ ਜੀ ਆਏ ਆ ਚਲੋ ਬਾਕੀ ਉਪਾਅ ਦਾ ਮਤਲਬ ਹੁੰਦਾ ਕਿਸੇ ਚੀਜ਼ ਨੂੰ ਜਨਮ ਦੇਣਾ ਪੈਦਾ ਕਰਨਾ ਓਕੇ ਜੀ ਫਿਰ ਮਿਲਦੇ ਹਾਂ ਜੇ ਜਿੰਦੇ ਰਹੇ